बिस्मिल्लाहिर्रहमानिर्रहीम अस्सलाम वालेकुम दोस्तों, एफएम 95 पंजाब रंग दे नाल मेरा नाम रोहेल अकबर ते मेरे नाल मौजूद ने अज बड़े प्यारे खूबसूरत इंसान मिर्जा शाहिद सलीम बेग साहब। मिर्जा शाहिद सलीम बेग साहब जेडे ने ओ आईजी जेल खाना जाद ने ते मेरे ओदे उहनां दे नाल नाल मेरे नाल अज को होस्ट साडी को आरजे हबीबा शहजादी मौजूद ने। अस्सलाम वालेकुम बेग साहब। वालेकुम अस्सलाम। बेग साहब जिन्ने बाहरों खूबसूरत ने इन्ने ही अंदरों ने ते असी अज इन्हां नाल खूबसूरती नाल जिहड़ियां गल्लां करनियां ने ओह करनियां ने कि जेलां दा इंतजाम चला रहे ने, जेलां दे विच ओह बदमाश ने जिहड़े लोकी बाहरों उन्हां तों तंग हुंदे ने ते जेलां दे विच इह काबू कर लैंदे ने। असी इह वी पुछांगे अज कि किवें काबू कर लैंदे वड्डे वड्डे बदमाशां नूं ते उहदे नाल नाल फिर क्योंकि इह सरकार नूं देखदे पए ने ते इक घर सरकार है, असी घर दी जिंदगी निजी जिंदगी जिहड़ी ओह वी गल्लां बातां अज लै के आवांगे कि इहनां दी निजी जिंदगी कैसी हैगी है ते उहदे नाल नाल जिहड़ा सरकारी निजाम चलांदे ने किस तरह चलांदे ने खासकर पंजाब दीआं जिहड़ीआं जेलां ने हर शहर दे विच जेल इहनां ने बनाती है, इहनां दे जेलां जिहड़े कारनामे ने ओह वी तुहानूं दस्सांगे कि इहनां ने की कीते ने, खासकर साफ पाणी दे हवाले जो इहनां दीआं काविशां ने उहदे नाल नाल कैदियां नूं हवालातीआं नूं जिहड़ी खुराक दिंदे ने ओह किड्डी अच्छी है, किन्नी साफ सुथरी है। ओह मैनूं वी इक दो दफा खाण दा मौका मिलिया, इंज ही लगदा जिवें बंदा घर बह के रोटी खा रिहा हुंदा। मेरा साहब बड़ी मेहरबानी तुसी प्रोग्राम जी तशरीफ लियांदी ते असी अज जेलां दीआं गल्लां करनियां ने। जेलां दे विच जिहड़ा इंतजाम है तुसी जिहड़ा इस दफा कीता खासकर साफ पाणी दा ते उहदे नाल नाल जिहड़ा बदमाशां तुसी काबू करदे हो ओह मैं समझना कि बड़ा इक कारनामा तुहाडा, किवें कर लैंदे हो सारा कुछ? पहली गल मैं अज तक नहीं देखिया कि जेल विच कोई बदमाश होया, ਤੁਹਾਡੀਆਂ ਨਜ਼ਰ ਵਾਕਈ ਕੋਈ ਬਦਮਾਸ਼ ਨਹੀਂ ਹੈਗਾ, ਬਾਅਦ ਬੜੇ ਵੱਡੇ ਵੱਡੇ ਬਦਮਾਸ਼ ਹੁੰਦੇ ਨੇ। ਅੱਜ ਤੱਕ ਟਾਕਰਾ ਕਿਸੇ ਵੱਡੇ ਬਦਮਾਸ਼ ਨਾਲ ਨਹੀਂ ਹੋਇਆ। ਮੈਂ ਦੇਖਿਆ ਕਿ ਹਰ ਬੰਦਾ ਜਿਹੜਾ ਆਪਣੇ ਡਿਸਿਪਲਿਨ ਚ ਰਹਿੰਦਾ ਤੇ ਆਰਾਮ ਦੇ ਨਾਲ ਉੱਤੇ ਰਹਿੰਦਾ। ਜਿਤਨੇ ਨਾ ਹੁੰਦੇ ਨੇ ਉਹ ਬਾਹਰ ਹੁੰਦੇ ਨੇ, ਉਹ ਜਿਹਦਾ ਬਾਹਰ ਬਹੁਤ ਵੱਡਾ ਨਾ ਹੁੰਦਾ ਤੁਸੀਂ ਯਕੀਨ ਕਰੋ ਕਿ ਜੇਲ੍ਹ ਵਿਚ ਵੀ ਉਹ ਸਿਰ ਥੱਲੇ ਸੁੱਟ ਕੇ ਵਗਾ ਗੁਜ਼ਾਰਦਾ। ਬਿਲਕੁਲ। ਔਰ ਜਿਹੜੇ ਆਮ ਲੋਕੀ ਹੁੰਦੇ ਨੇ ਉਹ ਜ਼ਰੂਰ ਵਾਇਲੇਸ਼ਨ ਕਰਦੇ ਨੇ, ਲੜਦੇ ਨੇ, ਝਗੜਦੇ ਨੇ ਜਾਂ ਹੋਰ ਤਰ੍ਹਾਂ ਦੀ ਵਾਇਲੇਸ਼ਨ। ਜਿਹਦਾ ਬਾਹਰ ਨਾ ਹੁੰਦਾ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਜੇਲ੍ਹ ਵਿਚ ਮੈਂ ਕੋਈ ਐਸੀ ਹਰਕਤ ਨਾ ਕਰਾਂ ਜਾਂ ਮੇਰੇ ਕੋਲੋਂ ਕੋਈ ਐਸੀ ਹਰਕਤ ਸਰਜ਼ਦ ਨਾ ਹੋਏ ਕਿ ਲੋਕੀ ਮੇਰੇ ਤੇ ਉਂਗਲੀ ਉਠਾਉਣ, ਬਾਹਰ ਮੇਰਾ ਬੁਰਾ ਨਾ ਹੋਏ। ਲਿਹਾਜ਼ਾ ਜੇਲ੍ਹ ਦੇ ਵਿਚ ਹਰ ਉਹ ਆਦਮੀ ਜਿਹਦਾ ਵੱਡਾ ਨਾ ਹੁੰਦਾ ਉਹ ਇੰਤਹਾ ਤੋਂ ਜ਼ਿਆਦਾ ਡਿਸਿਪਲਿਨ ਰਹਿੰਦਾ। ਸਹੀ। ਅੱਛਾ ਸਰ ਜੀ, ਤੁਸੀਂ ਜੇਲ੍ਹਾਂ ਤੋਂ ਪਹਿਲੇ ਵੀ ਤਾਂ ਜੇਲ੍ਹਾਂ ਦੇਖੀਆਂ ਹੋਣੀਆਂ, ਜੇਲ੍ਹਾਂ ਦੇ ਬਾਰੇ ਸੁਣਿਆ ਵੀ ਹੋਣਾ। ਸਟੂਡੈਂਟ ਲਾਈਫ ਚ ਬੰਦਾ ਅਕਸਰ ਥੋੜਾ ਜਿਹਾ ਥ੍ਰਿਲ ਹੁੰਦੀ ਉਹਦੇ ਵਿਚ ਨੱਸਣਾ ਭਜਣਾ ਦੇਖਣਾ। ਉਸ ਟਾਈਮ ਤੁਸੀਂ ਜੇਲ੍ਹਾਂ ਜੋ ਦੇਖੀਆਂ ਨੇ ਅੱਜ ਦੀਆਂ ਜੇਲ੍ਹਾਂ ਤੁਸੀਂ ਹੁਣ ਆਪ ਰਹੇ ਹੋ ਸਿਸਟਮ ਦੇ ਵਿਚ ਤੇ ਕੀ ਫਰਕ ਮਹਿਸੂਸ ਕੀਤਾ? ਦੇਖੋ ਪਹਿਲੀ ਤਾਂ ਗੱਲ ਹੈ ਕਿ ਮੇਰੇ ਪੂਰੇ ਖਾਨਦਾਨ ਵਿਚ ਕਦੀ ਕੋਈ ਕ੍ਰਾਈਮ ਹੋਇਆ ਨਹੀਂ ਹੈ, ਲਿਹਾਜ਼ਾ ਜੇਲ੍ਹ ਔਰ ਥਾਣੇ ਦੇ ਨਾਲ ਵਾਸਤਾ ਹੈ ਹੀ ਨਹੀਂ ਸੀ ਸਾਡਾ। ਠੀਕ ਹੈ। ਤੇ ਜਦੋਂ ਕਦੀ ਵੀ ਥਾਣੇ ਦੇ ਨੇੜੇ ਲੰਘੀਦਾ ਸੀ ਜਾਂ ਜੇਲ੍ਹ ਦੇ ਨੇੜੇ ਲੰਘੀਦਾ ਸੀ ਤੇ ਕੋਸ਼ਿਸ਼ ਕਦੀ ਕਰੀਦੀ ਸੀ ਕਿ ਸਾਈਕਲ ਤੇਜ਼ੀ ਨਾਲ ਚਲਾ ਕੇ ਰੋਂਗਟੇ ਖੜੇ ਹੋ ਜਾਂਦੇ ਸੀ ਜੇਲ੍ਹ ਵੱਲ ਦੇਖ ਕੇ ਔਰ ਥਾਣੇ ਵੱਲ ਦੇਖ ਕੇ। ਸੋ ਕੋਈ ਮੇਰਾ ਇਤਨਾ ਜ਼ਿਆਦਾ ਐਕਸਪੋਜ਼ਰ ਹੈ ਨਹੀਂ ਸੀ। ਅਖਬਾਰਾਂ ਦੀ ਹੱਦ ਤੱਕ ਹੈ ਸੀ ਕਿ ਜ਼ੁਲਮ ਬੜਾ ਹੁੰਦਾ, ਤਸ਼ੱਦਦ ਬੜਾ ਹੁੰਦਾ ਔਰ ਅੰਦਰ ਗੰਦ ਬੜਾ ਪਿਆ ਹੁੰਦਾ, ਬਿਲਕੁਲ ਇਸ ਤਰ੍ਹਾਂ ਜਿਹੜਾ ਹੈ ਉਹ ਠੀਕ ਨਹੀਂ ਮਿਲਦਾ, ਅੰਦਰ ਬਿੱਲੀਆਂ ਹੁੰਦੀਆਂ ਨੇ, ਚੂਹੇ ਹੁੰਦੇ ਨੇ। ਜਦੋਂ ਮੈਂ ਨੌਕਰੀ ਚ ਆਇਆ ਤੇ ਫਿਰ ਵਿਦਆਊਟ ਰੀਅਲੀ ਵਿਸ਼ਵਾਰ ਜ਼ਿਲ੍ਹਾ ਚ ਜਾਂਦਾ ਇਨਸਾਫ ਹੋਇਆ ਤੇ ਮੈਂ ਦੇਖਿਆ ਕਿ ਉਹਦੇ ਮੁਕਾਬਲੇ ਚ ਜੇਲ੍ਹਾਂ ਜਿਹੜੀਆਂ ਨੇ ਉਹ ਤਾਂ ਬੜੀਆਂ ਸਾਫ਼ ਸੁਥਰੀਆਂ ਨੇ ਔਰ ਖਾਣਾ ਵੀ ਠੀਕ ਮਿਲ ਰਿਹਾ ਔਰ ਸਫਾਈ ਸੁਥਰਾਈ ਵੀ ਹੈ। ਤੇ ਫਿਰ ਮੈਂ ਜਦੋਂ ਅੰਡਰ ਟ੍ਰੇਨਿੰਗ ਸਾਂ ਤੇ ਸਟੂਡੈਂਟ ਸਾਹਿਬ ਨੂੰ ਮੈਂ ਪੁੱਛਿਆ ਕਿ ਸਰ ਅਖਬਾਰਾਂ ਦੀ ਹੱਦ ਤੱਕ ਤੇ ਮੈਂ ਪੜ੍ਹਦਾ ਰਿਹਾ ਲੇਕਿਨ ਕਿਸੇ ਜਗ੍ਹਾ ਮੈਨੂੰ ਗੰਦ ਨਜ਼ਰ ਨਹੀਂ ਆਇਆ ਜਾਂ ਕੋਈ ਐਸੀ ਹਰਕਤ ਨਜ਼ਰ ਨਹੀਂ ਆਈ, ਇਹਦੀ ਕੀ ਵਜ੍ਹਾ? ਉਹਨਾਂ ਕਿਹਾ ਜੀ ਸਾਰਾ ਨਿਜ਼ਾਮ ਤੇਰੇ ਸਾਹਮਣੇ ਹੀ ਹੈ, ਠੀਕ ਹੈ, ਔਰ ਕੋਈ ਚੀਜ਼ ਛੁਪੀ ਦੀ ਤਾਂ ਹੈ ਨਹੀਂ ਤੇਰੇ। ਬਿਲਕੁਲ ਸਹੀ। ਹਾਂ ਸਾਡਾ ਜਿਹੜਾ ਇੰਪ੍ਰੈਸ਼ਨ ਹੈ ਉਹ ਠੀਕ ਨਹੀਂ ਹੈ ਬਾਹਰ ਤੇ ਬਾਕੀ ਮੈਂ ਗੱਲ ਨੂੰ ਮੰਨਦਾ ਵਾਂ ਕਿ ਇੰਪ੍ਰੈਸ਼ਨ ਜਿਹੜਾ ਨਾ ਸਾਡੇ ਅਦਾਰਿਆਂ ਦਾ ਇਤਨਾ ਠੀਕ ਨਹੀਂ ਹੈ ਆਵਾਮ ਦੀ ਨਜ਼ਰ ਵਿਚ। ਉਹਦੀ ਵਜ੍ਹਾ ਹੈ ਕਿ ਵਾਰਲਡ ਏਰੀਆ ਬਾਹਰ ਦੀ ਨਜ਼ਰ ਅੰਦਰ ਜਾਂਦੀ ਨਹੀਂ ਹੈ ਔਰ ਅੰਦਰ ਇੱਕ ਸਸਪੈਂਸ ਹੁੰਦਾ ਕਿ ਅੰਦਰ ਹੋ ਕੀ ਰਿਹਾ ਔਰ ਅੰਦਰ ਡੈਫੀਨੇਟਲੀ ਮੁਜਰਮ ਜਾਂਦੇ ਨੇ, ਵੱਡੇ ਵੱਡੇ ਡਾਕੂ ਜਾਂਦੇ ਨੇ ਜਾਂਦੇ ਨੇ, ਇੱਕ ਸਸਪੈਂਸ ਰਹਿੰਦਾ ਕਿ ਅੰਦਰ ਉਹ ਲੜਦੇ ਝਗੜਦੇ ਨੇ ਪਏ ਜਾਂ ਉਹਨਾਂ ਤੇ ਜ਼ੁਲਮ ਔਰ ਤਸ਼ੱਦਦ ਹੋ ਰਿਹਾ ਜਾਂ ਕਾਨੂੰਨ ਨਹੀਂ ਬਣ ਰਿਹਾ। ਜਬਕਿ ਇਸ ਵਕਤ ਹਿਊਮਨ ਰਾਈਟਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਨੇ ਔਰ ਇੰਟਰਨੈਸ਼ਨਲ ਲੈਵਲ ਤੇ ਇਹਨਾਂ ਅਦਾਰਿਆਂ ਨੂੰ ਵਾਚ ਕੀਤਾ ਜਾਂਦਾ ਹੈ ਕਿ ਅੰਦਰ ਕੋਈ ਵਾਇਲੇਸ਼ਨ ਤਾਂ ਨਹੀਂ ਹੋ ਰਹੀ, ਕੋਈ ਹਿਊਮਨ ਰਾਈਟਸ ਦੀ ਵਾਇਲੇਸ਼ਨ ਤਾਂ ਨਹੀਂ ਹੈ ਤੇ ਲਿਹਾਜ਼ਾ ਜਿਤਨੀ ਜ਼ਿਆਦਾ ਤਨਕੀਦ ਹੁੰਦੀ ਹੈ ਉਸ ਹਿਸਾਬ ਨਾਲ ਇਹ ਅਦਾਰੇ ਜਿਹੜੇ ਨੇ ਜ਼ਿਆਦਾ ਪਿਓਰੀਫਾਈ ਹੋਏ ਨੇ ਔਰ ਜ਼ਿਆਦਾ ਬਿਹਤਰ ਤਰੀਕੇ ਨਾਲ। ਸਹੀ ਸਹੀ। ਅੱਛਾ ਵੇਖ ਸਾਹਿਬ, ਇਹ ਵੀ ਕਿਹਾ ਜਾਂਦਾ ਕਿ ਜੇਲ੍ਹਾਂ ਜਿਹੜੀਆਂ ਜੁਰਾਇਮ ਦੀਆਂ ਯੂਨੀਵਰਸਿਟੀਆਂ ਨੇ ਤੇ ਤੁਸੀਂ ਤਾਂ ਜੇਲ੍ਹਾਂ ਦੇ ਵਿਚ ਰਹੇ ਹੋ, ਜੇਲ੍ਹਾਂ ਦੇ ਵਿਚ ਹੁਣ ਵੀ ਹੈਗੇ ਹੋ ਤੇ ਵਾਕਈ ਜੇਲ੍ਹਾਂ ਜੁਰਾਇਮ ਦੀਆਂ ਯੂਨੀਵਰਸਿਟੀਆਂ ਹੈਗੀਆਂ ਨੇ? ਦੇਖੋ ਇਹਨੂੰ ਅਸੀਂ ਯੈਸ ਔਰ ਨੋ ਦੋਵੇਂ ਜਵਾਬ ਦਵਾਂਗੇ। ਠੀਕ ਹੈ ਕਿ ਯੈਸ
ਐਸੇ ਲੋਕੀ ਜਿਹੜੇ ਬਾਹਰ ਚੋਰੀ ਕਰਕੇ ਜਾਂਦੇ ਨੇ ਅੰਦਰ ਅੰਦਰ ਜਾ ਕੇ ਜ਼ਿਆਦਾ ਵੱਡੇ ਜਰਾਇਮ ਪੇਸ਼ਾ ਲੋਕਾਂ ਨਾਲ ਜਦੋਂ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਤੇ ਦੇਖਦੇ ਨੇ ਕਿ ਜੀ ਇਹਦੇ ਮਸਲੇ ਕੋਈ ਨਹੀਂ ਬਿਲਕੁਲ ਸਹੀ ਤੇ ਉਹਨਾਂ ਦਾ ਝਾਕਾ ਖੁੱਲ ਜਾਂਦਾ ਔਰ ਫਿਰ ਉਹਨਾਂ ਦੀ ਜਾਰੀਆ ਦੋਸਤੀਆਂ ਹੋ ਜਾਂਦੀਆਂ ਨੇ ਔਰ ਇਸ ਤਰ੍ਹਾਂ ਫਿਰ ਬੈਨ ਅਲ ਅਜ਼ਲਾਈ ਔਰ ਬੈਨ ਅਲ ਸਵਾਈ ਗਰੋਹ ਜਿਹੜੇ ਨੇ ਉਹ ਤਸ਼ਕੀਲ ਪਾਉਂਦੇ ਨੇ ਠੀਕ ਹੈ ਜਦਕਿ ਦੂਸਰੇ ਪਾਸੇ ਇਹਦਾ ਜਵਾਬ ਅਸੀਂ ਨੋ ਵੀ ਦੇ ਸਕਦੇ ਹਾਂ ਕਿ ਐਸੇ ਕੋਈ ਐਸਾ ਬੰਦਾ ਜਿਹਦੇ ਕੋਲੋਂ ਗਲਤੀ ਦੇ ਨਾਲ ਕੋਈ ਜੁਰਮ ਸਰਜ਼ਦ ਹੋ ਗਿਆ ਕੋਈ ਮਜਬੂਰੀ ਸੀ ਉਹਨੇ ਚੋਰੀ ਕਰ ਲਈ ਜਾਂ ਕਿਤੇ ਲੜਾਈ ਹੋ ਗਈ ਜਾਂ ਕੋਈ ਮਰਡਰ ਹੋ ਗਿਆ ਤੇ ਦੁਬਾਰਾ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕਦੀ ਜੇਲ੍ਹ ਨਾ ਜਾਵਾਂ ਤਾਂ ਕਿ ਮੇਰੇ ਬੱਚਿਆਂ ਦੇ ਉੱਤੇ ਮੇਰੀ ਫੈਮਿਲੀ ਦੇ ਉੱਤੇ ਮੇਰੇ ਵਾਲਦੈਨ ਦੇ ਉੱਤੇ ਅਸਰ ਨਾ ਗਲਤ ਅਸਰ ਨਾ ਪਵੇ ਗਲਤ ਅਸਰ ਤੋਂ ਲਿਹਾਜ਼ਾ ਇਹਦਾ ਜਵਾਬ ਹਾਂ ਔਰ ਨਾ ਤੋਂ ਨਹੀਂ ਬਿਲਕੁਲ ਠੀਕ ਹੈ ਜੀ ਵਾਕਈ ਮੇਰਾ ਸਾਹਿਬ ਨੇ ਠੀਕ ਕਿਹਾ ਕਿ ਜਿਹੜੇ ਨਵੇਂ ਬੰਦੇ ਜਾਂਦੇ ਨੇ ਉੱਥੇ ਉਹ ਪੁਰਾਣੇ ਬੰਦਿਆਂ ਨੂੰ ਦੇਖ ਕੇ ਯਾਦ ਇਬਰਤ ਫੜ ਲੈਂਦੇ ਨੇ ਜਾਂ ਉਹਨਾਂ ਤੋਂ ਕੋਈ ਸਬਕ ਲੈ ਕੇ ਬਾਹਰ ਆਉਂਦੇ ਨੇ ਤੇ ਫਿਰ ਉਹ ਕੋਈ ਨਵੀਂ ਵਾਰਦਾਤ ਵੱਲ ਤਵੱਜੋ ਦਿੰਦੇ ਨੇ ਤੇ ਅਕਸਰ ਹੁੰਦਾ ਹੀ ਹੈ ਕਿ ਜੇਲ੍ਹ ਜਿਹੜੀ ਉਹਨੂੰ ਕਹਿੰਦੇ ਨੇ ਇਸਲਾਹ ਦਾ ਘਰ ਵੀ ਕਿਹਾ ਜਾਂਦਾ ਹੈ ਤੇ ਇਸਲਾਹ ਦਾ ਘਰ ਇਸ ਲਈ ਕਿਹਾ ਜਾਂਦਾ ਕਿ ਉੱਥੇ ਰਹਿ ਕੇ ਤਰਬੀਅਤ ਹੁੰਦੀ ਹੈ ਲੋਕ ਜਿਹੜੇ ਜਾਂਦੇ ਨੇ ਉੱਥੇ ਉਹਨਾਂ ਨੂੰ ਪੜ੍ਹਨ ਦਾ ਮੌਕਾ ਮਿਲਦਾ ਉੱਥੇ ਸਿੱਖਣ ਦਾ ਮੌਕਾ ਮਿਲਦਾ ਉੱਥੇ ਬਕਾਇਦਾ ਕੰਮ ਸਿਖਾਏ ਜਾਂਦੇ ਨੇ ਮੇਰੇ ਸਾਹਿਬ ਇਸ ਟਾਈਮ ਜੇਲ੍ਹਾਂ ਦੇ ਵਿੱਚ ਅਲਾਮਾ ਇਕਬਾਲ ਓਪਨ ਯੂਨੀਵਰਸਿਟੀ ਤਾਲੀਮ ਵੀ ਦੇ ਰਹੀ ਹੈ ਤੁਹਾਡੇ ਸਟੂਡੈਂਟ ਜਿਹੜੇ ਨੇ ਉਹ ਪੜ੍ਹ ਰਹੇ ਨੇ ਬੜੇ ਸਕੂਨ ਨਾਲ ਪੜ੍ਹ ਰਹੇ ਨੇ ਤੇ ਬਕਾਇਦਾ ਕੰਮ ਵੀ ਸਿਖਾਏ ਜਾਂਦੇ ਨੇ ਤੇ ਕਿਹੜੇ ਕਿਹੜੇ ਕੰਮ ਸਿਖਾਏ ਜਾਂਦੇ ਨੇ ਉੱਥੇ ਜੀ ਅਗਰ ਅਸੀਂ ਰਿਫਰਮੇਸ਼ਨ ਦੀ ਗੱਲ ਕਰੀਏ ਜੇਲ੍ਹਾਂ ਵਿੱਚ ਅਸੀਂ ਬੇਸ਼ੁਮਾਰ ਇਕਦਾਮਾਂ ਚੁੱਕੇ ਨੇ ਰਿਫਰਮੇਸ਼ਨ ਦੇ ਮਸਲਨ ਰਿਲੀਜੀਅਸ ਥੈਰੇਪੀ ਕਿ ਹਰ ਉਹ ਸ਼ਖਸ ਜਿਹੜਾ ਜੇਲ੍ਹ ਵਿੱਚ ਜਾਂਦਾ ਹੈ ਉਹਦੇ ਵਾਸਤੇ ਲਾਜ਼ਮੀ ਹੈ ਕਿ ਉਹ ਕਲਮਾ ਪੜ੍ਹੇ ਸਹੀ ਆਇਤਾਂ ਪੜ੍ਹੇ ਕੁਰਾਨ ਪਾਕ ਦੀ ਤਾਲੀਮ ਹਾਸਲ ਕਰੇ ਨਮਾਜ਼ ਦੀ ਤਾਲੀਮ ਹਾਸਲ ਕਰੇ ਫਿਰ ਕੁਰਾਨ ਪਾਕ ਈਵਨ ਹਿਫਜ਼ ਕਰੇ ਸਿਸਟਮ ਵੀ ਹੈ ਔਰ ਐਸੇ ਲੋਕੀ ਜਿਹੜੇ ਹਿਫਜ਼ ਕਰ ਲੈਂਦੇ ਨੇ ਉਹਨਾਂ ਦੀ ਦੋ ਸਾਲ ਤੱਕ ਮਾਫ਼ੀ ਦੋ ਸਾਲ ਜਿਹੜੀ ਕਮੀ ਹੋ ਜਾਂਦੀ ਹੈ ਔਰ ਫਿਰ ਸ਼ਾਰਟ ਕੋਰਸਿਸ ਦੇ ਸਾਰੇ ਕਿ ਸ਼ਾਰਟ ਕੋਰਸ ਚੰਦ ਦਿਨ ਦਾ ਕੀਤਾ ਫਿਰ 15 ਦਿਨ ਮਾਫ਼ੀ ਹੈ ਵੱਡਾ ਕੋਰਸ ਤਿੰਨ ਮਹੀਨੇ ਦਾ ਹੈ ਤੇ 3 ਦਿਨ ਮਾਫ਼ੀ ਹੈ ਇਸ ਤਰ੍ਹਾਂ ਮੁਖਤਲਿਫ ਸਾਡੇ ਕੋਰਸਿਸ ਨੇ ਕਿ ਕੈਦੀ ਅਗਰ ਰਿਲੀਜੀਅਸ ਤਾਲੀਮ ਹਾਸਲ ਕਰਨ ਤੇ ਉਹਨਾਂ ਦੀ ਜਿਹੜੀ ਸਜ਼ਾ ਉਹਦੇ ਵਿੱਚ ਕਮੀ ਹੋ ਜਾਂਦੀ ਹੈ ਸੋ ਇੱਕ ਪਾਸੇ ਅਸੀਂ ਰਿਲੀਜੀਅਸ ਥੈਰੇਪੀ ਦੇ ਰਹੇ ਦੂਸਰੇ ਪਾਸੇ ਅਸੀਂ ਫਾਰਮਲ ਐਜੂਕੇਸ਼ਨ ਦੇ ਰਹੇ ਹਾਂ ਫਾਰਮਲ ਐਜੂਕੇਸ਼ਨ ਮੀਨਸ ਮਿਡਲ ਪਾਸ ਕਰਨਾ ਜਾਂ ਮੈਟ੍ਰਿਕ ਐਫ ਏ ਬੀ ਏ ਐਮ ਏ ਇਹ ਸਾਰੀ ਅਸੀਂ ਕਲਾਸਿਸ ਅੰਦਰ ਲੈਂਦੇ ਹਾਂ ਔਰ ਫਿਰ ਪੜ੍ਹੇ ਲਿਖੇ ਜਿਹੜੇ ਕੈਦੀ ਨੇ ਉਹ ਪੜ੍ਹਾਉਂਦੇ ਨੇ ਇਹਨਾਂ ਨੂੰ ਲਿਟਰੇਸੀ ਡਿਪਾਰਟਮੈਂਟ ਵੀ ਸਾਡੀ ਹੈਲਪ ਕਰਦਾ ਔਰ ਪੰਜਾਬ ਭਰ ਦੀ ਸਭ ਜ਼ਿਲ੍ਹਾ ਦੇ ਵਿੱਚ ਲਿਟਰੇਸੀ ਸੈਂਟਰ ਵੀ ਹੈ ਯਾਨੀ ਐਸੇ ਲੋਕੀ ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਗਈ ਹੈ ਔਰ ਉਹ ਪੜ੍ਹ ਲਿਖ ਨਹੀਂ ਸਕਦੇ ਉਹਨਾਂ ਵਾਸਤੇ ਤਲੀਮੇ ਬਾਲਗਾਂ ਪੰਜਾਬੀ ਚ ਕਹਿ ਲਓਗੇ ਤਲੀਮੇ ਬਾਲਗਾਂ ਦਾ ਵੀ ਨਿਜ਼ਾਮ ਹੈ ਔਰ ਫਿਰ ਐਸੇ ਲੋਕੀ ਵੀ ਹੈ ਨੇ ਜਿਹੜੇ ਨਾ ਤੇ ਪੜ੍ਹ ਲਿਖ ਸਕਦੇ ਨੇ ਔਰ ਨਾ ਪੜ੍ਹਨਾ ਚਾਹੁੰਦੇ ਨੇ ਨਾ ਕੋਈ ਰਿਲੀਜੀਅਸ ਐਜੂਕੇਸ਼ਨ ਹਾਸਲ ਕਰਨਾ ਚਾਹੁੰਦੇ ਨੇ ਉਹ ਚਾਹੁੰਦੇ ਨੇ ਕਿ ਸਾਨੂੰ ਕੋਈ ਸਕਿੱਲ ਸਿਖਾਇਆ ਜਾਏ ਤਾਂ ਕਿ ਜਾ ਕੇ ਅਸੀਂ ਜਿਹੜਾ ਨਾ ਕੋਈ ਨਾ ਕੋਈ ਕੰਮ ਸਿੱਖੀਏ ਔਰ ਕੰਮ ਕਰੀਏ ਔਰ ਰੋਜ਼ੀ ਰੋਟੀ ਕਮਾਈਏ ਸਾਡੇ ਕੋਲ ਐਸੇ 15 ਡਿਫਰੈਂਟ ਕੋਰਸਿਸ ਨੇ ਟੈਪਾਂ ਦੀ ਮਦਦ ਦੇ ਨਾਲ ਜਿਹੜੇ ਅਸੀਂ ਲੋਕਾਂ ਨੂੰ ਕਰਵਾ ਰਹੇ ਹਾਂ ਖਵਾਤੀਨ ਦੀ ਗੱਲ ਕਰੀਏ ਤਾਂ ਖਵਾਤੀਨ ਵਾਸਤੇ ਬਿਊਟੀਸ਼ੀਅਨ ਕੋਰਸਿਸ ਨੇ ਫੈਸ਼ਨ ਡਿਜ਼ਾਇਨਿੰਗ ਹੈ ਔਰ ਐਮਬਰਾਇਡਰੀ ਦਾ ਕੋਰਸ ਹੈ ਤਿੰਨ ਤਿੰਨ ਬਾਅਦ ਦੇ ਕੋਰਸਿਸ ਨੇ ਔਰ ਆਦਮੀਆਂ ਵੱਲ ਜਾਈਏ ਤੇ ਉਧਰ ਵੈਲਡਿੰਗ ਦਾ ਕੋਰਸ ਹੈ ਕਾਰਪੈਂਟਰੀ ਦਾ ਕੋਰਸ ਹੈ ਔਰ ਹੋਮ ਅਪਲਾਈਸਿਸ ਨੂੰ ਠੀਕ ਕਰਨ ਦਾ ਜਿਸ ਤਰ੍ਹਾਂ ਬਿਜਲੀ ਦੇ ਹੁੰਦੇ ਨੇ ਮੋਟਰ ਰਿਵੈਂਡਿੰਗ ਦਾ ਕੋਰਸ ਹੈ ਐਸੇ ਬੇਸ਼ੁਮਾਰ ਕੋਰਸਿਸ ਨੇ ਜਿਹੜੇ ਅਸੀਂ ਡਿਵਾਈਸ ਕੀਤੇ ਨੇ ਔਰ ਲੋਕ ਉਹ ਸਿੱਖ ਰਹੇ ਨੇ ਤਕਰੀਬਨ ਅਸੀਂ 9000 ਤੋਂ ਜ਼ਿਆਦਾ ਕੈਦੀਆਂ ਨੂੰ ਹੁਣ ਤੱਕ ਟ੍ਰੇਨਿੰਗ ਦੇ ਚੁੱਕੇ ਨੇ ਠੀਕ ਹੈ ਤੇ ਲਿਹਾਜ਼ਾ ਜੇਲ੍ਹ ਦੇ ਵਿੱਚ ਜਿੱਥੇ ਜਰਾਇਮ ਪੇਸ਼ਾ ਲੋਕੀ ਇੱਕ ਦੂਜੇ ਨੂੰ ਮਿਲਦੇ ਨੇ ਔਰ ਜਰਾਇਮ ਵਿੱਚ ਇਜ਼ਾਫੇ ਦਾ ਬਾਇਸ ਬਣਦਾ ਉੱਥੇ ਇਸਲਾਹ ਵੱਲ ਵੀ ਕਦਮ ਚੁੱਕੇ ਔਰ ਇਸਲਾਹੀ ਇਕਦਾਮਾਤ ਦੀ ਮਦਦ ਦੇ ਨਾਲ ਕਾਫੀ ਜ਼ਿਆਦਾ ਅਸੀਂ ਕ੍ਰਾਈਮ ਨੂੰ ਕੰਟਰੋਲ ਕਰ ਬਿਲਕੁਲ ਹਾਂਜੀ ਕਿਹਾ ਜਾਂਦਾ ਕਿ ਜੇਲ੍ਹਾਂ ਜਰਾਇਮ ਦੀਆਂ ਯੂਨੀਵਰਸਿਟੀਆਂ ਤੇ ਉਹਦੇ ਨਾਲ ਨਾਲ ਇਹ ਵੀ ਤਾਂ ਕਿਹਾ ਜਾਂਦਾ ਕਿ ਜੇਲ੍ਹਾਂ ਇਸਲਾਹ ਦਾ ਘਰ ਵੀ ਹੈਗੀਆਂ ਨੇ ਬਾਕੀ ਜੇਲ੍ਹਾਂ ਇਸਲਾਹ ਦਾ ਘਰ ਹੈ ਅਗਰ ਇੱਕ ਬੰਦਾ ਕੋਈ ਨਵਾਂ ਕੋਈ ਜੁਰਮ ਕਰਕੇ ਉੱਥੇ ਜਾਂਦਾ ਹੈ ਉਹ ਤੇ ਤੌਬਾ ਤਾਇਬ ਹੋ ਕੇ ਅਗਰ ਵਾਪਸ ਆ ਜਾਂਦਾ ਹੈ ਤੇ ਫਿਰ ਉਹ ਇੱਕ ਅੱਛਾ ਮੁਫੀਦ ਸ਼ਹਿਰ ਵੀ ਬਣ ਜਾਂਦਾ ਹੈ ਅੱਛਾ ਸਰ 43 ਜੇਲ੍ਹਾਂ ਨੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਜੇਲ੍ਹਾਂ ਦੇ ਵਿੱਚ ਗੁੰਜਾਇਸ਼ ਤੋਂ ਜ਼ਿਆਦਾ ਕੈਦੀ ਨੇ ਹਵਾਲਾਤੀ ਨੇ ਅਗਰ ਫਰਜ਼ ਕਰੋ 2000 ਦੀ ਉੱਥੇ ਗੁੰਜਾਇਸ਼ ਹੈ ਤੇ ਉੱਥੇ ਰੱਖੇ ਜਾਂਦੇ ਨੇ 5000 ਡਬਲ ਉਹਦਾ ਖਾਣੇ ਪੀਣੇ ਦਾ ਇੰਤਜ਼ਾਮ ਜਿਹੜਾ ਉਹ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਬਾਕੀ ਉਹਨਾਂ ਰਹਿਣ ਦਾ ਸਾਰਾ ਸਿਸਟਮ ਜਿਹੜਾ ਉਹ ਬੜਾ ਮੁਸ਼ਕਲ ਹੈਗਾ ਸਭ ਤੋਂ ਪਹਿਲੇ ਕਨਸੈਪਟ ਹੀ ਗਲਤ ਹੈ ਕਿ ਜੀ ਓਵਰਕਰਾਊਡਿੰਗ ਇਸ ਤਰ੍ਹਾਂ ਹੈ 2000 ਦੀ ਜਗ੍ਹਾ ਤੇ 4000 ਰੱਖੇ ਜਾ ਰਹੇ ਨੇ ਐਸਾ ਨਹੀਂ ਹੈ
ਸਾਡੇ ਕੋਲ ਟੋਟਲ 37,000 ਕੈਦੀ ਰੱਖਣ ਦੀ ਗੁੰਜਾਇਸ਼ ਮੌਜੂਦ ਹੈ। ਨਵੀਆਂ ਜੇਲਾਂ ਬਣਨ ਤੋਂ ਬਾਅਦ ਜੀ 37,000 ਦੀ ਗੁੰਜਾਇਸ਼ ਇਸ ਵਕਤ ਮੌਜੂਦ ਹੈ ਔਰ 10,000 ਮਜ਼ੀਦ ਪ੍ਰਿਜ਼ਨਰ ਵਾਸਤੇ ਕੈਦੀ ਇਸ ਵਕਤ ਬੈਠਕਾਂ ਮਾਰ ਰਹੀਆਂ ਨੇ। ਟੋਟਲ ਇਸ ਵਕਤ ਪਾਪੂਲੇਸ਼ਨ ਜਿਹੜੀ ਹੈ ਨਾ ਤਕਰੀਬਨ 50,000 ਦੇ ਤਬਦੀਲੀ ਕਰਦੀ ਹੈ, 48,000 59,000 ਕਦੀ 50,000 ਕੋਵਿਡ ਦੇ ਦਿਨਾਂ 'ਚ 50,000 ਤੱਕ ਵੀ ਗਈ ਅਤੇ ਬੇਸ਼ੁਮਾਰ ਸਾਡੀਆਂ ਐਸੀਆਂ ਜੇਲਾਂ ਨੇ ਜਿਸ ਤਰ੍ਹਾਂ ਲਈਆ ਰਾਜਨਪੁਰ ਹੈ, ਲੋਧਰਾ ਹੈ, ਹਾਫਜ਼ਾਬਾਦ ਹੈ, ਨਾਰੋਵਾਲ ਹੈ, ਇਹ ਸਾਰੀਆਂ ਜੇਲਾਂ ਜਿਹੜੀਆਂ ਨੇ ਜਾਂ ਮਜ਼ੀਦ ਇਹੋ ਜਿਹੀਆਂ ਕਾਫੀ ਜੇਲਾਂ ਉਹ ਅੰਡਰ ਕਰਾਊਡਿਡ ਨੇ, ਲੈਸ ਕਰਾਊਡਿਡ ਨੇ। ਬਹੁਤ ਜੇਲਾਂ ਜਿਹੜੀਆਂ ਨੇ ਓਵਰ ਕਰਾਊਡਿਡ ਨੇ, ਮਸਲਨ ਡਿਸਟ੍ਰਿਕਟ ਜਾਂ ਲਾਹੌਰ ਹੈ, ਸੈਂਟਰ ਜਾਂ ਲਾਹੌਰ ਹੈ, ਸੈਂਟਰ ਜਾਂ ਰਾਵਲਪਿੰਡੀ ਹੈ ਜਾਂ ਗੁਜਰਾਤ ਹੈ ਜਾਂ ਸਿਆਲਕੋਟ ਹੈ, ਇਹ ਓਵਰ ਕਰਾਊਡਿਡ ਨੇ। ਸੋ ਮਿਕਸ ਹੈ, ਓਵਰ ਕਰਾਊਡਿਡ ਐਂਡ ਅੰਡਰ ਕਰਾਊਡਿਡ। ਅਤੇ ਅਸੀਂ ਨਵੀਆਂ ਬੈਰਕਾਂ ਬਣਾ ਰਹੇ ਹਾਂ, ਨਵੀਆਂ ਜੇਲਾਂ ਬਣਾ ਰਹੇ ਹਾਂ ਤਾਂ ਕਿ ਅਗਲੇ ਚੰਦ ਸਾਲ ਤੱਕ ਇਸ ਪ੍ਰੋਬਲਮ ਦੇ ਉੱਤੇ ਕਾਬੂ ਪਾਇਆ ਜਾ ਸਕੇ। ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਆਪਣੇ ਵਜ਼ੀਰ ਆਲਾ ਪੰਜਾਬ ਜਨਾਬ ਹਫਜ਼ਾ ਸ਼ਹਿਬਾਜ਼ ਸਾਹਿਬ ਦਾ ਕਿ ਉਹਨਾਂ ਨੇ ਪੰਜਾਬ ਪ੍ਰਿਜ਼ਨ ਦੀ ਹਿਸਟਰੀ ਵਿੱਚ ਪਹਿਲੀ ਦਫ਼ਾ 6 ਅਰਬ ਰੁਪਏ ਰੱਖੇ ਨੇ ਡਿਵੈਲਪਮੈਂਟ ਵਾਸਤੇ ਤਾਂ ਕਿ ਜੇਲਾਂ ਨੂੰ ਮਾਡਰਨਾਈਜ਼ ਕੀਤਾ ਜਾਏ, ਜੇਲਾਂ ਵਿੱਚ ਤਾਲੀਮ ਤਰਬੀਅਤ ਦਾ ਸਿਲਸਿਲਾ ਸ਼ੁਰੂ ਕੀਤਾ ਜਾਏ, ਲੋਕਾਂ ਨੂੰ ਕੰਫਰਟ ਜ਼ੋਨ ਵਿੱਚ ਰੱਖਿਆ ਜਾਏ ਔਰ ਇਸ ਤਰੀਕੇ ਨਾਲ ਰੱਖਿਆ ਜਾਏ ਕਿ ਜੇਲ੍ਹ ਵਿੱਚ ਰਹਿਣ ਲੇਕਿਨ ਇਹ ਨਾ ਫੀਲ ਕਰਨ ਕਿ ਕਿਸੇ ਹਕੂਮਤ ਆਉਣ ਵਿੱਚ। ਬਿਲਕੁਲ ਸਹੀ, ਜਿਹਦੇ ਵਾਸਤੇ ਕੂਲਿੰਗ ਸਿਸਟਮ ਜੇਲ੍ਹਾਂ 'ਚ ਲੱਗ ਰਿਹਾ, 5 ਮਾਡਰਨ ਜੇਲ੍ਹਾਂ ਇਸ ਵਕਤ ਉਹਨਾਂ ਨੇ ਬਣਾਉਣ ਦਾ ਹੁਕਮ ਦਿੱਤਾ ਜਿਹਦੇ ਵਿੱਚ ਸੈਂਟਰਲ ਜੇਲ੍ਹ ਬਹਾਵਲਪੁਰ ਹੈ, ਠੀਕ ਹੈ, ਡੇਰਾ ਗਾਜ਼ੀ ਖਾਨ, ਸੈਂਟਰ ਜੇਲ੍ਹ ਮੁਲਤਾਨ, ਸੈਂਟਰ ਜੇਲ੍ਹ ਲਾਹੌਰ ਔਰ ਸੈਂਟਰ ਜੇਲ੍ਹ ਰਾਵਲ। ਪਹਿਲੇ ਮਰਲੇ ਵਿੱਚ 5 ਜੇਲ੍ਹਾਂ ਮੁਕੰਮਲ ਹੋਣਗੀਆਂ, ਇਹਨਾਂ ਵਿੱਚ ਲਾਂਡਰੀਜ਼ ਜਿਹੜੀਆਂ ਨੇ ਬੜੀਆਂ ਅੱਛੀਆਂ ਕਮਰਸ਼ੀਅਲ ਲਾਂਡਰੀਜ਼ ਹੋਣਗੀਆਂ ਔਰ ਇੰਟਰਵਿਊ ਸ਼ੈੱਡ ਬੜੇ ਅੱਛੇ ਹੋਣਗੇ ਤਾਂ ਕਿ ਉੱਥੇ ਲੋਕ ਬੈਠ ਕੇ ਮੁਲਾਕਾਤ ਕਰ ਸਕਣ। ਇਸੇ ਤਰ੍ਹਾਂ ਹੋਸਪਿਟਲ ਜਿਹੜੇ ਨੇ ਪੰਜਾਬ ਭਰਤੀ ਜ਼ਿਲ੍ਹਾ 'ਚ ਨਵੇਂ ਬਣ ਰਹੇ ਨੇ ਤਾਂ ਕਿ ਲੋਕ ਜਿਹੜੇ ਨੇ ਉੱਥੇ ਅੱਛਾ ਉਹਨਾਂ ਦਾ ਇਲਾਜ। ਅੱਛਾ ਸਰ, ਇਹ ਵੀ ਸੁਣਨੇ 'ਚ ਆਉਂਦਾ ਰਹਿੰਦਾ ਅਕਸਰ ਕੋਈ ਨਾ ਕੋਈ ਗੱਲ ਹੋ ਜਾਂਦੀ ਹੈ ਕਿ ਜਿਹੜੇ ਜੇਲ੍ਹਾਂ ਦੇ ਹਸਪਤਾਲ ਨੇ, ਹਸਪਤਾਲਾਂ ਦੇ ਵਿੱਚ ਜਿਹੜੇ ਸਿਫਾਰਸ਼ੀ ਹੁੰਦੇ ਨੇ ਉਹ ਬੈੱਡਾਂ 'ਤੇ ਲੇਟੇ ਹੁੰਦੇ ਨੇ, ਜਿਹੜੇ ਮੁਸਤਹਿਕ ਹੁੰਦੇ ਨੇ ਉਹਨਾਂ ਨੂੰ ਉਹ ਦੂਰੋਂ ਹੀ ਉਹ ਡਿਸਪਰੀਨ ਦੀ ਦਵਾਈ ਦੇ ਕੇ ਫਾਰਗ ਕਰ ਦਿੰਦੇ ਨੇ, ਇਹ 'ਚ ਕਿੰਨੀ ਕੁ ਹਕੀਕਤ ਹੈ? ਦੇਖੋ, ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਡਾਕਟਰ ਕੋਈ ਵੀ ਹੋਏ ਔਰ ਉਹ ਕਿਸੇ ਬਿਮਾਰ ਨੂੰ ਰਿਟਰਨ ਕਰਦੇ, ਇਹ ਤਾਂ ਐਥਿਕਸ ਦੇ ਖਿਲਾਫ਼, ਠੀਕ ਹੋ ਗਿਆ, ਅਤੇ ਲਿਹਾਜ਼ਾ ਕਿਸੇ ਵੀ ਡਾਕਟਰ ਕੋਲੋਂ ਅਸੀਂ ਇਹ ਤੋਕੋ ਨਹੀਂ ਕਰ ਸਕਦੇ। ਹਾਂ, ਇਹ ਜ਼ਰੂਰ ਤੋਕੋ ਕਰ ਸਕਦੇ ਹਾਂ ਕਿ ਉਹਨੇ ਸ਼ਾਇਦ ਕਿਸੇ ਨੂੰ ਮਿਲਣ ਵਾਲੇ ਨੂੰ ਅਕੋਮੋਡੇਟ ਕਰ ਲਿਆ ਹੋਵੇ, ਇਹ ਪੋਸੀਬਿਲਟੀ ਹੋ ਸਕਦੀ ਹੈ, ਲੇਕਿਨ ਕਿਸੇ ਵਿਵਹਾਰ ਨੂੰ ਕਦੇ ਡਿਨਾਈ ਨਹੀਂ ਕੀਤਾ ਗਿਆ ਔਰ ਸੀਐਮ ਸਾਹਿਬ ਨੇ ਕਮਾਲ ਮਿਹਰਬਾਨੀ ਕੀਤੀ ਹੈ ਕਿ ਉਹਨਾਂ ਨੇ ਹਰ ਜੇਲ੍ਹ ਵਾਸਤੇ ਇੱਕ ਨਵੀਂ ਐਂਬੂਲੈਂਸ ਮਨਜ਼ੂਰ ਕੀਤੀ ਹੈ, ਟਿਊਟਾ ਹਾਈਐਸ ਮਨਜ਼ੂਰ ਕੀਤੀਆਂ ਨੇ ਉਹਨਾਂ ਨੇ, ਵੈਲ ਇਕਵਿਪਡ ਔਰ ਜਿਹੜੀਆਂ ਕਿ ਜਲਦੀ ਆ ਜਾਣਗੀਆਂ ਔਰ ਹਰ ਜੇਲ੍ਹ ਦੇ ਬਾਹਰ ਖੜੀ ਹੋਏਗੀ ਔਰ ਜੈਸੀ ਕੋਈ ਕੈਦੀ ਬਿਮਾਰ ਹੋਏਗਾ ਫੌਰੀ ਤੌਰ 'ਤੇ ਉਹਨੂੰ ਹਸਪਿਟਲ ਸ਼ਿਫਟ ਕੀਤਾ ਜਾਏਗਾ। ਇਹਦਾ ਮਤਲਬ ਇਹ ਨਹੀਂ ਕਿ ਇਸ ਵਕਤ ਨਹੀਂ ਨੇ, ਇਸ ਵਕਤ ਵੀ ਹੈ ਨੇ, ਨਾ ਹਰ ਜੇਲ੍ਹ ਦੇ ਵਿੱਚ ਮੌਜੂਦ ਨੇ, 112 ਦਾ ਅਮਲਾ ਉੱਥੇ ਮੌਜੂਦ ਹੈ, ਸਟੈਂਡਿੰਗ ਡਾਇਰੈਕਸ਼ਨ ਨੇ ਸੀਐਮ ਸਾਹਿਬ ਦੀਆਂ ਕਿ ਉੱਥੇ ਐਂਬੂਲੈਂਸਿਸ ਮੌਜੂਦ ਹੋਣ, ਠੀਕ ਹੈ, ਲੇਕਿਨ ਉਹ ਇਸ ਵਕਤ ਹੈਲਥ ਡਿਪਾਰਟਮੈਂਟ ਦੀਆਂ ਫਿਊਚਰ ਵਿੱਚ ਪੰਜਾਬ ਪ੍ਰਿਜ਼ਨਸ ਦੀਆਂ ਆਪਣੀਆਂ ਹੋਣਗੀਆਂ ਔਰ ਉਹਨਾਂ ਨੂੰ ਆਪਰੇਟ 112 ਦਾ ਸਟਾਫ ਕਰੇਗਾ ਤਾਂ ਕਿ ਫੌਰੀ ਤੌਰ ਤੇ ਉਹਨਾਂ ਨੂੰ ਹਸਪਤਾਲ, ਠੀਕ ਹੈ, ਤਾਂ ਉਹਦੇ ਵਾਸਤੇ ਤੁਸੀਂ ਆਪਣਾ ਸਟਾਫ ਵੀ ਫਿਰ ਰੱਖੋਗੇ ਬਾਅਦ ਦੇ ਵਿੱਚ ਉਹਨਾਂ ਨੂੰ ਰਿਪਲੇਸ ਕਰਨ ਲਈ? ਹਾਲੀ ਵੀ ਹੈ ਸਾਡੇ ਕੋਲ, ਹਾਲੀ ਵੀ ਹੈ, ਲੇਕਿਨ ਕਿਉਂਕਿ 112 ਵਾਲੇ ਜ਼ਿਆਦਾ ਐਕਸਪਰਟ ਨੇ ਮੈਡੀਕਲ ਏਡ ਵਿੱਚ, ਲਿਹਾਜ਼ਾ ਸੀਐਮ ਸਾਹਿਬ ਨੇ ਹੁਕਮ ਦਿੱਤਾ ਕਿ 112 ਦਾ ਸਟਾਫ ਵੀ ਉੱਥੇ ਮੌਜੂਦ ਹੈ। ਸਹੀ ਸਹੀ। ਅੱਛਾ ਸਰ, ਇਹ ਵੀ ਇੱਕ ਹੈ ਵੀ ਕਿ ਜੇਲ੍ਹਾਂ ਦੇ ਵਿੱਚ ਜਦੋਂ ਮੁਲਾਕਾਤ ਲਈ ਲੋਕ ਜਾਂਦੇ ਨੇ ਉਹ ਕਹਿੰਦੇ ਨੇ ਕਿ ਸਾਡੇ ਕੋਲੋਂ ਬਾਹਰ ਜਿਹੜੇ ਬੰਦੇ ਖੜੇ ਹੁੰਦੇ ਨੇ ਪੈਸੇ ਮੰਗਦੇ ਨੇ, ਕੋਈ ਇਹਦਾ ਕੋਈ ਸਿਸਟਮ ਹੈ ਵੀ ਕੋਈ ਇਸ ਤਰ੍ਹਾਂ ਦਾ ਤੁਹਾਡੇ ਕੋਲ ਮੋਨੀਟਰਿੰਗ ਵਾਲਾ? ਦੇਖੋ, ਜਿੱਥੇ ਕਦੀ ਇਨਸਾਨ ਦਾ ਬਸ ਹੋਏਗਾ ਨਾ, ਹਾਂਜੀ, ਡਿਸਕ੍ਰਿਪਸ਼ਨ ਹੋਏਗੀ ਉੱਥੇ ਇਹੋ ਜਿਹੀਆਂ ਕੰਪਲੇਂਟਸ ਆਉਣਗੀਆਂ। ਸਹੀ, ਅਸੀਂ ਲਿਹਾਜ਼ਾ ਐਸੇ ਵਾਸਤੇ ਬਿਲਕੁਲ ਟ੍ਰਾਂਸਪੇਰੈਂਟ ਸਿਸਟਮ ਵੱਲ ਜਾ ਰਹੇ ਹਾਂ। ਠੀਕ ਹੈ, ਤੁਸੀਂ ਵਿਜ਼ਿਟ ਨਹੀਂ ਕੀਤਾ ਹੋਏਗਾ ਅੱਜ ਕੱਲ੍ਹ ਕੋਈ ਟੂ ਸ਼ੈਡ ਜਾਂ ਜਿਹੜਾ, ਨਹੀਂ ਮੈਂ ਅਗਰ ਜਾ ਕੇ ਦੇਖੋ ਤਾਂ ਅਸੀਂ ਸਾਰਾ ਸਿਸਟਮ ਕੰਪਿਊਟਰਾਈਜ਼ ਕਰਤਾ, ਜਿਸ ਤਰ੍ਹਾਂ ਬੈਂਕ ਵਿੱਚ ਜਾਂਦੇ ਹੋ ਔਰ ਪਰਚੀ ਨਿਕਲਦੀ ਹੈ ਔਰ ਫਿਰ ਕੰਪਿਊਟਰ ਵਿੱਚ ਮੁਲਾਕਾਤ ਦਾ ਅੰਦਰਾਜ਼ ਹੁੰਦਾ, ਹਰ ਚੀਜ਼ ਅਸੀਂ ਕੰਪਿਊਟਰਾਈਜ਼ ਕਰਦੇ ਹਾਂ ਤੇ ਉਹਦੇ ਨਾਲ ਬੜਾ ਫਾਇਦਾ ਹੋ ਰਿਹਾ ਔਰ ਫਿਊਚਰ ਵਿੱਚ ਅਸੀਂ ਇਹਦੇ ਤੇ ਵੀ ਗੌਰ ਕਰ ਰਹੇ ਹਾਂ ਕਿ ਕਿਆ ਟੈਲੀਫੋਨ ਦੇ ਉੱਤੇ ਮੁਲਾਕਾਤ ਦੀ ਬੁਕਿੰਗ ਹੋ ਸਕਦੀ ਤੇ ਇਹਨੂੰ ਵੀ ਅਸੀਂ ਸਟੱਡੀ ਕਰ ਰਹੇ ਹਾਂ ਤਾਂ ਕਿ ਲੋਕ ਆਉਣ ਤੋਂ ਪਹਿਲੇ ਉਹਨੂੰ ਪਤਾ ਹੋਏ ਕਿ ਮੇਰੀ ਮੁਲਾਕਾਤ 11 ਵਜੇ ਹੋਣੀ ਹੈ ਜਾਂ 12 ਵਜੇ ਹੋਣੀ ਹੈ, ਸਿੱਧਾ ਆਏ ਮੁਲਾਕਾਤ ਕਰੇ ਹੋਣਾ ਚਲਾ ਜਾਏ। ਬਿਲਕੁਲ ਠੀਕ। ਇਹਦੇ ਇਲਾਵਾ ਅਸੀਂ ਇੱਕ ਫਿਊਚਰ ਵਿੱਚ ਸਿਸਟਮ ਲੈ ਕੇ ਆ ਰਹੇ ਹਾਂ, ਕੈਸ਼ ਮੈਨੇਜਮੈਂਟ ਸਿਸਟਮ, ਜਿਹਦੇ ਤਹਿਤ ਬੈਂਕ ਆਫ ਪੰਜਾਬ ਦੇ ਨਾਲ ਸਾਡੇ 2 ਐਗਰੀਮੈਂਟ ਹੋ ਚੁੱਕੇ ਨੇ ਔਰ ਸੋਫਟਵੇਅਰ ਬਣ ਗਏ ਨੇ ਔਰ ਇਸ ਵਕਤ ਬੈਂਕ ਆਫ ਪੰਜਾਬ ਦਾ ਸਿਸਟਮ ਔਰ ਪ੍ਰਿਜ਼ਨ ਮੈਨੇਜਮੈਂਟ ਇਨਫੋਰਮੇਸ਼ਨ ਸਿਸਟਮ ਇਹ ਆਪਸ ਵਿੱਚ
ਸਿੰਕਰੋਨਾਈਜ਼ਡ ਹੋ ਚੁੱਕਿਆ ਹੈ ਔਰ ਅਸੀਂ ਐਕਸਪੈਰੀਮੈਂਟ ਕਰ ਰਹੇ ਹਾਂ ਕਿ ਪੈਸੇ ਜਿਹੜੇ ਨੇ ਉੱਥੇ ਜਮ੍ਹਾਂ ਕਰਾਉਣ ਡਿਸਪਲੇ ਸਾਡੇ PMIS ਸਿਸਟਮ ਵਿੱਚ ਹੋਣ ਔਰ ਕੈਦੀ ਬਾਇਓਮੈਟ੍ਰਿਕ ਦੇ ਨਾਲ ਉਹ ਪੈਸੇ ਖਰਚੇ ਕੰਟੀਨ ਤੋਂ ਆਈਟਮਸ ਲਏ ਔਰ ਜੇਲ੍ਹ ਵਿੱਚ ਪੈਸੇ ਨਾ ਹੋਣ ਮੈਨੂੰ ਉਮੀਦ ਹੈ ਕਿ ਅਗਲੇ 2-3 ਮਹੀਨੇ ਤੱਕ ਅਸੀਂ ਇਹ ਸਿਸਟਮ ਜਿਹੜਾ ਨਾ ਹਬੀਬਾ ਵੀ ਤੁਹਾਡੇ ਕੋਲ ਜਿਹੜਾ ਉਹ ਜੇਲਾਂ ਦੇ ਵਿੱਚ ਖਵਾਤੀਨ ਦੇ ਜਿਹੜੇ ਹੈ ਉਹਦੇ ਗੱਲ ਕਰਨਗੇ ਪੰਜਾਬ ਭਰ ਦੀ 28 ਜ਼ਿਲ੍ਹਿਆਂ ਵਿੱਚ ਖਵਾਤੀਨ ਮੁਕੀਤ ਨੇ ਅਸਲ ਜ਼ਿਲ੍ਹਿਆਂ ਦੀ ਤਾਦਾਦ ਤਕਰੀਬਨ 900 ਦੇ ਕਰੀਬ ਹੈ ਔਰ 900 ਸਾਲ ਬੜੀਆਂ ਖਵਾਤੀਨ ਨਹੀਂ ਬਲਕਿ ਤਾਦਾਦ ਘੱਟ ਗਈ ਹੈ ਇਹਨਾਂ ਦੀ ਤਾਦਾਦ ਪਹਿਲੇ ਬਹੁਤ ਜ਼ਿਆਦਾ ਸੀ ਫਿਰ ਵਿਮੈਨ ਪ੍ਰੋਟੈਕਸ਼ਨ ਐਕਟ ਆਇਆ ਜਿਹਦੇ ਤਹਿਤ ਹੁਣ ਇਹਨਾਂ ਦੀ ਬੇਲ ਹੋ ਜਾਂਦੀ ਹੈ ਜਾਂ ਸਜ਼ਾ ਘੱਟ ਹੁੰਦੀ ਹੈ ਜਿਹਦੀ ਵਜ੍ਹਾ ਨਾਲ ਫਿਰ ਇਹਨਾਂ ਦੀ ਤਾਦਾਦ ਵੀ ਘੱਟ ਗਈ ਹੁਣ ਨਹੀਂ ਨਹੀਂ ਗੌਰਮੈਂਟ ਨੇ ਹੀ ਇੱਕ ਵਿਮੈਨ ਪ੍ਰੋਟੈਕਸ਼ਨ ਐਕਟ ਜਾਰੀ ਕੀਤਾ ਜਿਹਦੇ ਤਹਿਤ ਇਹਨਾਂ ਦੀ ਬੇਲ ਜ਼ਰੂਰ ਲਿਬਰਲਾਈਜ਼ ਕਰ ਲਿਆ ਗਿਆ ਕਿ ਖਵਾਤੀਨ ਦੀ ਬੇਲ ਜਿਹੜੀ ਹੈ ਜਲਦੀ ਹੋ ਜਾਂਦੀ ਹੈ ਜ਼ਮਾਨਤ ਜਲਦੀ ਹੋ ਜਾਂਦੀ ਹੈ ਅਤੇ ਇਹਨਾਂ ਦੇ ਨਾਲ ਜਿਹੜੇ ਬੱਚੇ ਨੇ 6 ਸਾਲ ਤੱਕ ਇਹ ਬੱਚੇ ਰੱਖ ਸਕਦੀਆਂ ਨੇ ਜਿਨ੍ਹਾਂ ਦੀ ਤਾਦਾਦ ਕੋਈ 150 ਦੇ ਕਰੀਬ ਹੈ ਬੱਚੇ ਵੀ ਨੇ ਔਰ ਬੱਚੀਆਂ ਵੀ ਨੇ 6 ਸਾਲ ਤੱਕ ਦੀ ਉਮਰ ਖਵਾਤੀਨ ਦੇ ਵਾਰਡ ਜਿਹੜੇ ਨੇ ਲੈਦਾ ਹੁੰਦੇ ਨੇ ਔਰ ਉਹਨੂੰ ਮੈਂ ਯਾਨੀ ਉਹਦਾ ਇੰਤਜ਼ਾਮ ਜਿਹੜਾ ਹੈ ਨਾ ਉਹ ਸਾਰਾ ਖਵਾਤੀਨ ਹੀ ਕਰਦੀਆਂ ਨੇ ਖਵਾਤੀਨ ਸਟਾਫ ਹੀ ਉਹਨਾਂ ਨੂੰ ਲੁੱਕ ਆਫਟਰ ਕਰਦਾ ਹਾਂ ਇਹਨਾਂ ਦਾ ਇਹ ਅਲੱਗਾ ਇੱਕ ਸਿਸਟਮ ਬਣਾਇਆ ਜਾਂਦਾ ਹੈ ਤਾਂ ਕਿ ਉਸੇ ਵਾਰਡ ਏਰੀਆ ਵਿੱਚ ਰਹਿਣ ਤਾਂ ਕਿ ਮਹਿਫੂਜ਼ ਰਹਿਣ ਔਰ ਅੰਦਰ ਯਾਨੀ ਸੈਪਰੇਟ ਹੁੰਦਾ ਸਿਸਟਮ ਔਰ ਵਾਰਡ ਏਰੀਆ ਹੁੰਦਾ ਜਿਹਨੂੰ ਖਵਾਤੀਨ ਹੀ ਚੈੱਕ ਕਰਦੀਆਂ ਨੇ ਖਵਾਤੀਨ ਹੀ ਅੰਦਰ ਜਾ ਸਕਦੀਆਂ ਨੇ ਖਵਾਤੀਨ ਹੀ ਉਹਨਾਂ ਨੂੰ ਲੁੱਕ ਆਫਟਰ ਉੱਥੇ ਮਰਦਾਂ ਦਾ ਕੋਈ ਕੰਮ ਨਹੀਂ ਹੈਗਾ ਨਾ ਮਰਦ ਜਾ ਸਕਦੇ ਨੇ ਨਾ ਆ ਸਕਦੇ ਔਰ ਨਹੀਂ ਸਿਰਫ ਬਲੱਡ ਰਿਲੇਟਿਵ ਮੁਲਾਕਾਤ ਕਰ ਸਕਦਾ ਜਾਂ ਖਾਮਨ ਹੋਏ ਜਾਂ ਕੋਈ ਬੱਚੇ ਹੋਣ ਵਾਲਦੈਨ ਹੋਣ ਉਹ ਮੁਲਾਕਾਤ ਕਰ ਸਕਦੇ ਨੇ ਹੋਰ ਕੋਈ ਮੁਲਾਕਾਤ ਨਹੀਂ ਕਰ ਸਕਦਾ ਮੁਲਾਕਾਤ ਕਰਨ ਦੀ ਇਜਾਜ਼ਤ ਹੈ ਹੀ ਨਹੀਂ ਔਰ ਅਗਰ ਰਿਲੇਟਿਵ ਜੇਲ੍ਹ ਦੇ ਵਿੱਚ ਹੋਣ ਫਰਜ਼ ਕਰੋ ਕਿ ਮੀਆਂ ਬੀਵੀ ਨੇ ਜਾਂ ਭੈਣ ਭਰਾ ਨੇ ਜਾਂ ਬਾਪ ਔਰ ਬੇਟੀ ਨੇ ਅਤੇ ਫਿਰ ਹਫ਼ਤੇ 'ਚ ਇੱਕ ਮੁਲਾਕਾਤ ਉਹਨਾਂ ਦੀ ਐਕਸਕਲੂਸਿਵ ਹੁੰਦੀ ਹੈ ਇਤਵਾਰ ਵਾਲੇ ਦਿਨ ਜਨਰਲੀ ਅਸੀਂ ਉਹ ਮੁਲਾਕਾਤ ਕਰਵਾਉਂਦੇ ਹਾਂ ਤਾਂ ਕਿ ਜੇਲ੍ਹ ਦੇ ਵਿੱਚ ਉਹ ਬੈਠ ਕੇ ਅਤੇ ਮੁਲਾਕਾਤ ਆਪਣੀ ਕਰ ਸਕਣ ਸਹੀ ਅੱਛਾ ਮਿਰਜ਼ਾ ਸਾਹਿਬ ਅਸੀਂ ਹੁਣ ਗਾਣੇ ਤੋਂ ਪਹਿਲੇ ਗੱਲ ਕਰ ਰਹੇ ਸੀ ਕਿ ਮੀਆਂ ਫਾਰੂਕ ਨਜ਼ੀਰ ਸਾਹਿਬ ਪਹਿਲੇ ਆਈ ਰਹੇ ਨੇ ਬੜੇ ਖੂਬਸੂਰਤ ਬੜੇ ਪਿਆਰੇ ਇਨਸਾਨ ਸੀ ਉਹਨਾਂ ਨੇ ਇੱਕ ਸਿਸਟਮ ਸ਼ੁਰੂ ਕੀਤਾ ਸੀ ਜੇਲ੍ਹਾਂ ਦੇ ਵਿੱਚ ਬੈਂਕ ਦਾ ਕਿ ਪੈਸੇ ਤੁਸੀਂ ਬਾਹਰੋਂ ਅਗਰ ਕਿਸੇ ਨੂੰ ਭੇਜਣੇ ਨੇ ਜੇਲ੍ਹ ਦੇ ਵਿੱਚ ਤਾਂ ਉੱਥੇ ਜਮ੍ਹਾਂ ਕਰਾ ਦਿਓ ਤਾਂ ਉਹ ਉਹਨਾਂ ਨੂੰ ਮਿਲ ਜਾਂਦੇ ਬੜਾ ਅੱਛਾ ਸਿਸਟਮ ਸੀ ਤਾਂ ਉਹ ਚੱਲ ਰਿਹਾ ਹਲੇ ਨਹੀਂ ਦੇਖੋ ਜਦੋਂ ਵੀ ਕੋਈ ਸਿਸਟਮ ਸ਼ੁਰੂ ਕੀਤਾ ਜਾਂਦਾ ਬੜਾ ਸੋਚ ਸਮਝ ਕੇ ਸ਼ੁਰੂ ਕੀਤਾ ਜਾਂਦਾ ਹੈ ਕਿ ਇਹਦੇ ਨਾਲ ਐਫ ਵਾਇਦ ਹੋਣ ਸਹੀ ਲੇਕਿਨ ਲੇਟਰ ਆਨ ਵਕਤ ਦੇ ਨਾਲ ਨਾਲ ਉਹਦੇ ਵਿੱਚ ਬੇਸ਼ੁਮਾਰ ਚੋਰ ਦਰਵਾਜ਼ੇ ਆ ਜਾਂਦੇ ਠੀਕ ਹੈ ਔਰ ਉਹੀ ਸਿਸਟਮ ਜਿਹੜਾ ਨਾ ਬਾਇਸ ਐਗਜ਼ਾਮਪਲ ਬਣ ਜਾਂਦਾ ਸਹੀ ਲਿਹਾਜ਼ਾ ਇਸ ਵਕਤ ਅਗਰ ਪ੍ਰਿਜ਼ਨਸ ਦੀ ਗੱਲ ਕੀਤੀ ਜਾਏ ਨਾ ਸਭ ਤੋਂ ਵੱਡਾ ਇਸ਼ੂ ਹੀ ਉਹ ਬੈਂਕ ਸਿਸਟਮ ਹੈ ਕਿ ਜਿਹਦੇ ਤਹਿਤ ਜਿਹੜਾ ਹੈ ਸਾਡਾ ਸਟਾਫ ਪੈਸੇ ਜਮ੍ਹਾਂ ਕਰਦਾ ਹੈ ਲਿਹਾਜ਼ਾ ਪੈਸੇ ਉਹਨਾਂ ਦੀ ਕਸਟਡੀ ਵਿੱਚ ਆ ਜਾਂਦੇ ਬਿਲਕੁਲ ਠੀਕ ਹੈ ਅਤੇ ਉਹ ਮਿਸਯੂਜ਼ ਹੁੰਦਾ ਸਿਸਟਮ ਸਹੀ ਇਹੀ ਵਜ੍ਹਾ ਹੈ ਕਿ ਅਸੀਂ ਪੈਸਾ ਜੇਲ੍ਹ ਤੋਂ ਬਿਲਕੁਲ ਖਤਮ ਕਰ ਰਹੇ ਹਾਂ ਔਰ ਪਾਕਿਸਤਾਨ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਪਹਿਲਾ ਪੰਜਾਬ ਪ੍ਰਿਜ਼ਨਸ ਡਿਪਾਰਟਮੈਂਟ ਹੋਏਗਾ ਜਿਹੜਾ ਕਿਸੇ ਕਮਰਸ਼ਲ ਬੈਂਕ ਦੇ ਨਾਲ ਮੁਆਇਨਾ ਕਰੇਗਾ ਠੀਕ ਹੈ ਔਰ ਪੈਸਾ ਜੇਲ੍ਹ ਵਿੱਚ ਨਹੀਂ ਹੋਏਗਾ ਪੈਸਾ ਸਿਰਫ ਥੰਬ ਇੰਪ੍ਰੈਸ਼ਨ ਦੇ ਜ਼ਰੀਏ ਖਰਚ ਕੀਤਾ ਜਾ ਸਕੇਗਾ ਅੱਛਾ ਜੋ ਚੀਜ਼ ਲੈਣੀ ਉਹ ਥੰਬ ਲਗਾਇਆ ਤਾਂ ਉਹ ਚੀਜ਼ ਲੈ ਲਈ ਜੀ ਜੀ ਬੜਾ ਅੱਛਾ ਸਿਸਟਮ ਹੈ ਸਰ ਅਗਰ ਲੈ ਆਓ ਤੁਸੀਂ ਉਹ ਜਿਹੜੀ ਟ੍ਰਾਂਜੈਕਸ਼ਨ ਹੈ ਉਹ ਬੈਂਕ ਟੂ ਬੈਂਕ ਹੋਏਗੀ ਅਕਾਊਂਟ ਟੂ ਅਕਾਊਂਟ ਹੋਏਗੀ ਸਹੀ ਸਹੀ ਜੇਲ੍ਹ ਵਿੱਚ ਪੈਸੇ ਦਾ ਕੋਈ ਕੰਮ ਨਹੀਂ ਇਹ ਤਾਂ ਵਾਕਈ ਬਹੁਤ ਅੱਛਾ ਹੈ ਅੱਛਾ ਵਕਤ ਆਉਣ ਦੇ ਨਾਲ ਨਾਲ ਚੀਜ਼ਾਂ 'ਚ ਇੰਪਰੂਵਮੈਂਟ ਆਉਂਦੀ ਰਹਿੰਦੀ ਹੈ ਜੀ ਇਹ ਮੇਰੇ ਦਿਨ 'ਚ ਆਈਡੀਆ ਆਇਆ ਸੀ ਤਕਰੀਬਨ 3 ਸਾਲ ਜਾਂ 4 ਸਾਲ ਪਹਿਲੇ ਸਹੀ ਔਰ ਜਿਤਨੇ ਬੈਂਕ ਨੇ ਲਾਹੌਰ ਦੇ ਵਿੱਚ ਸਾਰਿਆਂ ਨੂੰ ਬੁਲਾਇਆ ਸੀ ਅਸੀਂ ਲੈਟਰ ਲਿਖ ਕੇ ਸਾਰਿਆਂ ਨਾਲ ਆਈਡੀਆ ਡਿਸਕਸ ਕੀਤਾ ਸੀ ਲੇਕਿਨ ਕੋਈ ਬੈਂਕ ਜਿਹੜਾ ਨਾ ਕਾਮਯਾਬ ਨਹੀਂ ਹੋਇਆ ਅੱਛਾ ਫਿਰ ਮੈਂ ਰਿਕੁਐਸਟ ਕੀਤੀ ਪ੍ਰੈਜ਼ੀਡੈਂਟ ਬੈਂਕ ਆਫ ਪੰਜਾਬ ਦੇ ਨਾਲ ਉਹਨਾਂ ਨੇ ਆਪਣੀ ਸੋਫਟਵੇਅਰ ਟੀਮ ਸਾਨੂੰ ਦਿੱਤੀ ਔਰ ਸਾਡੀ ਔਰ ਉਹਨਾਂ ਦੀ ਟੀਮ ਔਰ PITB ਦੀ ਟੀਮ ਨੇ ਕਮਰਮੈਨ 2 ਸਾਲ ਇਹਦੇ ਉੱਤੇ ਕੰਮ ਕੀਤਾ ਜ਼ਬਰਦਸਤ ਔਰ ਆਫਟਰ 2 ਈਅਰ ਸਾਨੂੰ ਸਕਸੈਸ ਹੋਈ ਹੈ ਕਿ ਅਸੀਂ ਸਿਸਟਮ ਨੂੰ ਇੰਟੀਗ੍ਰੇਟ ਕਰਨ ਵਿੱਚ ਕਾਮਯਾਬ ਹੋ ਗਏ ਸਹੀ ਸਹੀ ਔਰ ਹੁਣ ਪ੍ਰੈਕਟੀਕਲੀ ਇਹ ਹੋ ਰਿਹਾ
ਔਰ ਜਿਹਦੇ ਨਾਲ ਫਿਰ ਇਨਸ਼ਾਅੱਲਾ ਜਦੋਂ ਪੂਰੀ ਤਰੀਕੇ ਨਾਲ ਹੋ ਜਾਏਗਾ ਪੂਰੇ ਪੰਜਾਬ ਵਿੱਚ ਤੇ ਜਿਹੜੇ ਤੁਹਾਡੇ ਜ਼ਿਹਨ ਵਿੱਚ ਸਵਾਲਾਤ ਨੇ ਉਹ ਸਾਰੇ ਖਤਮ ਹੋ ਜਾਣਗੇ। ਜਿਹੜਾ ਜਿਹੜਾ ਹੈ ਨਾ ਪੰਜਾਬ ਪ੍ਰਿਜ਼ਨ, ਇਹ ਪਾਕਿਸਤਾਨ ਭਰ ਦਾ ਪਿਓਰੈਸਟ ਡਿਪਾਰਟਮੈਂਟ ਹੋਏਗਾ। ਬੜੀ ਗੱਲ ਹੈ ਜੀ। ਹਾਲੇ ਵੀ ਤੁਸੀਂ ਸਾਡਾ ਕੰਟਰੋਲ ਰੂਮ ਸ਼ਾਇਦ ਨਹੀਂ ਦੇਖਿਆ, ਹਾਲੇ ਵੀ ਅਸੀਂ ਲਾਹੌਰ ਬੈਠ ਕੇ ਪੂਰੇ ਪੰਜਾਬ ਨੂੰ ਮੋਨੀਟਰ ਕਰ ਰਹੇ ਔਰ ਅਸੀਂ ਹਰ ਜੇਲ੍ਹ ਵਿੱਚ ਕੋਈ 150-150 ਕੈਮਰੇ ਲਗਾ ਕੇ ਔਰ ਇੱਥੇ ਬੈਠ ਕੇ ਸਾਨੂੰ ਪਤਾ ਹੁੰਦਾ ਹੈ ਕਿ ਕਿਹੜੀ ਜੇਲ੍ਹ ਦੇ ਉੱਤੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਸੁਪਰਡੈਂਟ ਸਾਹਿਬ ਰੋਡ ਕਰ ਰਹੇ ਨੇ ਨਹੀਂ ਕਰ ਰਹੇ, ਮੁਲਾਕਾਤਾਂ ਹੋ ਰਹੀਆਂ ਨੇ ਨਹੀਂ ਹੋ ਰਹੀਆਂ, ਪ੍ਰਿਜ਼ਨਰ ਜਿਹੜੇ ਨੇ ਉਹ ਕਿੱਥੇ ਨੇ ਇਸ ਵਕਤ ਔਰ ਕੀ ਕਰ ਰਹੇ ਨੇ, ਖੇਡ ਰਹੇ ਨੇ ਜਾਂ ਸੁੱਤੇ ਦੇ ਨੇ ਜਾਂ ਕੋਈ ਵਾਇਲੇਸ਼ਨ ਕਰ ਰਹੇ ਨੇ, ਸਟਾਫ ਸਾਡਾ ਜਿਹੜਾ ਡਿਊਟੀ ਦੇ ਰਿਹਾ ਜਾਂ ਸੁਸਤ ਬੈਠਾ ਦਾ, ਤੇ ਲਿਹਾਜ਼ਾ ਇੱਥੇ ਬੈਠ ਕੇ ਲਾਹੌਰ ਬੈਠ ਕੇ ਅਸੀਂ ਰਾਜਨਪੁਰ ਨੂੰ ਮੋਨੀਟਰ ਕਰ ਰਹੇ ਹਾਂ, ਜ਼ਬਰਦਸਤ ਵੀ ਕਰ ਰਹੇ ਹਾਂ ਤੇ ਪਿੰਡੀ ਨੂੰ ਵੀ ਕਰ ਰਹੇ ਹਾਂ, ਜ਼ਬਰਦਸਤ ਬੜਾ ਅੱਛਾ ਕੰਮ। ਤੁਸੀਂ ਵਿਜ਼ਿਟ ਕਰੋ ਸਾਡਾ ਕੰਟਰੋਲ ਰੂਮ ਤੇ ਤੁਹਾਨੂੰ ਪਤਾ ਚੱਲੇਗਾ। ਇਹਦੇ ਇਲਾਵਾ ਅਸੀਂ ਪੰਜਾਬ ਭਰ ਦੀ ਤਮਾਮ ਜ਼ਿਲ੍ਹਿਆਂ ਵਿੱਚ ਪੀਸੀਓ ਲਗਾਤੇ ਨੇ। ਅੱਛਾ, ਔਰ ਹਾਂਜੀ ਪੀਸੀਓ ਵਾਲਾ ਬੜਾ ਅੱਛਾ ਤੁਹਾਡਾ, ਮੈਂ ਸਮਝਦਾ ਬੜਾ ਅੱਛਾ ਤੁਹਾਡਾ ਇਗਜ਼ਾਮ ਹੈਗਾ, ਤੁਸੀਂ ਜ਼ਾਤੀ ਕੋਸ਼ਿਸ਼ ਕਰਕੇ ਉਹਦੇ ਵਿੱਚ ਅਸੀਂ ਇੱਕ ਜਿਹੜਾ ਬੜਾ ਅੱਛਾ ਕੰਮ ਕੀਤਾ ਹੈ। ਇਹ ਵੀ ਮੇਰੇ ਜ਼ਿਹਨ 'ਚ ਆਈਡੀਆ ਆਇਆ ਸੀ ਕਿ ਕਿਆ ਇਹ ਪੋਸੀਬਲ ਹੈ ਕਿ ਕੋਈ ਐਸਾ ਸਿਸਟਮ ਅਸੀਂ ਦੇ ਦਈਏ ਕਿ ਕੈਦੀ ਜੇਲ੍ਹ ਦੇ ਵਿੱਚ ਬੈਠ ਕੇ ਕੋਈ ਬਟਨ ਪੁਸ਼ ਕਰੇ ਤੇ ਇੰਸਪੈਕਟੋਰੇਟ ਆਫ ਪ੍ਰਿਜ਼ਨ ਵਿੱਚ ਉਹਦੀ ਕੰਪਲੇਂਟ ਆ ਜਾਵੇ। ਅਟਕ ਵੀ ਹੈ ਤੇ ਰਾਜਨਪੁਰ ਵੀ ਹੈ ਤੇ ਡੇਰਾ ਗਾਜ਼ੀ ਖਾਨ ਵੀ ਹੈ ਤੇ ਬਹਾਵਲਪੁਰ ਵੀ ਆ ਰਹੀਆਂ ਨੇ ਉੱਥੋਂ ਕਦੇ ਕੋਈ ਕੰਪਲੇਂਟ, ਪੂਰਾ ਪੂਰਾ ਇੱਕ ਸਿਸਟਮ ਬਣਾਤਾ ਹੈ। ਇਹ ਵੀ ਮੈਂ ਸਮਝਣਾ ਕਿ ਮੇਰਾ ਜਿਹੜਾ ਸਟਾਫ ਹੈ ਉਹਨਾਂ ਨੂੰ ਕ੍ਰੈਡਿਟ ਜਾਂਦਾ ਹੈ, ਸਾਡੀ ਸੋਫਟਵੇਅਰ ਟੀਮ ਨੂੰ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਇਸ ਮਾਮਲੇ ਦਾ ਹੱਲ ਲੱਭਿਆ ਔਰ ਇਸ ਵਕਤ ਅਸੀਂ ਇੱਕ ਕੰਟਰੋਲ ਸੈਂਟਰ ਬਣਾਤਾ ਹੈ ਕਿ ਉੱਥੇ ਬੈਠ ਕੇ ਕੈਦੀ ਜਿਹੜਾ ਨਾ ਪੀਸੀਓ ਵਿੱਚ ਜਾ ਕੇ ਕੋਡ ਪੁਸ਼ ਕਰਦਾ ਹੈ, ਇੱਥੇ ਆਵਾਜ਼ ਆਉਂਦੀ ਹੈ ਔਰ ਇੱਥੇ ਫਿਰ ਉਹ ਆਵਾਜ਼ ਆਪਣੀ ਕੰਪਲੇਂਟ ਜਿਹੜੀ ਹੈ ਉਹ ਲਾਂਚ ਕਰਦਾ ਹੈ ਔਰ ਫੌਰੀ ਤੌਰ ਤੇ ਕੰਪਲੇਂਟ ਜਿਹੜੀ ਹੈ ਸੁਪਰੀਮ ਜੇਲ੍ਹ ਨੂੰ ਜਾਂਦੀ ਹੈ, ਡੀ ਆਈ ਜੀ ਨੂੰ ਜਾਂਦੀ ਹੈ ਔਰ ਫਿਰ ਉਹਦਾ ਹੱਲ ਕਰਦੇ ਹੈ। ਇਹਦੇ ਨਾਲ ਕੈਦੀਆਂ ਨੂੰ ਬੜਾ ਰਿਲੀਫ ਮਿਲਿਆ। ਸਹੀ ਸਹੀ ਨਹੀਂ, ਇਹ ਬਾਕੀ ਬੜਾ ਰਿਲੀਫ ਵਾਲਾ ਕੰਮ ਹੈਗਾ। ਅੱਛਾ ਸਰ, ਜਿਹੜੇ ਬੰਦੇ ਜਾਂ ਔਰਤਾਂ ਅੰਦਰ ਨੇ, ਅਗਰ ਕੋਈ ਬੰਦਾ ਅੰਦਰ ਹੈ ਤੇ ਉਹਦੀ ਬੀਵੀ ਨੇ ਉਹਨੂੰ ਮਿਲਣਾ ਹੈ ਤੇ ਉਹਦੇ ਵਾਸਤੇ ਤੁਸੀਂ ਸਹੂਲਤ ਬਣਾਈ ਸੀ, ਉਹ ਚੱਲ ਰਹੀ ਹੈ? ਹਾਂਜੀ, ਇਹਨੂੰ ਅਸੀਂ ਕਹਿੰਦੇ ਹਾਂ ਫੈਮਿਲੀ ਰੂਮ। ਬੇਸਿਕਲੀ ਹੈ ਵਨ ਬੈਡਰੂਮ ਅਪਾਰਟਮੈਂਟ ਜਿਹੜੇ ਕਿ ਅਸੀਂ ਬਣਾਏ ਨੇ ਫੈਸਲਾਬਾਦ, ਮੁਲਤਾਨ, ਰਾਵਲਪਿੰਡੀ ਔਰ ਲਾਹੌਰ। ਠੀਕ ਹੈ, ਅਸੀਂ ਫੈਸਲਾਬਾਦ ਤਜਰਬਾਤੀ ਤੌਰ ਤੇ ਚਲਾਏ ਨੇ ਔਰ ਸਕਸੈਸਫੁਲੀ ਚੱਲ ਰਹੇ ਨੇ। ਸਹੀ, ਤੇ ਉਹਦੇ ਵਾਸਤੇ ਤਰੀਕਾ ਕਰ ਕੀ ਹੈ? ਕਿਸੇ ਬੰਦੇ ਨੇ ਅਗਰ ਜਾਣਾ ਤਾਂ ਉਹ ਸੁਪਰਡੈਂਟ ਦਰਖਾਸਤ ਜਾਏਗਾ? ਨਹੀਂ, ਸੁਪਰਡੈਂਟ ਦਾ ਉਹਦੇ ਜਮਾ ਦਾਖਲ ਕੋਈ ਨਹੀਂ, ਉਹਨੇ ਡੀ ਸੀ ਸਾਹਿਬ ਨੂੰ ਦਰਖਾਸਤ ਦੇਣੀ ਹੈ। ਡੀ ਸੀ ਸਾਹਿਬ ਨੇ ਉਹ ਖਾਤੂਨ ਦੇ ਪਰਟੀਕੁਲਰ ਵੈਰੀਫਾਈ ਕਰਾਉਣੇ ਨੇ, ਲੋਕਲ ਜਿਹੜੇ ਨਾਜ਼ਮ ਵਗੈਰਾ ਨੇ ਨੰਬਰਦਾਰ ਵਗੈਰਾ ਔਰ ਉਹਨਾਂ ਦਾ ਆਈ ਡੀ ਕਾਰਡ ਦੇਖਣਾ, ਨਿਕਾਹਨਾਮਾ ਦੇਖਣਾ ਔਰ ਸਾਰੀ ਤਸਦੀਕ ਕਰਨ ਦੇ ਬਾਅਦ ਇੱਕ ਆਥੋਰਾਈਜ਼ਡ ਲੈਟਰ ਦੇਣਾ ਸੁਪਰਡੈਂਟ ਜੇਲ੍ਹ ਦੇ ਨਾਲ ਔਰ ਫਿਰ ਸੁਪਰਡੈਂਟ ਜੇਲ੍ਹ ਨੇ ਉਹ ਕੈਦੀ ਨੂੰ ਉਹ ਫੈਮਿਲੀ ਰੂਮ ਵੱਲ ਸ਼ਿਫਟ ਕਰ ਦੇਣਾ। ਠੀਕ ਹੈ, ਕਿੰਨੇ ਦਿਨ? ਫੈਮਿਲੀ ਰੂਮ ਜਿਹੜੇ 3 ਦਿਨ ਰਹਿ ਸਕਦੇ। ਫੈਮਿਲੀ ਰੂਮ ਜਿਹੜੇ ਨੇ ਉਹ ਜੇਲ੍ਹ ਤੋਂ ਬਾਹਰ ਇੱਕ ਵਾਲਡ ਏਰੀਆ ਬਣਾਇਆ ਜਿਹਦੇ ਵਿੱਚ ਫੈਮਿਲੀ ਜਾ ਕੇ ਰਹਿ ਸਕਦੇ। ਤੇ ਉੱਥੇ ਖਾਣ ਪੀਣ ਦਾ ਇੰਤਜ਼ਾਮ ਜੇਲ੍ਹ ਵੱਲੋਂ ਹੋਏਗਾ ਜਾਂ ਉਹ ਬੰਦਾ ਜੇਲ੍ਹ ਵੱਲੋਂ ਹੋਏਗਾ? ਅੱਛਾ, ਜੇਲ੍ਹ ਵੱਲੋਂ ਹੋਏਗਾ। ਲੇਕਿਨ ਅਗਰ ਉਹ ਫੈਮਿਲੀ ਆਪਣਾ ਸਮਾਨ ਲੈ ਕੇ ਆਉਣਾ ਚਾਹੁੰਦੀ ਹੈ, ਆਪਣੀ ਕੁਕਿੰਗ ਕਰਨਾ ਚਾਹੁੰਦੇ ਨੇ, ਤੇ ਉਹ ਅਲਾਊਡ। ਅੱਛਾ, ਬੜਾ ਅੱਛਾ ਜ਼ਬਰਦਸਤ ਕੰਮ ਹੈ। ਵਨ ਬੈਡਰੂਮ ਅਪਾਰਟਮੈਂਟ ਤੋਂ ਮਰਾ ਦੇ ਕੇ ਸਿਟਿੰਗ ਏਰੀਆ ਵੀ ਹੈ, ਕਿਚਨ ਵੀ ਹੈ, ਵਾਸ਼ਰੂਮ ਵੀ ਹੈ, ਬੈਡਰੂਮ ਵੀ ਹੈ। ਇਹ ਤਾਂ ਬੜਾ ਤੁਸੀਂ ਅੱਛਾ ਮਾਹੌਲ ਦਿੱਤਾ ਉਹਨਾਂ ਨੂੰ, ਬੜਾ ਅੱਛਾ। ਇਹ ਕੁਝ ਕੰਮ ਨੇ ਐਸੇ ਕਿ ਜਿਹੜੇ ਮੈਂ ਸਮਝਦਾ ਤੁਸੀਂ ਜ਼ਾਤੀ ਦਿਲਚਸਪੀ ਲੈ ਕੇ ਕੀਤੇ ਨੇ, ਤੇ ਆਉਣ ਵਾਲੇ ਦੌਰ 'ਚ ਇਹ ਕੰਮ ਜਿਹੜੇ ਨੇ ਇਹ ਤੁਹਾਡੇ ਨਾਮ ਦੇ ਨਾਲ ਸੁਨਹਿਰੀ ਹਰੂਪ ਨਾਲ ਲਿਖੇ ਜਾਣਗੇ। ਤੇ ਮੈਂ ਸਮਝਦਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਇਨਸਾਨ ਨੂੰ ਵਿਰਾਸਤ 'ਚ ਮਿਲਦੀਆਂ ਨੇ, ਕਿਉਂਕਿ ਤੁਸੀਂ ਜੇਲ੍ਹਾਂ ਦੇ ਵਿੱਚ ਰਹੇ ਹੋ, ਜੇਲ੍ਹਾਂ 'ਚ ਕੋਈ ਸਖਤੀ ਵੀ ਹੁੰਦੀ ਹੈ, ਨਰਮੀ ਵੀ ਹੁੰਦੀ ਹੈ। ਤੁਸੀਂ ਘਰ ਦੇ ਵਿੱਚ ਵੀ ਜਾਂਦੇ ਹੋ, ਘਰ ਦੇ ਵਿੱਚ ਕੌਣ ਆਈ ਜੀ ਹੈਗਾ? ਤੁਸੀਂ ਆਈ ਜੀ ਹੋ ਜਾਂ ਬੇਗਮ ਆਈ ਜੀ? ਘਰ ਦੇ ਵਿੱਚ ਨੂੰ ਆਈ ਜੀ ਹੋਣਾ ਚਾਹੀਦਾ, ਉਹ ਵੀ ਆਈ ਜੀ। ਅੱਛਾ ਸਰ, ਅਸੀਂ ਇੱਕ ਗਾਣਾ ਸੁਣਾਂਗੇ, ਉਸ ਤੋਂ ਬਾਅਦ ਕੁਝ ਤੁਹਾਡੇ ਬਚਪਨ ਦੇ ਬਾਰੇ 'ਚ ਅਸੀਂ ਪੁੱਛਾਂਗੇ, ਬਚਪਨ ਤੋਂ ਲੱਗ ਕੇ ਜਵਾਨੀ ਤੇ ਜਵਾਨੀ ਤੋਂ ਲੱਗ ਕੇ ਫਿਰ ਜਿਹੜੀ ਹੁਣ ਇਹ ਸਟੇਜ ਸਾਡੀ ਜਾ ਰਹੀ ਹੈ, ਇਸ ਤੋਂ ਬਾਅਦ ਕਿ ਅੱਗੇ ਆਉਣ ਵਾਲਾ ਦੌਰ ਹੈ, ਉਹਦੇ ਵਿੱਚ ਬੰਦੇ ਨੇ ਕੋਈ ਨਾ ਕੋਈ ਪਲਾਨਿੰਗ ਕੀਤੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਕੀ ਸੋਚ ਰਹੇ ਹੋ ਆਉਣ ਵਾਲੇ ਦੌਰ ਦੇ ਵਿੱਚ? ਕਿਉਂਕਿ ਤੁਹਾਡੀ ਹੁਣ ਮੁੱਦਤ ਮੁਲਾਜ਼ਮਤ ਵੀ ਥੋੜੀ ਰਹਿ ਗਈ ਹੈ, ਤੇ ਜਿਹੜਾ ਐਂਡ ਵਾਲਾ ਟਾਈਮ ਹੁੰਦਾ ਉਹ ਬੜੀ ਸਪੀਡ ਨਾਲ ਗੁਜ਼ਰਦਾ ਹੈ, ਤੇ ਟਾਈਮ ਤਾਂ ਵੈਸੇ ਬੜੀ ਤੇਜ਼ੀ ਨਾਲ ਗੁਜ਼ਰਦਾ, ਕਿ ਤੁਹਾਡਾ ਬਚਪਨ ਕਿੱਥੇ ਗੁਜ਼ਰਿਆ? ਜ਼ਿਆਦਾ ਤੇ ਮੇਰਾ ਬਚਪਨ ਸਿਆਲਕੋਟ ਹੀ ਗੁਜ਼ਰਿਆ, ਸਿਆਲਕੋਟ ਗੁਜ਼ਰਿਆ, ਤੇ ਫਿਰ ਲਾਹੌਰ ਵਿੱਚ ਜਵਾਨੀ ਗੁਜ਼ਰੀ ਹੈ, ਯੂਨੀਵਰਸਿਟੀ ਲਾਈਫ ਵਗੈਰਾ, ਕਾਲਜ ਲਾਈਫ ਵਗੈਰਾ। ਤੇ ਜੇ ਕਹੋ ਕਿ ਬੋਰ ਲਾਈਫ ਗੁਜ਼ਰੀ ਹੈ ਤੇ ਕੋਈ ਜ਼ਿਆਦਾ, ਮੈਂ ਨਹੀਂ ਕਹਿੰਦੇ ਨੇ ਜਵਾਨੀ ਤੇ دیਵਾਨੀ ਹੁੰਦੀ ਹੈ, ਤੁਹਾਡੇ ਵਰਗਾ ਖੂਬਸੂਰਤ ਇਨਸਾਨ ਤੇ ਲੜਕੀਆਂ ਦੇ ਆਸ਼ਿਕ ਹੁੰਦੀਆਂ ਹੋਣੀਆਂ ਸਾਡੇ ਨਾਲ ਵਿੱਚ ਲੱਗੇ ਰਹੇ ਆ ਕਿ ਜੀ ਕੁਝ ਬਣ ਜਾਈਏ, ਫਿਰ ਜਦੋਂ ਬਣ ਗਏ ਤੇ ਫਿਰ ਨੌਕਰੀ ਕਰਦੇ ਰਹੇ, ਹੁਣ ਸੋਚਿਆ ਹੈ ਕਿ ਰਿਟਾਇਰ ਹੋ ਕੇ ਕੁਝ ਕਰਾਂ। ਨਹੀਂ, ਕੁਝ ਜਵਾਨੀ ਦਾ ਇਸ਼ਕ ਸਰ, ਕਿਉਂਕਿ ਤੁਸੀਂ
ਖੂਬਸੂਰਤ ਵੀ ਉਹ ਜਵਾਨ ਵੀ ਸੀ ਉਸ ਟਾਈਮ ਤੇ। ਨਹੀਂ ਮੇਰਾ ਖਿਆਲ ਹੈ ਕਿ ਜਿਹੜੇ ਲੋਕੀ ਇਹਨਾਂ ਕੰਮਾਂ 'ਚ ਪੈ ਜਾਂਦੇ ਨੇ ਉਹ ਫਿਰ ਉੱਥੇ ਹੀ ਰਹਿ ਜਾਂਦੇ ਨੇ ਅੱਗੇ ਨਹੀਂ ਵੱਧਦਾ। ਇਹ ਬਾਕੀ ਤੁਹਾਡੀ ਗੱਲ ਬੜੀ ਅੱਛੀ ਹੈ ਕਿ ਜਿਹੜਾ ਬੰਦਾ ਇਹਨਾਂ ਕੰਮਾਂ 'ਚ ਪੈ ਜਾਂਦਾ ਉਹ ਉੱਥੇ ਹੀ ਰਹਿ ਜਾਂਦਾ ਉਹ ਅੱਗੇ ਨਹੀਂ ਵੱਧਦਾ। ਤੇ ਇਹ ਦੱਸੋ ਤੁਹਾਨੂੰ ਕੋਈ ਬਚਪਨ ਦਾ ਟੀਚਰ ਯਾਦ ਆਉਂਦਾ? ਜੀ ਮੈਨੂੰ ਆਪਣੀ ਉਹ ਟੀਚਰ ਵੀ ਯਾਦ ਨੇ ਮਿਸਾਸੀਆ ਜਿਨ੍ਹਾਂ ਨੇ ਮੈਨੂੰ ਅਲੱਗ ਬੇਸ ਪਾਇਆ ਸੀ। ਅੱਛਾ ਹਾਮਦ ਸਾਹਿਬ ਵੀ ਯਾਦ ਨੇ ਜਿਨ੍ਹਾਂ ਨੇ ਕੱਚੀ ਪੱਕੀ 'ਚ ਬੜਾ ਮਾਰਿਆ ਸੀ। ਮਾਸਟਰ ਰਫੀਕ ਸਾਹਿਬ ਵੀ ਯਾਦ ਨੇ ਡੰਡੇ ਵੀ ਮਾਰਦੇ ਹੁੰਦੇ ਸੀ, ਉਹਨਾਂ ਨੇ ਸਾਨੂੰ ਮਾਰਿਆ ਬੜਾ। ਹਾਦਸਾਤੀ ਤੌਰ ਤੇ ਆ ਗਏ ਜੇਲ੍ਹਾਂ ਦੇ ਵਿੱਚ ਜਾਂ ਕੋਈ ਬਕਾਇਦਾ ਪਲਾਨਿੰਗ ਨਾਲ ਆਏ? ਬੇਸਿਕਲੀ ਤੇ ਮੈਂ ਸੋਚਿਆ ਸੀ ਕੋਈ ਅੱਛੀ ਨੌਕਰੀ ਹੋਣੀ ਚਾਹੀਦੀ ਹੈ, ਠੀਕ ਹੈ ਬੇਸਿਕਲੀ, ਕਿਉਂਕਿ ਪਿੰਡ ਥਾਂ ਨਾਲ ਮੇਰਾ ਤਾਲੁਕ ਹੈ ਤੇ ਪਿੰਡ ਵਾਂ ਨੂੰ ਇਹ ਹੁੰਦਾ ਹੈ ਕਿ ਜੀ ਅਸੀਂ ਜਦੋਂ ਉੱਠੀਏ ਤੇ ਚਾਰ ਬੰਦੇ ਸਵੇਰੇ ਮਿਲਣ ਵਾਸਤੇ ਆਏ ਹੋਏ, ਡੇਰਾ ਭਖਿਆ ਹੋਏ, ਉਹ ਕਹਿਣਗੇ ਜੀ ਇਹ ਕੰਮ ਮੇਰੇ ਇਹ ਕੰਮ ਮੇਰੇ। ਬੇਸਿਕਲੀ ਸਾਡੀ ਪਿੰਡ ਵਾਂ ਦੀ ਸਾਈਕੀ ਆਉਂਦੀ ਹੈ ਤੇ ਇਸ ਵਾਸਤੇ ਮੈਂ ਦੁਆ ਮੰਗਦਾ ਸੀ ਕੋਈ ਐਸੀ ਨੌਕਰੀ ਮਿਲੇ ਤਾਂ ਕਿ ਲੋਕਾਂ ਦੇ ਕੰਮ ਆ ਸਕੀਏ ਤੇ ਅੱਲਾਹ ਤਾਲਾ ਨੇ ਦੁਆ ਸੁਣ ਲਈ ਔਰ ਅੱਛੀ ਨੌਕਰੀ ਮਿਲੀ ਕਿ ਜਿੱਥੇ ਲੋਕਾਂ ਦੇ ਕੰਮ ਆਉਣ ਦਾ ਮੌਕਾ ਨਹੀਂ ਮਿਲਿਆ। ਸਹੀ। ਅੱਛਾ ਸਰ ਜ਼ਿਆਦਾ ਮਾਰ ਕਿਉਂ ਪੈਂਦੀ ਸੀ ਫਿਰ ਜਦੋਂ ਮੈਂ ਵੱਡਾ ਹੋ ਗਿਆ ਫਿਰ ਪੀਟੀ ਮਾਸਟਰ ਸਾਹਿਬ ਨੂੰ ਦੱਸਿਆ ਬੁੱਢੇ ਜਾ ਰਹੇ ਸਨ ਤੇ ਮੈਂ ਕਿਹਾ ਕਿ ਇਹਨਾਂ ਕੋਲ ਡਰ ਤੋਂ ਸੋ ਵਕਤ ਵਕਤ ਦੀ ਗੱਲ ਉਦੋਂ ਉਹਨਾਂ ਦਾ ਰੋਈ ਸੀ ਫਿਰ ਅਸੀਂ ਵੱਡੇ ਹੋ ਗਏ ਸਾਹਿਬ ਜਈ ਹੋ ਗਏ। ਦੇਖੋ ਇੰਤਹਾਈ ਮੁਸ਼ਕਿਲ ਟਾਈਮ ਹੁੰਦੇ ਨੇ ਔਰ ਬੇਸ਼ੁਮਾਰ ਹੁੰਦੇ ਨੇ, ਮਤਲਬ ਹੁਣ ਮੈਂ ਕਿਹਨੂੰ ਐਕਸਪਲੇਨ ਕਰ ਸਕਦਾ, ਔਰ ਮੁਖਤਲਿਫ ਨੋਈਅਤ ਦੇ ਹੁੰਦੇ ਨੇ। ਬਸ ਜੇਲ੍ਹ ਵਿੱਚ ਕੋਈ ਰਾਈਟ ਹੋ ਗਿਆ, ਕੋਈ ਪ੍ਰੋਬਲਮ ਹੋ ਗਈ ਹੈ ਜਾਂ ਕੋਈ ਐਡਮਿਨਿਸਟ੍ਰੇਟਿਵ ਇਸ਼ੂ ਬਣ ਗਿਆ ਤੇ ਬੇਸ਼ੁਮਾਰ ਹੁੰਦੇ ਨੇ। ਔਰ ਈਵਨ ਆਈ ਜੀ ਬਣ ਕੇ ਵੀ ਕੋਈ ਇਤਨਾ ਆਸਾਨ ਨਹੀਂ ਹੁੰਦਾ। ਬਸ ਮੈਂ ਤੁਹਾਡੇ ਨਾਲ ਸਭ ਨੇ ਬੈਠ ਕੇ ਮੁਸਕਰਾ ਰਿਹਾ ਹੁੰਦਾ ਔਰ ਅੰਦਰੋਂ ਅੰਦਰ ਪਰੇਸ਼ਾਨ ਹੋ ਰਿਹਾ ਹੁੰਦਾ ਕਿ ਫਲਾਂ ਜੇਲ੍ਹ ਦੇ ਉੱਤੇ ਇਹ ਮਸਲਾ ਬਣਿਆ ਹੁੰਦਾ ਤੇ ਮੈਂ ਇਹਨਾਂ ਦੇ ਸਾਹਮਣੇ ਪਰੇਸ਼ਾਨ ਦੇ ਨਾ ਹੋਵਾਂ। ਸੋ ਬੇਸ਼ੁਮਾਰ ਚੀਜ਼ਾਂ ਅੰਦਰ ਹੀ ਅੰਦਰ ਛੁਪਾ ਲਈਆਂ। ਬਿਲਕੁਲ ਸਹੀ ਗੱਲ ਹੈ। ਅੱਛਾ ਸਰ ਫੈਮਲੀ ਜਿਹੜੀ ਹੈ ਫੈਮਲੀ ਨੂੰ ਹਮੇਸ਼ਾ ਗਿਲਾ ਰਿਹਾ ਕਿ ਟਾਈਮ ਸਾਨੂੰ ਨਹੀਂ ਦਿੱਤਾ ਔਰ ਮੈਂ ਸਮਝਦਾ ਉਹਨਾਂ ਦਾ ਗਿਲਾ ਜਾਇਜ਼ ਹੈ, ਬੱਚਿਆਂ ਦਾ ਵੀ ਜਾਇਜ਼ ਹੈ। ਬਿਲਕੁਲ ਮੇਰਾ ਖਿਆਲ ਸੁਬਾਹ ਤੁਸੀਂ ਨਿਕਲਦੇ ਹੋ ਸ਼ਾਮ ਨੂੰ ਘਰ ਜਾਣਾ ਹੁੰਦਾ, ਉਦੋਂ ਬੰਦਾ ਥੱਕਿਆ ਹੁੰਦਾ ਜਾ ਕੇ ਲੇਟਣ ਦੀ ਕੋਸ਼ਿਸ਼ ਕਰਦਾ ਹੈ ਤੇ ਬਾਕੀ ਫੈਮਲੀ ਨੂੰ ਟਾਈਮ ਨਹੀਂ ਦਿੱਤਾ ਜਾਂਦਾ। ਮੇਰੀ ਜੇਬ ਵਿੱਚ ਨਾ ਅਸਲੀ ਚਿੱਟ ਪਈ ਸੀ ਸੁਬਾਹ ਸੁਬਾਹ, ਮੈਂ ਦੱਸਦਾ ਨਹੀਂ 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 ਸੁਬਾਹ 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 ਬੇਗਮ ਸਾਹਿਬਾ ਨੇ ਮੈਨੂੰ ਚਿੱਟਾ ਚਿੱਟ ਤੇ ਲਿਖ ਕੇ ਦਿੱਤਾ ਸੀ ਕਿ ਇਹ ਕੰਮ ਕਰਾਂ ਕਰ ਉਹ ਨਹੀਂ ਹੋਇਆ, ਉਹ ਚਿੱਟ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਚੱਲ ਜਾਂਦੀ ਵਾਪਸ ਬਣੀ ਨਹੀਂ ਹੈ ਤੁਹਾਨੂੰ ਨਾ ਲਗਾ ਲਓ। ਓਕੇ ਕੀ ਹਾਲਾਤ? ਅੱਛਾ ਸਰ ਇਹ ਦੱਸੋ ਕਿ ਸ਼ਾਦੀ ਤੁਹਾਡੀ ਜਿਹੜੀ ਲਵ ਮੈਰਿਜ ਸੀ ਅਰੇਂਜ ਮੈਰਿਜ? ਅਰੇਂਜ ਮੈਰਿਜ ਸੀ, ਮੈਂ ਲਵ ਤੇ ਅਸੀਂ ਨਹੀਂ ਕਹਿ ਸਕਦੇ, ਉਹਨਾਂ ਨੂੰ ਮੈਂ ਫਸਟ ਟਾਈਮ ਹੀ ਦੇਖਿਆ ਸੀ ਤੇ ਉਹ ਉਸੇ ਦਿਨ ਸ਼ਾਦੀ ਸੀ, ਗੱਲਬਾਤ ਹੋ ਗਈ ਤੇ ਸਹੀ ਫੈਮਲੀ ਅਰੇਂਜ। ਠੀਕ ਤੇ ਕਿੰਨੇ ਭੈਣ ਭਾਈ ਜੀ ਤੁਸੀਂ? ਅਸੀਂ 6 ਭੈਣ ਭਾਈ ਤੇ ਹੁਣ ਮਾਸ਼ਾਅੱਲਾ ਬੱਚੇ ਕਿੰਨੇ ਨੇ? 4 ਬੱਚੇ ਨੇ, 2 ਬੇਟੀਆਂ ਨੇ, 2 ਬੇਟੇ ਨੇ। ਠੀਕ ਹੈ ਤੇ ਬੇਟਿਆਂ ਨੂੰ ਸ਼ੌਕ ਨੌਕਰੀ ਕਰਨ ਦਾ ਜਾਂ ਕਾਰੋਬਾਰ ਕਰਨ ਦਾ? ਬੇਸਿਕਲੀ ਸਾਡੀ ਸਾਰੀ ਜਨਰੇਸ਼ਨ ਜਿਹੜੀ ਹੈ ਨਾ ਸਰਵਿਸਿਜ਼ ਦੇ ਵਿੱਚ ਰਹੀ ਹੈ। ਠੀਕ ਹੈ ਤੇ ਬਿਜ਼ਨਸ ਮੇਰੇ ਹਾਲੇ ਸਾਡੇ ਵਿੱਚ ਹੈ ਹੀ ਨਹੀਂ। ਸਹੀ ਸਹੀ ਬਸ ਫੈਮਲੀਜ਼ ਦਾ ਆ ਰਿਹਾ ਹੁੰਦਾ ਹੈ। ਹਾਂਜੀ ਬਿਲਕੁਲ ਜੀ, ਕਰ ਲਈ ਕੋਈ ਵੱਡੀ ਨੌਕਰੀ ਕਰਨੀ, ਲੇਕਿਨ ਕਰਨੀ ਨੌਕਰੀ ਹੈ ਤੇ ਲਿਹਾਜ਼ਾ ਮੈਜੋਰਟੀ ਸਾਡੀ ਸਰਵਿਸਿਜ਼ ਵਿੱਚ ਰਹੀ ਹੈ ਤੇ ਬੱਚੇ ਨੂੰ ਮੈਂ ਪੁੱਛਿਆ ਵੀ ਨਹੀਂ ਕਿ ਤੁਸੀਂ ਕਰਨਾ ਕੀ ਹੈ ਔਰ ਡੈਲੀਬਰੇਟਲੀ ਨਹੀਂ ਮੈਂ ਪੁੱਛਿਆ, ਕਿਉਂਕਿ ਮੈਂ ਚਾਹੁੰਦਾ ਕਿ ਉਹਨਾਂ ਨੂੰ ਆਜ਼ਾਦੀ ਦਿੱਤੀ ਜਾਏ, ਆਪ ਹੀ ਉਹ ਫੈਸਲਾ ਕਰਨ ਤੋਂ ਉਹਨਾਂ ਨੇ ਕੀਤਾ। ਸਹੀ ਸਹੀ ਭਾਅ ਜੀ, ਅਸੀਂ ਇੱਕ ਗਾਣਾ ਸੁਣਾਂਗੇ, ਗਾਣੇ ਤੋਂ ਬਾਅਦ ਫਿਰ ਅਸੀਂ ਅੱਜ ਸਾਡੇ ਨਾਲ ਆਈ ਜੀ ਸਾਹਿਬ ਮੌਜੂਦ ਨੇ ਜੇਲ੍ਹਾਂ ਦੇ ਤਾਂ ਅਸੀਂ ਇਹਨਾਂ ਕੋਲ ਪੁੱਛਾਂਗੇ। ਅਕਸਰ ਖ਼ਬਰਾਂ ਅਸੀਂ ਪੜ੍ਹੀ ਦੀਆਂ ਨੇ ਕਿ ਜੇਲ੍ਹਾਂ ਦੀ ਸਫਾਈ ਦਾ ਹੁਕਮ ਦੇ ਦਿੱਤਾ ਗਿਆ, ਉਹ ਜੇਲ੍ਹਾਂ ਦੀ ਸਫਾਈ ਜਦੋਂ ਹੁੰਦੀ ਹੈ ਤੇ ਉਹਦਾ ਕੀ ਮਤਲਬ ਲਿਆ ਜਾਂਦਾ। ਮੇਰਾ ਸਾਹਿਬ ਅਕਸਰ ਅਸੀਂ ਸੁਣੀਦਾ ਕਿ ਜਦੋਂ ਕਿ ਸਿਆਸੀ ਹਾਲਾਤ ਥੋੜ੍ਹੇ ਜਿਹੇ ਡਾਵਾਂਡੋਲ ਹੁੰਦੇ ਨੇ ਤੇ ਨਾਲ ਹੀ ਆ ਜਾਂਦਾ ਕਿ ਜੀ ਜੇਲ੍ਹਾਂ ਦੀ ਸਫਾਈ ਦਾ ਹੁਕਮ ਦੇ ਦਿੱਤਾ ਗਿਆ। ਸਫਾਈਆਂ ਤਾਂ ਆਲਰੇਡੀ ਹੁੰਦੀਆਂ ਹੀ ਹੁੰਦੀਆਂ ਨੇ, ਇਹ ਸਫਾਈ ਕਿਹੜੀ ਹੁੰਦੀ ਹੈ? ਦੇਖੋ ਇਹ ਅਕਸਰ ਫੋਨ ਆਉਂਦੇ ਨੇ ਜਦੋਂ ਕਦੀ ਕੋਈ ਪੋਲੀਟੀਕਲ ਹਲਚਲ ਹੁੰਦੀ ਹੈ ਮੁਲਕ ਵਿੱਚ ਤੇ ਅਕਸਰ ਫੋਨ ਆਉਂਦੇ ਨੇ ਕਿ ਵੀ ਸਫਾਈਆਂ ਫਿਰ ਹੋ ਰਹੀਆਂ। ਅੱਛਾ ਉਹ ਹੁਣ ਮੈਨੂੰ ਆਪ ਹੀ ਸਮਝ ਨਹੀਂ ਲੱਗਦੀ ਕਿ ਵੀ ਸਫਾਈ ਤਾਂ ਹਰ ਵਕਤ ਹੋ ਰਹੀ ਹੁੰਦੀ ਹੈ, ਉਹ ਜਿਹੜਾ ਹੈ ਨਾ ਇੱਕ ਮਿਸਕਨਸੈਪਸ਼ਨ ਹੈ। ਠੀਕ ਹੈ, ਵਿਸ਼ਵਾਸ ਹੀ ਦਾ ਸਹੀ ਮਿਸਕਨਸੈਪਸ਼ਨ ਹੈ। ਮਸਲਨ ਮੈਂ ਅਲੀ ਅੰਡਰ ਟ੍ਰੇਨਿੰਗ ਸਾਂ ਤੇ ਇੱਕ ਦੋਸਤ ਨੇ ਕਿਹਾ ਜੀ ਮੈਂ ਵੀ ਵਿਜ਼ਿਟ ਕਰ ਲੈਂਦੇ, ਉਹਨੂੰ ਮੈਂ ਕਿਹਾ ਜੀ ਚਲੋ ਆ ਜਾਓ, ਸਭ ਨੂੰ ਪੁੱਛ ਕੇ ਵਿਜ਼ਿਟ ਕਰਾਇਆ
ਤੇ ਬਾਰ ਬਾਰ ਉਹਨੂੰ ਪੁੱਛ ਰਿਹਾ ਸੀ ਕਿ ਕੈਦੀ ਕਿੱਥੇ ਨੇ, ਮੈਂ ਕਿਹਾ ਜੀ ਆਹ ਸਾਰੇ ਜਿਹੜੇ ਸਾਰੇ, ਉਹ ਕਹਿੰਦੇ ਜੇਲਰ ਕਿੱਥੇ, ਮੈਂ ਕਿਹਾ ਜੀ ਆਹ ਜਿਹੜੇ ਸਾਡੇ ਅੱਗੇ ਜਾ ਰਹੇ ਨੇ ਜੇਲਰ ਨੇ, ਉਹ ਕਹਿੰਦੇ ਨੀ ਜੇਲਰ ਤੇ ਇਹੋ ਜਿਹਾ ਨੀ ਹੁੰਦਾ, ਕੈਦੀ ਦੇ ਅੰਜ ਨਹੀਂ ਹੁੰਦੇ, ਉਹਦੇ ਲਾਈਨਾਂ ਵਾਲੇ ਕੱਪੜੇ ਹੁੰਦੇ ਨੇ ਤੇ ਜੇਲਰ ਦੀਆਂ ਮੁੱਛਾਂ ਹੁੰਦੀਆਂ ਨੇ ਬੜੀਆਂ ਹੁੰਦੀਆਂ, ਸੋ ਦੇਰ ਆਰ ਅ ਲੋਟ ਆਫ ਮਿਸਕਨਸੈਪਸ਼ਨ ਇਨ ਦਿਸ, ਠੀਕ ਹੈ ਜਿਹੜੀਆਂ ਗੱਲਾਂ ਕੋਈ ਅੱਛਾ ਸਰ ਜੇਲਾਂ ਦੇ ਵਿੱਚ ਅਕਸਰ ਦੇਖਿਆ ਕੋਈ ਨਾ ਕੋਈ ਤਕਰੀਬ ਵੀ ਸੈਲੀਬ੍ਰੇਟ ਕੀਤੀ ਜਾਂਦੀ ਹੈ, ਖਾਸ ਕਰ 14 ਅਗਸਤ ਦੇ ਹਵਾਲੇ ਨਾਲ, ਉਹ ਸਾਰੀਆਂ ਜੇਲਾਂ 'ਚ ਹੁੰਦਾ ਜਾਂ ਸਿਰਫ ਮਖਸੂਸ ਜੇਲਾਂ 'ਚ ਮੀਡੀਆ ਦਿਖਾਉਣ ਲਈ ਤੁਸੀਂ ਕਰਦੇ ਜੀ? ਹਰ ਜੇਲ੍ਹ ਵਿੱਚ ਹੁੰਦਾ ਹੈ, ਜੋ ਮੈਂ ਸਰਵ ਕੀਤਾ ਪੰਜਾਬ ਪ੍ਰਿਜ਼ਨ ਦੇ ਵਿੱਚ, ਮੈਂ ਤਾਂ ਦੇਖਿਆ ਕਿ ਦਿਸ ਇਜ਼ ਦਾ ਬੈਸਟ ਡਿਪਾਰਟਮੈਂਟ ਇਨ ਪਾਕਿਸਤਾਨ, ਸਹੀ ਯਾਨੀ ਸਿਵਲ ਅਥਾਰਟੀ ਅਤੇ ਬੈਸਟ ਡਿਪਾਰਟਮੈਂਟ ਬੈਸਟ ਸਰਵਿਸਿਜ਼ ਪਰਫੋਰਮ ਕਰ ਰਿਹਾ, ਲੇਕਿਨ ਜਿੱਥੇ ਗੱਲ ਕੀਤੀ ਜਾਏ ਰਿਪਿਊਟ ਦੀ, ਤੇ ਪ੍ਰਿਜ਼ਨ ਇਜ਼ ਨਾਟ ਇੰਜੋਇੰਗ ਗੁੱਡ ਰਿਪਿਊਟ, ਰੀਜ਼ਨ ਹੈ ਕਿ ਉਹ ਵਾਲਡ ਏਰੀਆ, ਦੀਵਾਰ ਹੈ, ਉਹਦੇ ਅੰਦਰ ਦੀਵਾਰ ਦੇ ਅੰਦਰ ਕੀ ਹੋ ਰਿਹਾ, ਬਾਹਰ ਲੋਕਾਂ ਦੇ ਵਿੱਚ ਵਿਸ਼ਵਾਸ ਕਨਸੈਪਸ਼ਨ ਮਿਸਕਨਸੈਪਸ਼ਨ, ਔਰ ਇਹਨਾਂ ਮਿਸਕਨਸੈਪਸ਼ਨ ਨੂੰ ਬੜੋਤਰਾ ਦੀ ਤਰ੍ਹਾਂ ਜਿਹੜੀ ਸਾਡੀ ਪੰਜਾਬੀ ਫਿਲਮਾਂ ਨੇ, ਹਰ ਸ਼ਖਸ ਦੇ ਜ਼ਿਹਨ ਵਿੱਚ ਉਹ ਪੰਜਾਬੀ ਫਿਲਮ ਦੇ ਡਾਇਲੋਗ ਨੇ, ਪੰਜਾਬੀ ਫਿਲਮ ਵਾਲਾ ਡਿਪਟੀ ਹੈ, ਪੰਜਾਬੀ ਫਿਲਮ ਵਾਲਾ ਜੇਲਰ ਹੈ, ਠੀਕ ਹੈ, ਔਰ ਪੰਜਾਬੀ ਫਿਲਮ ਵਾਲੇ ਕੈਦੀ ਕੈਦੀ ਨੇ, ਸਹੀ, ਤੇ ਜਦਕਿ ਉਹ ਗੱਲ ਤੇ ਹੈ ਹੀ ਨਹੀਂ ਅਸਲ ਜੇਲਾਂ ਦੇ, ਬਿਲਕੁਲ ਠੀਕ ਹੈ, ਸੋ ਇਹ ਜਿਹੜਾ ਡਿਪਾਰਟਮੈਂਟ ਹੈ ਇਹਨੇ ਹਰ ਉਹ ਅੱਛਾ ਕਦਮ ਚੁੱਕਿਆ ਜਿਹੜਾ ਚੁੱਕਣਾ ਚਾਹੀਦਾ ਸੀ, ਬਿਲਕੁਲ, ਚਾਹੇ ਉਹ ਲੋਕਾਂ ਨੂੰ ਸੁਧਾਰਨ ਦੇ ਬਾਰੇ ਚ ਹੋਏ, ਲੋਕਾਂ ਨੂੰ ਪੜ੍ਹਾਉਣ ਦੇ ਬਾਰੇ ਚ ਹੋਏ, ਬਿਲਕੁਲ, ਜਾਂ ਕੋਵਿਡ-19 ਦਾ ਹੋਏ ਜਾਂ ਡੈਂਗੀ ਦਾ ਹੋਏ ਇਸ਼ੂ, ਦੇਖੋ ਡੈਂਗੀ ਜਦੋਂ ਪੂਰੇ, ਹਾਂ ਡੈਂਗੀ ਸਰ ਮੈਂ ਬਾਕੀ ਇਹ ਤੁਹਾਡੀ ਤਾਰੀਫ ਕਰਾਂਗਾ, ਡੈਂਗੀ ਨੂੰ ਤੁਸੀਂ ਜਿਸ ਤਰੀਕੇ ਨਾਲ ਕੰਟਰੋਲ ਕੀਤਾ ਪੂਰੀਆਂ ਜੇਲ੍ਹਾਂ ਦੇ ਵਿੱਚ, ਬਾਕੀ ਪੰਜਾਬ ਦੇ ਵਿੱਚ ਡੈਂਗੀ ਬੜਾ ਫੈਲਿਆ, ਲਾਕਡਾਊਨ ਹੋ ਗਿਆ, ਦੁਕਾਨਾਂ ਬੰਦ, ਮਾਰਕੀਟਾਂ ਬੰਦ, ਜੇਲ੍ਹਾਂ ਦੇ ਵਿੱਚ ਮੈਂ ਸਮਝਦਾ ਤੁਸੀਂ ਜਿਸ ਤਰ੍ਹਾਂ ਕੰਟਰੋਲ ਕੀਤਾ ਬਾਕੀ ਬੜਾ ਅੱਛਾ ਇਕਦਾਮ ਹੈਗਾ ਸੀ, ਤਾਂ ਉਹ ਕੀ ਸੀ ਪਿੱਛੇ ਉਹਦੇ ਲੌਜਿਕ ਕੀ ਸੀ? ਇਸ ਵਕਤ ਅੱਜ ਅਸੀਂ ਜਾ ਰਹੇ ਜੁਲਾਈ ਦੇ ਮਹੀਨੇ ਵਿੱਚ, ਜੁਲਾਈ ਬਿਲਕੁਲ, ਅੱਜ ਤੋਂ 4 ਮਾਹ ਪਹਿਲੇ ਅਸੀਂ ਸਪਰੇਅ ਸਟਾਰਟ ਕਰਤਾ ਸੀ ਪੰਜਾਬ ਦੀ ਹਰ ਜ਼ਿਲ੍ਹੇ ਵਿੱਚ, ਰੈਗੂਲਰ ਸਪਰੇਅ ਹੋ ਰਿਹਾ, ਠੀਕ ਹੈ, ਜਦੋਂ ਰੈਗੂਲਰ ਸਪਰੇਅ ਹੋ ਰਿਹਾ ਉੱਥੇ ਮੱਛਰ ਜਾ ਹੀ ਨਹੀਂ ਸਕਦਾ, ਮੱਛਰ ਜਾਏਗਾ ਤੇ ਅੰਡੇ ਨਹੀਂ ਦੇ ਸਕਦਾ, ਕਿਉਂਕਿ ਡੇਲੀ ਸਪਰੇਅ ਹੋ ਰਿਹਾ, ਡੇਲੀ ਹੋ ਰਿਹਾ, ਤੇ ਬਚਨ ਦੀ ਡੇਲੀ ਹੋ ਰਿਹਾ, ਹਾਲੀ ਡਾਇਰੈਕਸ਼ਨ ਬਾਹਰ ਨਹੀਂ ਸਪਰੇਅ ਹੋ ਰਿਹਾ, ਲੇਕਿਨ ਕਿਸੇ ਵੀ ਜੇਲ੍ਹ ਤੋਂ ਪਤਾ ਕਰ ਲਓ ਤੇ ਪਤਾ ਚੱਲੇਗਾ ਕਿ ਇਹਨਾਂ ਦੀ ਰੂਟੀਨ ਹੈ ਕਿ ਸਪਰੇਅ ਕਰ ਰਹੇ ਨੇ, ਠੀਕ, ਕਿਉਂਕਿ ਸਪਰੇਅ ਦੇ ਬਗੈਰ ਅਸੀਂ ਬਚ ਨਹੀਂ ਸਕਦੇ, ਅਗਰ ਡੈਂਗੀ ਹੋ ਗਿਆ ਤੇ ਫਿਰ ਇੱਕ ਨੂੰ ਨਹੀਂ ਹੋਏਗਾ, ਫਿਰ ਸੈਂਕੜਾ, ਫਿਰ ਸੈਂਕੜਾ, ਠੀਕ ਹੈ ਨਾ? ਅੱਛਾ, ਦੂਜੇ ਪਾਸੇ ਕੋਵਿਡ-19 ਜਦੋਂ ਆਇਆ ਤੁਸੀਂ ਦੇਖੋਗੇ ਕੋਵਿਡ-19 ਨੇ ਮੁਆਸ਼ਰੇ ਵਿੱਚ ਤਬਾਹੀ ਫੈਲਾ ਦਿੱਤੀ, ਬਿਲਕੁਲ, ਲੇਕਿਨ ਜੇਲ੍ਹਾਂ ਦੇ ਵਿੱਚ ਨਹੀਂ ਹੋਇਆ, ਜੇਲ੍ਹਾਂ ਵਿੱਚ ਇੱਕ ਕੇਸ ਆਇਆ, ਉਹ ਵੀ ਇਨਫੈਕਟਿਡ ਸੀ, ਇਟਲੀ ਤੋਂ ਟਰੈਵਲ ਕਰਕੇ ਆਇਆ ਦਾ ਸੀ, ਔਰ ਉਹਦੀ ਵਜ੍ਹਾ ਨਾਲ ਅੱਗੇ 3-4 ਬੰਦੇ ਜਿਹੜੇ ਨੇ, ਲੇਕਿਨ ਫੌਰੀ ਤੌਰ ਤੇ ਅਸੀਂ ਪੂਰੀ ਜੇਲ੍ਹਾਂ ਦਾ ਨਿਜ਼ਾਮ ਬਣਾਇਆ, 1296 ਅਸੀਂ ਸੈੱਲ ਜਿਹੜੇ ਨੇ ਸੈਪਰੇਟ ਕੀਤੇ, ਔਰ ਤਮਾਮ ਜਿਹੜੇ ਨਵੇਂ ਬੰਦੇ ਆਉਂਦੇ ਸੀ ਉਹਨਾਂ ਨੂੰ ਅਸੀਂ ਆਈਸੋਲੇਟ ਕਰਦੇ ਸੀ ਉਹਨਾਂ ਸੈੱਲਾਂ ਦੇ ਵਿੱਚ, ਔਰ ਆਫਟਰ ਅ ਸਰਟਨ ਪੀਰੀਅਡ ਉਹਨਾਂ ਨੂੰ ਦੂਜੇ ਲੋਕਾਂ ਵਿੱਚ ਸ਼ਿਫਟ ਕਰਦੇ ਸੀ, ਕੋਰਟ ਵਿੱਚ ਅਸੀਂ ਲੋਕਾਂ ਨੂੰ ਭੇਜਣਾ ਬੰਦ ਕਰਤਾ ਤਾਂ ਕਿ ਕੋਈ ਵੀ ਬੰਦਾ ਬਾਹਰ ਨਾ ਜਾਏ, ਸੋ ਜੇਲ੍ਹਾਂ ਨੂੰ ਪ੍ਰੈਕਟੀਕਲੀ ਅਸੀਂ ਸੀਲ ਕਰਤਾ ਕਿ ਨਾ ਕੋਈ ਅੰਦਰ ਆਏ ਔਰ ਨਾ ਕੋਈ ਬਾਹਰ ਜਾਏ, ਤੇ ਜਿਹਦੀ ਵਜ੍ਹਾ ਨਾਲ ਜੇਲ੍ਹਾਂ ਬਚੀਆਂ ਨੇ। ਸਟਾਫ ਦੀ ਗੱਲ, ਸਟਾਫ ਦੇ ਅਸੀਂ 2 ਹਿੱਸੇ ਬਣਾਤੇ, ਇੱਕ ਉਹ ਸਟਾਫ ਜਿਹੜਾ ਅੰਦਰ ਡਿਊਟੀ ਦਿੰਦਾ ਸੀ ਔਰ ਇੱਕ ਉਹ ਸਟਾਫ ਜਿਹੜਾ ਬਾਹਰ ਡਿਊਟੀ ਦਿੰਦਾ ਸੀ। ਜਿਹੜਾ ਬਾਹਰ ਡਿਊਟੀ ਦਿੰਦਾ ਸੀ ਉਹ ਆਪਣੇ ਘਰ ਜਾ ਸਕਦਾ ਸੀ, ਆਪਣੇ ਘਰਾਂ 'ਚ ਜਾਂ ਜਿੱਥੇ ਜਾਣਾ ਉਹਨੇ, ਜਿਹੜੇ ਅੰਦਰ ਦਿੱਤੇ ਸੀ ਡਿਊਟੀ ਉਹਨਾਂ ਦੀ ਮੂਵਮੈਂਟ ਵੀ ਅਸੀਂ ਮਹਿਦੂਦ ਕਰ ਦਿੱਤੀ ਕਿ ਉਹਨਾਂ ਨੂੰ ਵੀ ਪ੍ਰੈਕਟੀਕਲੀ ਅਸੀਂ ਕਨਫਾਈਨ ਕਰਤਾ ਇੰਟਰਵਿਊ ਸ਼ੈਡਸ, ਕਿਉਂਕਿ ਮੁਲਾਕਾਤਾਂ ਬੰਦ ਸਨ ਤੇ ਆਰਾਮ ਨਾਲ ਉੱਥੇ ਮੰਜੀ ਬਿਸਤਰਾ ਲਾ ਕੇ ਸੌਂਦੇ ਸੀ, ਉੱਥੇ ਉੱਠ ਕੇ ਜੇਲ੍ਹ ਵਿੱਚ ਚਲੇ ਜਾਂਦੇ ਸੀ, ਡਿਊਟੀ ਦੇ ਕੇ ਤੇ ਉੱਥੇ ਜਾ ਕੇ ਸੌਂਦੇ ਸੀ। ਤੇ ਮੈਂ ਐਪਰੀਸ਼ੀਏਟ ਕਰਾਂਗਾ ਆਪਣੇ ਜਵਾਨਾਂ ਨੂੰ ਜਿਨ੍ਹਾਂ ਨੇ ਬੜੀ ਕੁਰਬਾਨੀ ਦਿੱਤੀ ਔਰ ਕਮ ਅਜ ਕਮ 4-5 ਮਾਹ ਆਪ ਹੀ ਵੀ ਕਨਫਾਈਨ ਰਹੇ ਕਿ ਜੀ ਕੈਦੀ ਜਿਹੜੇ ਨੇ ਉਹਨਾਂ ਨੂੰ ਕੋਰੋਨਾ ਨਾ ਹੋਏ, ਕੋਵਿਡ-19 ਨਾ ਹੋਏ, ਔਰ ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ। ਅੱਛਾ, ਤੁਹਾਡੀ ਜਿਹੜੀ ਇਹ ਕੈਂਪ ਜੇਲ੍ਹ ਹੈ ਡਿਸਟ੍ਰਿਕਟ ਜੇਲ੍ਹ ਲਾਹੌਰ ਜਿਹੜੀ ਹੈ, ਉਹਦੇ ਨਾਲ ਹੀ ਨਾਲਾ ਜਾ ਰਿਹਾ, ਤਾਂ ਉਹ ਨਾਲੇ ਤੋਂ ਜਿਹੜਾ ਮੱਛਰ ਪੈਦਾ ਹੁੰਦਾ ਉਹ ਜੇਲ੍ਹ 'ਚ ਨਹੀਂ ਉੱਡ ਕੇ ਜਾਂਦਾ, ਉਹ ਨਾਲੇ ਨੂੰ ਕੋਈ ਕੀਤਾ ਇੰਤਜ਼ਾਮ ਉਹਦਾ? ਇੱਕ ਤਾਂ 18 ਫੁੱਟ ਉੱਚੀ ਦੀਵਾਰ ਹੈ, ਉਹ ਦਰੁਸਤ ਹੈ ਕਿ ਜਿਹੜਾ ਡੈਂਗੀ ਵਾਲਾ ਮੱਛਰ ਹੈ ਉਹ ਸਾਫ਼ ਪਾਣੀ ਜੀ ਸਾਫ਼ ਪਾਣੀ ਵਿੱਚ ਹੁੰਦਾ, ਔਰ ਦੂਸਰਾ 60 ਫੁੱਟ ਉੱਚਾ ਉੱਡ ਸਕਦਾ, ਬਿਲਕੁਲ,
ਲੇਕਿਨ ਜਦੋਂ ਅੰਦਰ ਮੁਸਲਸਲ ਸਵੇ ਹੋ ਰਿਹਾ ਸਪਰੇਅ ਹੋ ਰਿਹਾ ਤੇ ਦੀਵਾਰ ਦੇ ਬਾਹਰ ਤੇ ਹੋ ਸਕਦਾ ਅੰਦਰ ਤੇ ਨਹੀਂ ਮਿਲ ਜਾ ਸਕਦਾ। ਬਿਲਕੁਲ ਠੀਕ ਹੈ। ਅਸੀਂ ਇੱਕ ਬੜਾ ਪਿਆਰਾ ਖੂਬਸੂਰਤ ਗਾਣਾ ਸੁਣਦੇ ਹਾਂ ਪੰਜਾਬੀ ਦਾ ਤੇ ਉਸ ਤੋਂ ਬਾਅਦ ਗੱਲਾਂ ਦਾ ਸਿਲਸਿਲਾ ਜਾਰੀ ਰੱਖਾਂਗੇ ਤੇ ਉਹਦੇ ਨਾਲ ਨਾਲ ਅਸੀਂ ਇੱਕ ਹੋਰ ਕਿਉਂਕਿ ਮੇਰਾ ਸਾਹਿਬ ਅੱਜ ਸਾਡੇ ਨਾਲ ਨੇ ਆਈ ਜੀ ਜੇਲ੍ਹ ਖਾਨਾ ਯਾਦ ਨੇ ਤੇ ਜੇਲ੍ਹਾਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕੀ ਮਸਲੇ ਮਸਾਇਲ ਨੇ ਉਹ ਵੀ ਅਸੀਂ ਅੱਜ ਲਾਜ਼ਮੀ ਡਿਸਕਸ ਕਰਾਂਗੇ। ਸਾਡੇ ਕਾਬੂ ਆਏ ਨੇ ਤੁਸੀਂ ਪੂਰਾ ਪੂਰਾ ਫਾਇਦਾ ਚੁੱਕਾ। ਅੱਛਾ ਸਰ, ਜੇਲ੍ਹਾਂ ਦੇ ਮੁਲਾਜ਼ਮ ਜਿਹੜੇ ਨੇ ਉਹ ਜਿੰਨੀ ਤਨਖਾਹ ਲੈਂਦੇ ਨੇ ਉਹਦੇ ਵਿੱਚ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ? ਵੈਸੇ ਤੁਸੀਂ ਇੱਕ ਸਮਰੀ ਬਣਾ ਕੇ ਮੈਨੂੰ ਪਤਾ ਕੋਈ ਭੇਜੀ ਹੋਈ ਸੀ ਪਿਛਲੇ ਦਿਨਾਂ 'ਚ, ਉਹਦਾ ਕੀ ਬਣਿਆ? ਮੈਂ ਸੁਣਿਆ ਕਿ ਤੁਹਾਡਾ ਸਵਾਲ ਜਿਹੜਾ ਨਾ ਪੁਰਾਣਾ ਨਵਾਂ ਨਹੀਂ ਹੈ। ਬਾਕੀ ਮੈਨੂੰ ਵੀ ਇਹੀ ਲੱਗਦਾ ਸ਼ਾਇਦ ਤਨਖਾਹਾਂ ਵੱਧ ਗਈਆਂ, ਮੈਨੂੰ ਲੱਗਦਾ ਉਹਨਾਂ ਦੀਆਂ ਆਮ ਸਿਪਾਹੀਆਂ ਦੇ ਬਰਾਬਰ ਹੋ ਗਈਆਂ। ਦੇਖੋ ਸਾਡੇ ਸਿਪਾਹੀਆਂ ਤੇ ਇਸ਼ੂ ਸਾ ਨੰਬਰ 1 ਅਪਗ੍ਰੇਡੇਸ਼ਨ ਨਹੀਂ ਸੀ ਉਹਨਾਂ ਦੀ, ਠੀਕ ਹੈ, ਕਿ ਅਗਰ ਪੁਲਿਸ ਦਾ ਸਿਪਾਹੀ ਗ੍ਰੇਡ 7 ਵਿੱਚ ਸਾਡਾ 5ਵੇਂ ਵਿੱਚ ਸੀ, ਬਿਲਕੁਲ, ਉਹਨਾਂ ਦਾ ਹੈਡ ਕਾਂਸਟੇਬਲ ਅਗਰ 9ਵੇਂ ਵਿੱਚ ਸਾਡਾ 7ਵੇਂ ਵਿੱਚ, ਇਸੇ ਤਰ੍ਹਾਂ ਹੀ ਉਹਨਾਂ ਦਾ ਅਗਰ ਕੋਈ ਚੀਫ ਜਿਹੜਾ 11ਵੇਂ ਵਿੱਚ ਸਾਡਾ 9ਵੇਂ ਵਿੱਚ, ਸਹੀ, ਤੇ ਅਲਹਮਦੁਲਿਲਾ ਇਸ ਵਕਤ ਅਪਗ੍ਰੇਡੇਸ਼ਨ ਹੋ ਗਈ। ਅੱਛਾ, ਉਹ ਆਮ ਪੰਜਾਬ ਪੁਲਿਸ ਦੇ ਬਰਾਬਰ ਆ? ਦੁਬਾਰਾ ਗੱਲ ਕਰ ਲਵਾਂ, ਨੰਬਰ 1 ਅਪਗ੍ਰੇਡੇਸ਼ਨ ਐਟ ਪਾਰ ਵਿਦ ਪੰਜਾਬ ਪੁਲਿਸ ਹੈ, ਠੀਕ ਹੈ। ਨੰਬਰ 2 ਡਿਮਾਂਡ ਐ ਸੀ ਪੰਜਾਬ ਪੁਲਿਸ ਦੇ ਬਰਾਬਰ ਤਨਖਾਹਾਂ, ਬਿਲਕੁਲ, ਤੁਹਾਨੂੰ ਇਹ ਸੁਣ ਕੇ ਖੁਸ਼ੀ ਹੋਏਗੀ ਕਿ ਇਸ ਵਕਤ ਸਾਡੇ ਸਟਾਫ ਦੀਆਂ ਤਨਖਾਹਾਂ ਪੰਜਾਬ ਪੁਲਿਸ ਤੋਂ ਜ਼ਿਆਦਾ। ਵਾਹ, ਇਹ ਤਾਂ ਤੁਸੀਂ ਵੈਸੇ ਬੜਾ ਉਹਨਾਂ ਨਾਲ ਨੇਕੀ ਦਾ ਕੰਮ ਕੀਤਾ। ਇਹ ਉਹ ਕੰਮ ਹੈ ਕਿ ਜਿਹੜਾ ਪਾਕਿਸਤਾਨ ਦੀ ਤਾਰੀਖ ਅੱਜ ਤੱਕ ਨਹੀਂ ਹੋ ਸਕਿਆ, ਇਹ ਤੁਸੀਂ ਕਰ ਦਿੱਤਾ ਤਾਂ ਬੜਾ ਅੱਛਾ ਹੋ ਗਿਆ। ਉਹਨਾਂ ਦੀਆਂ ਦੁਆਵਾਂ ਤੁਹਾਡੇ ਨਾਲ ਰਹਿਣਗੀਆਂ। ਤੇ ਅੱਛਾ ਸਰ, ਜੇਲ੍ਹਾਂ ਦੇ ਵਿੱਚ ਰਹਿੰਦੇ ਹੋਏ ਜਿਹੜੇ ਕੈਦੀ ਨੇ ਉਹ ਪੈਰੋਲ ਤੇ ਅਗਰ ਰਿਹਾ ਹੋਣਾ ਚਾਹੁੰਦੇ ਨੇ, ਘਰ ਕੋਈ ਖੁਸ਼ੀ ਆ ਜਾਂਦੀ, ਕੋਈ ਪੌਤਗੀ, ਕੋਈ ਗਮੀ, ਕੋਈ ਇਸ ਤਰ੍ਹਾਂ ਦਾ ਕੋਈ ਚੱਕਰ ਹੋਵੇ, ਤੇ ਉਹ ਕੀ ਕਰਨ? ਫਿਰ ਉਹ ਕਿਹਨੂੰ ਦਰਖਾਸਤ ਦੇਣ? ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਨਹੀਂ, ਕੈਦੀਆਂ ਨੂੰ ਬਹੁਤਾ ਪਤਾ ਹੁੰਦਾ ਕਿਉਂਕਿ ਅੰਦਰ ਗੱਲ ਹੀ ਉਹੀ ਡਿਸਕਸ ਹੋ ਰਹੀ ਹੁੰਦੀ ਹੈ, ਲਿਹਾਜ਼ਾ ਜ਼ਾਹਿਰ ਹੈ ਕਿ ਉਹ ਵੈਲਫੇਅਰ ਜ਼ਿਆਦਾ ਹੁੰਦੇ ਨੇ। ਘਰਦਿਆਂ ਨੂੰ ਚਾਹੀਦਾ ਹੈ ਕਿ ਉਹ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਰਖਾਸਤ, ਡੀਸੀ ਨੂੰ ਦਰਖਾਸਤ, ਔਰ ਦੂਸਰੇ ਪਾਸੇ ਸੁਪਰੀਮ ਜੇਲ੍ਹ ਨੂੰ ਵੀ ਫੌਰੀ ਤੌਰ ਤੇ ਦਰਖਾਸਤ ਦੇਣ, ਕਿਉਂਕਿ ਡੀਸੀ ਸਾਹਿਬ ਅਲਟੀਮੇਟਲੀ ਸੁਪਰੀਮ ਜੇਲ੍ਹ ਕੋਲ ਰਿਪੋਰਟ ਤਲਬ ਕਰਦੇ ਨੇ, ਉਹਦੇ ਬਾਅਦ ਪੈਰੋਲ ਤੇ ਰਿਹਾਈ ਕਰਦੇ ਨੇ। ਤੇ ਲਵਾਇਕੀ ਨੂੰ ਚਾਹੀਦਾ ਕਿ ਫੌਰੀ ਤੌਰ ਤੇ ਦੋਨਾਂ ਸਾਈਡਾਂ ਦੇ ਦਰਖਾਸਤ ਦੇਣ, ਤਾਂ ਕਿ ਜਦੋਂ ਡੀਸੀ ਸਾਹਿਬ ਜਿਹੜੇ ਨੇ ਕਮੈਂਟਸ ਲੈਣ ਉਹਦੇ ਕੋਲ ਸੁਪਰੀਮ ਜੇਲ੍ਹ ਕੋਲ, ਤੇ ਸੁਪਰੀਮ ਜੇਲ੍ਹ ਨੂੰ ਪਤਾ ਹੋਏਗਾ ਹਾਂ ਫਲਾਂ ਹਵਾਲਾ ਤੀ ਜਾਂ ਕੈਦੀ ਦਾ ਫਲਾਂ ਕਰੀਬੀ ਅਜ਼ੀਜ਼ ਬਹੁਤ ਹੋ ਗਿਆ, ਤੇ ਪੈਰੋਲ ਤੇ ਅਸੀਂ ਰਿਕਮੈਂਡ ਕਰਦੇ। ਠੀਕ ਹੈ। ਅੱਛਾ ਸਰ, ਜੇਲ੍ਹਾਂ ਦੇ ਵਿੱਚ ਬੜੀਆਂ ਬੜੀਆਂ ਸ਼ਖਸੀਅਤਾਂ ਰਹੀਆਂ ਨੇ, ਆਸਫ ਅਲੀ ਜ਼ਰਦਾਰੀ ਸਾਹਿਬ ਰਹੇ ਨੇ, ਨਵਾਜ਼ ਸ਼ਰੀਫ ਵੀ ਰਹੇ, ਹਮਜ਼ਾ ਸਾਹਿਬ ਵੀ ਰਹੇ ਨੇ, ਕਾਫੀ ਸਾਰੇ ਰਹੇ ਨੇ। ਤੁਹਾਡੇ ਜੋ ਤੁਸੀਂ ਸੁਪਰੈਂਟ ਸੀ ਉਦੋਂ ਤੁਹਾਡੇ ਦੌਰ ਚ ਕੋਈ ਐਸਾ ਕੋਈ ਨਾਮਵਰ ਬੰਦਾ ਰਿਹਾ ਹੋਵੇ? ਮੇਰੇ ਸਾਰੇ ਹੀ ਰਹੇ ਨੇ ਜਿਨ੍ਹਾਂ ਦਾ ਨਾਮ, ਸਾਰੇ ਹੀ ਤੁਹਾਡੇ ਨਾਲ ਰਹੇ ਨੇ। ਤੇ ਜੇਲ੍ਹਾਂ ਚ ਕਹਿੰਦੇ ਨੇ ਇਹ ਜੇਲ੍ਹ ਜਿਹੜੀ ਉਹਨਾਂ ਵਾਸਤੇ ਉਹ ਹੁੰਦੀ ਹੈ, ਇਕਦਾਰ ਦੀ ਇੱਕ ਸੀੜੀ ਹੈ, ਇੱਕ ਜ਼ੀਨਾ ਹੈਗਾ, ਕੀ ਜੇਲ੍ਹ ਦੇ ਵਿੱਚ ਜਾ ਕੇ ਕੀ ਮਹਿਸੂਸ ਕਰਦੇ ਨੇ ਕਿ ਜਦੋਂ ਬਾਹਰ ਨਿਕਲਦੇ ਨੇ ਤੇ ਨਾਲ ਹੀ ਇਕਦਾਰ ਤੇ ਪਹੁੰਚ ਜਾਂਦੇ ਨੇ? ਮੇਰੇ ਖਿਆਲ ਕਿ ਮੈਂ ਇਹਦੇ ਬਾਰੇ ਜੇ ਕੋਈ ਕਮੈਂਟਸ ਨਹੀਂ ਦੇ ਸਕਦਾ। ਜੇਲ੍ਹ ਤੇ ਬਾਹਰ ਜੇਲ੍ਹ ਹੈ, ਜੇਲ੍ਹ ਤੇ ਬਾਹਰ ਜੇਲ੍ਹ ਹੈ। ਅਗਰ ਜੇਲ੍ਹ ਵਿੱਚ ਰੱਖ ਕੇ ਸੋਨੇ ਦੇ ਨਵਾਲੇ ਵੀ ਖਰਾਓ ਤੇ ਉਹ ਆਜ਼ਾਦੀ ਦਾ ਡਿਬਲ ਬਦਲ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਅਗਰ ਐਸਾ ਹੁੰਦਾ ਤੇ ਜਿਤਨੇ ਉਮਰਾਹ ਨੇ ਉਹ ਜੇਲ੍ਹ ਵਿੱਚ ਰਹਿਣਾ ਪਸੰਦ ਕਰਦੇ ਕਿ ਜੀ ਆਰਾਮ ਦੇ ਨਾਲ ਜੇਲ੍ਹ ਵਿੱਚ ਪੈ ਰਹੇ ਹਾਂ, ਕੀ ਲੋੜ ਹੈ ਬਾਹਰ ਜਾਣ ਦੀ? ਸੋ ਜੇਲ੍ਹ ਜਿਹੜੀ ਹੈ ਆਜ਼ਾਦੀ ਦਾ ਲੇਬਲ ਬਦਲ ਨਹੀਂ ਹੈ, ਜੋ ਰਾਹਤ ਸਕੂਨ ਤੁਹਾਨੂੰ ਆਪਣੇ ਬੈੱਡ ਤੇ ਆਪਣੇ ਬੈੱਡ ਤੇ ਆ ਸਕਦੀ, ਜੇਲ੍ਹ ਦੇ ਵਿੱਚ ਜੋ ਮਰਜ਼ੀ ਕਰ ਲਓ, ਇਸੇ ਤਰ੍ਹਾਂ ਹੀ ਜੇਲ੍ਹ 'ਚ ਬਾਕੀ ਨਹੀਂ ਆ ਸਕਦੀ। ਤੇ ਤੁਸੀਂ ਬਤੌਰ ਸੁਪਰਡੈਂਟ ਕਿੰਨੀਆਂ ਜੇਲ੍ਹਾਂ 'ਚ ਰਹੇ ਜੀ? ਵਾਪਸ ਗੱਲ ਨੂੰ ਮੈਂ ਲਿਆ ਜੀ ਰਾਜਨਪੁਰ, ਰਾਜਨਪੁਰ ਠੀਕ ਹੈ, ਮੁਜ਼ੱਫਰਗੜ੍ਹ ਸਹੀ, ਬਹਾਵਲਪੁਰ ਸਹੀ, ਡਿਸਟ੍ਰਿਕਟ ਜੇਲ੍ਹ ਲਾਹੌਰ, ਅੱਛਾ, ਡਿਸਟ੍ਰਿਕਟ ਜੇਲ੍ਹ ਫੈਸਲਾਬਾਦ, ਸੈਂਟਰਲ ਜੇਲ੍ਹ ਗੁਜਰਾਂਵਾਲਾ ਔਰ ਸੈਂਟਰਲ ਜੇਲ੍ਹ ਰਾਵਲਪਿੰਡੀ, ਤਕਰੀਬਨ ਅੱਧੀ ਤੋਂ ਜ਼ਿਆਦਾ ਜੇਲ੍ਹਾਂ ਤੁਸੀਂ ਕਰ ਲਈਆਂ, ਯਾਨੀ ਤਕਰੀਬਨ 8 ਜੇਲ੍ਹਾਂ ਬਣਦੀਆਂ ਨੇ ਅਗਰ ਪਿੰਡੀ ਨੂੰ ਦੋ ਵਾਰੀ ਕਾਊਂਟ ਕਰੋਗੇ, ਕਿਉਂਕਿ ਦੋ ਵਾਰੀ ਰਿਹਾ ਮੈਂ, ਤੇ ਫਿਰ 8 ਬਣ ਜਾਂਦੀ ਅਦਰਵਾਇਜ਼ 7 ਬਣ ਜਾਂਦੀ। ਅੱਛਾ ਸਰ, ਜੇਲ੍ਹ ਮੈਂ ਉਹ ਜਿਹੜੀ ਇੱਕ ਸ਼ੁਰੂ 'ਚ ਗੱਲ ਕੀਤੀ ਸੀ ਕਿ ਜੇਲ੍ਹ ਦੇ ਅੰਦਰ ਜਾ ਕੇ ਵੱਡੇ ਤੋਂ ਵੱਡਾ ਬਦਮਾਸ਼ ਵੀ ਸਿੱਧਾ ਹੋ ਜਾਂਦਾ, ਉਹਨੂੰ ਕਿਹੜਾ ਤਰੀਕਾ ਤੁਸੀਂ ਇਸਤੇਮਾਲ ਕਰਦੇ ਹੋ? ਬਾਹਰ ਪੂਰਾ ਮਹੱਲਾ, ਪੂਰਾ ਇਲਾਕਾ, ਪੂਰਾ ਅਗਰ ਲਾਹੌਰ ਦੇ ਵੀ ਤੁਸੀਂ ਦੇਖ ਲਓ ਵੱਡੇ ਵੱਡੇ ਨਾਮੀ ਗਰਾਮੀ ਬਦਮਾਸ਼ ਨੇ, ਉਹ ਜਦੋਂ ਜੇਲ੍ਹ 'ਚ ਜਾਂਦੇ ਨੇ ਤੇ ਬੰਦੇ ਦੇ ਪੁੱਤਰ ਬਣ ਜਾਂਦੇ ਨੇ? ਦੇਖੋ ਮੈਂ ਤੁਹਾਨੂੰ ਬਿਲਕੁਲ ਸਹੀ ਜਵਾਬ ਦਿੱਤਾ ਸੀ ਪਹਿਲੇ ਕਿ ਜਿਤਨਾ ਨਾਮਵਰ ਆਦਮੀ ਹੁੰਦਾ ਬਾਹਰ, ਉਹ ਡਰ ਹੁੰਦਾ ਉਹਦੇ ਅੰਦਰ, ਕੋਈ ਡਰ ਨਹੀਂ, ਉਹਨੂੰ ਆਪਣੀ ਇੱਜ਼ਤ ਦਾ ਖੌਫ ਹੁੰਦਾ ਕਿ ਮੈਂ ਕੋਈ ਐਸੀ ਹਰਕਤ ਨਾ ਕਰਾਂ ਕਿ ਮੇਰੀ ਬੇਇੱਜ਼ਤੀ ਹੋਏ ਔਰ ਮੁਆਸ਼ਰੇ ਵਿੱਚ ਬੈਡ ਨੇਮ ਹੋਏ, ਤੇ ਲਿਹਾਜ਼ਾ ਉਹ ਕਦੀ ਵੀ ਜੇਲ੍ਹ ਵਿੱਚ ਕੋਈ ਗਲਤ ਕੰਮ ਨਹੀਂ ਕਰਦਾ। ਅਗਰ ਕੋਈ ਕਰਦਾ ਤਾਂ ਉਹਨੂੰ ਕੋਈ ਸਜ਼ਾ ਦਿੱਤੀ ਜਾਂਦੀ ਉੱਥੇ? ਜੀ, ਡੈਫੀਨੇਟਲੀ ਸਜ਼ਾ ਦਿੱਤੀ ਜਾਏਗੀ ਅਗਰ ਕੋਈ ਕਰੇਗਾ, ਲੇਕਿਨ ਮੇਰੀ ਪ੍ਰੈਕਟੀਕਲ ਲਾਈਫ ਵਿੱਚ ਕੋਈ ਐਸਾ ਬੰਦਾ ਨਹੀਂ ਹੈ ਜਿਹਦਾ ਬਾਹਰ ਨਾ ਹੋਏ ਔਰ ਉਹਨੇ ਜੇਲ੍ਹ ਵਿੱਚ ਆ ਕੇ ਵਾਇਲੇਸ਼ਨ ਕੀਤੀ।
ਅੱਛਾ ਸਰ, ਕਹਿੰਦੇ ਨੇ ਸਫਾਈ ਨਿਸਫ ਇਮਾਨ ਹੈ, ਅੱਧਾ ਇਮਾਨ ਹੈ, ਤੇ ਤੁਸੀਂ ਜੇਲ੍ਹਾਂ ਦੇ ਵਿੱਚ ਸਫਾਈ ਦਾ ਜਿਹੜਾ ਇੰਤਜ਼ਾਮ ਬੜਾ ਅੱਛਾ ਰੱਖਿਆ ਹੋਇਆ, ਉਹਦੇ ਵਿੱਚ ਇੱਕ ਗਿਲਾ ਇਹ ਸੁਣਨ ਨੂੰ ਮਿਲਦਾ ਕਿ ਜਿਹੜਾ ਬੰਦਾ ਨਵਾਂ ਜਾਂਦਾ, ਜਿਹਦੇ ਕੋਲ ਸਿਫਾਰਿਸ਼ ਨਹੀਂ ਹੁੰਦੀ, ਜਿਹਦੇ ਕੋਲ ਪੈਸਾ ਨਹੀਂ ਹੁੰਦਾ, ਉਹਨੂੰ ਸਫਾਈਆਂ ਤੇ ਲਾ ਦਿੰਦੇ ਹੋ, ਤੇ ਜਿਹਦੇ ਕੋਲ ਸਿਫਾਰਿਸ਼ ਹੁੰਦੀ ਹੈ ਜਾਂ ਕੋਈ ਪੈਸਾ ਦੇਣ ਵਾਲਾ ਹੁੰਦਾ ਉਹ ਆਰਾਮ ਨਾਲ ਬੈਠਾ ਹੁੰਦਾ, ਇਹ ਚ ਕਿੰਨੀ ਹਕੀਕਤ? ਦੇਖੋ ਬੈਰੂਜ਼ ਜਿਹੜਾ ਹੈ ਨਾ, ਸਫਾਈ ਜਿਹੜੀ ਹੈ ਤਮਾਮ ਹਵਾਲਾਤ ਨੇ ਆਪਣੀ ਜਗ੍ਹਾ ਦੀ ਆਪਣੀ ਸਹੀ, ਇਟ ਇਜ਼ ਗਿਵਨ ਇਨ ਦਾ ਰੂਲ, ਠੀਕ ਹੈ ਨਾ, ਤੇ ਸਾਰੇ ਤੇ ਡੈਫੀਨੇਟਲੀ ਨਹੀਂ ਕਰਦੇ, ਤੇ ਜਿਹੜੇ ਬਾਹਰੋਂ ਜਾਂਦੇ ਨੇ ਨਵੇਂ ਉਹਨਾਂ ਕੋਲੋਂ ਫਿਰ ਦੋ ਤਿੰਨ ਦਿਨ ਜੇਲ੍ਹ ਵਾਲੇ ਸਫਾਈ ਕਰਾਉਂਦੇ ਨੇ, ਔਰ ਇਹ ਇੱਕ ਰੈਗੂਲਰ ਫਿਲਮਨਾ ਬਣਿਆ ਰਹਿੰਦਾ, ਔਰ ਇਹੀ ਵਜ੍ਹਾ ਹੈ ਕਿ ਜੇਲ੍ਹਾਂ ਜਿਹੜੀਆਂ ਨੇ ਬਿਲਕੁਲ ਤੁਹਾਨੂੰ ਸਾਫ਼ ਨਜ਼ਰ ਆਉਂਦੇ, ਬਿਲਕੁਲ ਇਸ ਤਰ੍ਹਾਂ ਹੀ ਹੈ। ਜੇਲ੍ਹ ਦੇ ਵਿੱਚੋਂ ਇੱਕ ਬੰਦਾ ਜਾਂਦਾ ਬਾਹਰ, ਉਹ ਬਾਹਰ ਜਾ ਕੇ ਫਿਰ ਛੋਟਾ ਮੋਟਾ ਕ੍ਰਾਈਮ ਕਰਦਾ, ਫਿਰ ਜੇਲ੍ਹ 'ਚ ਆ ਜਾਂਦਾ। ਮੈਂ ਇੱਕ ਦੋ ਐਸੇ ਬੰਦਿਆਂ ਨੂੰ ਜਾਣਨਾ ਹੈ, ਉਹ ਕਹਿੰਦੇ ਨੇ ਕਿ ਸਾਨੂੰ ਬਾਹਰ ਰੋਟੀ ਕਮਾਉਣੀ ਮੁਸ਼ਕਲ ਹੋਈ, ਜੇਲ੍ਹ ਦੇ ਵਿੱਚ ਰੋਟੀ ਲੱਭ ਜਾਂਦੀ ਹੈ। ਜੀ ਬਦਕਿਸਮਤੀ ਹੈ ਸਾਡੇ ਮੁਆਸ਼ਰੇ ਦੀ ਕਿ ਬਾਹਰ ਜਿਹੜਾ ਵਾਕਈ ਇਸ ਵਕਤ ਬੇਰੁਜ਼ਗਾਰੀ ਇੰਤਹਾ ਤੇ ਹੈ, ਲੋਡ ਸ਼ੈਡਿੰਗ ਦੇ ਐਸੇ ਮਸਾਇਲ ਨੇ ਕਿ ਲੋਕ ਫਿਰ ਚਾਹੁੰਦੇ ਨੇ, ਸਪੈਸ਼ਲੀ ਜ਼ਈਫ ਆਦਮੀ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ, ਉਹ ਜੇਲ੍ਹਾਂ ਵਿੱਚ ਰਹਿਣਾ ਪਸੰਦ ਕਰ ਰਹੇ ਨੇ ਇਸ ਵਕਤ, ਕਿ ਬਾਹਰ ਜਿਹੜਾ ਹੈ ਉਹਨਾਂ ਨੂੰ ਕੋਈ ਲੁੱਕ ਆਫਟਰ ਕਰਨ ਵਾਲਾ, ਅੰਦਰ ਉਹਨਾਂ ਨੂੰ ਲੁੱਕ ਆਫਟਰ ਕਰਨ ਵਾਲੇ ਵੀ ਹੁੰਦੇ ਨੇ, ਹੋਸਪਿਟਲ ਵੀ ਹੁੰਦਾ, ਦਵਾਈ ਫ੍ਰੀ ਮਿਲਦੀ ਹੈ, ਰੋਟੀ ਫ੍ਰੀ ਮਿਲਦੀ ਹੈ, ਲੋਡ ਸ਼ੈਡਿੰਗ ਕੋਈ ਨਹੀਂ ਹੈ, ਫਿਲਟਰਡ ਵਾਟਰ ਮਿਲਦਾ, ਤੇ ਫਿਰ ਉਹ ਕਹਿੰਦੇ ਨੇ ਕਿ ਜੀ ਸਾਡੇ ਵਾਸਤੇ ਜੇਲ੍ਹ ਬਿਹਤਰ ਹੈ। ਬਾਕੀ ਜ਼ਬਰਦਸਤ ਹੈ, ਮੈਂ ਸਮਝਦਾ ਕਿ ਇਹ ਬਦਕਿਸਮਤੀ ਹੈ ਸਾਡੀ ਕਿ ਲੋਕ ਸਾਡਾ ਮੁਆਸ਼ਰਾ ਅਸਲ 'ਚ ਉਹਨਾਂ ਨੂੰ ਕਬੂਲ ਨਹੀਂ ਕਰਨਾ ਚਾਹੁੰਦਾ ਸਰ। ਦੂਸਰੇ ਜੇਲ੍ਹਾਂ ਦੇ ਵਿੱਚ ਤੁਸੀਂ ਹੁਣੇ ਗੱਲ ਕੀਤੀ ਫਿਲਟਰੇਸ਼ਨ ਪਲਾਂਟ ਜਿਹੜੇ ਚੱਲ ਰਹੇ ਨੇ, ਇਸ ਟਾਈਮ ਮੇਰੇ ਖਿਆਲ ਸਾਰੀਆਂ ਜੇਲ੍ਹਾਂ 'ਚ ਤੁਸੀਂ ਲਵਾ ਦਿੱਤੇ ਨੇ ਜੀ, ਸਾਰੀ ਜੇਲ੍ਹਾਂ 'ਚ ਜਿਹੜਾ ਸਾਫ਼ ਪਾਣੀ ਉਹ ਮਿਲਦਾ ਪਿਆ। ਤੇ ਹੁਣ ਪਹਿਲੇ ਤਾਂ ਹੁੰਦਾ ਸੀ ਨਾ ਕਿ ਹੈਪਾਟਾਈਟਿਸ ਦੀਆਂ ਬੜੀਆਂ ਸ਼ਿਕਾਇਤਾਂ ਆਉਂਦੀਆਂ ਸੀ ਇਹ ਦੂਸਰਾ ਪਾਣੀ ਪੀਣ ਨਾਲ, ਹੁਣ ਫਿਲਟਰੇਸ਼ਨ ਪਲਾਂਟ ਦੇ ਨਾਲ ਇਹ ਜਿਹੜੀਆਂ ਹੈਪਾਟਾਈਟਿਸ ਦੀ ਬਿਮਾਰੀਆਂ ਤਕਰੀਬਨ ਮੇਰਾ ਖਿਆਲ ਖਤਮ ਹੋ ਗਈਆਂ। ਹੁਣ ਮੈਂ ਨਹੀਂ ਕਦੇ ਸੁਣਿਆ, ਤੁਸੀਂ ਅਰਸਾ ਦਰਾਜ਼ ਤੋਂ ਨਹੀਂ ਸੁਣਿਆ ਹੋਏਗਾ ਹੁਣ ਕਿ ਜੀ ਜੇਲ੍ਹ ਮੇਂ ਗੰਦਾ ਪਾਣੀ ਪੀਣ, ਨਹੀਂ ਮੈਂ ਉਹੀ ਕਹਿ ਰਿਹਾ ਜੇਲ੍ਹ ਵਿੱਚ ਹਰ ਜੇਲ੍ਹ ਦੇ ਵਾਟਰ ਫਿਲਟਰੇਸ਼ਨ ਪਾਉਣ ਲੱਗ ਗਏ ਨੇ, ਔਰ ਸੈਂਟਰਲਾਈਜ਼ ਸਿਸਟਮ ਹੈ ਕਿ ਹਰ ਬੈਰਕ ਦੇ ਵਿੱਚ ਅਵੇਲੇਬਲ ਹੈ, ਕੁਕਿੰਗ ਵਾਸਤੇ ਫਿਲਟਰਡ ਵਾਟਰ ਇਸਤੇਮਾਲ ਹੋ ਰਿਹਾ, ਜਿਹੜੀਆਂ ਚੀਜ਼ਾਂ ਮਸਲਨ ਦਾਲਾਂ ਨੇ ਜਾਂ ਕੁਕਿੰਗ ਆਇਲ ਹੈ, ਹਰ ਚੀਜ਼ ਦੀ ਬਾਕਾਇਦਾ ਲੈਬ ਹੁੰਦੀ ਹੈ, ਲੈਬ ਪਾਸ ਕਰਦੀ ਹੈ ਤੇ ਫਿਰ ਉਹ ਪੱਕਦਾ, ਤੇ ਸਫਾਈ ਵੱਲ ਤੇ ਬਹੁਤ ਜ਼ਿਆਦਾ ਖਿਆਲ ਰੱਖਿਆ ਜਾਂਦਾ, ਚਾਹੇ ਉਹ ਆਮ ਜਗ੍ਹਾ ਦੀ ਸਫਾਈ ਹੈ ਜਾਂ ਖੁਰਾਕ ਦੀ ਸਫਾਈ ਹੈ ਜਾਂ ਜਿਸਮਾਨੀ ਸਫਾਈ ਹੈ। ਹੁਣ ਦੇਖੋ ਨਾ ਗੌਰਮੈਂਟ ਜਿਹੜੀ ਹੈ ਲਾਂਡਰੀਜ਼ ਲਗਾ ਰਹੀ ਹੈ, ਲਾਂਡਰੀ ਲਗਾਉਣ ਦਾ ਮਕਸਦ ਹੀ ਹੈ ਕਿ ਜਿਹੜੇ ਸਾਡੇ ਕੰਬਲ ਵਗੈਰਾ ਨੇ, ਕੱਪੜੇ ਨੇ ਜਾਂ ਹੋਰ ਇਹੋ ਜਿਹੀਆਂ ਚਾਦਰਾਂ ਨੇ ਉਹ ਉੱਥੇ ਵਾਸ਼ ਹੋਣ, ਔਰ ਕਿਸੇ ਤਰ੍ਹਾਂ ਦੀ ਬਿਮਾਰੀ ਉੱਥੇ ਨਾ ਫੈਲੇ, ਸੋ ਗੌਰਮੈਂਟ ਦੀ ਸਪੈਸ਼ਲ ਤਵੱਜੋ ਹੈ। ਅੱਛਾ ਸਰ, ਤੁਸੀਂ ਬਾਹਰ ਦੀਆਂ ਜੇਲ੍ਹਾਂ ਵੀ ਵਿਜ਼ਿਟ ਕੀਤੀਆਂ ਹੋਈਆਂ, ਜਿਹੜੇ ਸਾਡੇ ਇੱਥੋਂ ਦੇ DIG ਜਾਂ ਸੁਬਰਨ ਸਾਹਿਬਾਨ ਨੇ, ਇਹਨਾਂ ਨੂੰ ਤੁਸੀਂ ਬਾਹਰ ਭਿਜਵਾਉਂਦੇ ਹੋ ਉੱਥੋਂ ਦੀਆਂ ਜੇਲ੍ਹਾਂ ਵਿਜ਼ਿਟ ਕਰਨ, ਉੱਥੇ ਟ੍ਰੇਨਿੰਗ ਕਰਨ, ਉੱਥੋਂ ਸਿੱਖ ਕੇ ਕੁਝ ਵਾਪਸ ਆਉਣ? ਸਾਡੇ ਤਕਰੀਬਨ 100 ਅਫੀਸਰ ਜਿਹੜੇ ਨੇ ਬਾਹਰੋਂ ਪੜ੍ਹ ਕੇ ਆਏ ਨੇ, ਸਿੱਖ ਕੇ ਆਏ ਨੇ, ਬਾਹਰ ਦੀਆਂ ਜੇਲ੍ਹਾਂ ਨੂੰ ਵਿਜ਼ਿਟ ਕਰਕੇ ਆਏ ਨੇ, ਸਾਡਾ ਮੇਲ ਸਟਾਫ ਵੀ ਔਰ ਫੀਮੇਲ ਸਟਾਫ ਵੀ ਦੋਵੇਂ ਜਾ ਰਹੇ ਨੇ, ਔਰ ਇਸ ਵਕਤ ਵੀ ਸਾਡਾ ਇੱਕ ਡੈਲੀਗੇਸ਼ਨ ਅਮੈਰੀਕਾ ਗਿਆ ਹੈ ਜਿਹੜੇ ਉੱਥੇ ਕੋਲੋਰਾਡੋ ਵਿੱਚ ਟ੍ਰੇਨਿੰਗ ਹਾਸਲ ਕਰ ਰਹੇ ਨੇ, ਪੂਰੇ ਪਾਕਿਸਤਾਨ ਤੋਂ ਗਏ ਨੇ, 6 ਸਾਡੇ ਅਫੀਸਰ ਗਏ ਨੇ ਜਿਹਨਾਂ 'ਚ 4 ਮੇਲ ਨੇ ਔਰ 2 ਫੀਮੇਲ ਅਫੀਸਰ, ਪੰਜਾਬ 'ਚੋਂ 6 ਜੀ ਜੀ ਪੰਜਾਬ 'ਚੋਂ, ਔਰ ਟੋਟਲ 18 ਗਏ ਨੇ ਪੂਰੇ ਪਾਕਿਸਤਾਨ, 2 ਹਫ਼ਤੇ ਦਾ ਕੋਰਸ ਹੈ, ਔਰ ਡੈਫੀਨੇਟਲੀ ਬਹੁਤ ਜ਼ਿਆਦਾ ਫਰਕ ਪੈਂਦਾ ਕਿ ਜਦੋਂ 100 ਅਫਰਾਦ ਉੱਥੋਂ ਟ੍ਰੇਨਿੰਗ ਕਰਕੇ ਆਏ, ਹਰ ਇੱਕ ਦਾ ਕੁਛ ਥੋੜ੍ਹਾ ਥੋੜ੍ਹਾ ਕੰਟਰੀਬਿਊਸ਼ਨ ਹੋਇਆ ਜਿਹਦੀ ਵਜ੍ਹਾ ਨਾਲ ਅੱਜ ਤੁਸੀਂ ਇੰਪਰੂਵਡ ਸ਼ਕਲ ਦੇਖਦੇ ਹੋ, ਅੱਜ ਤੁਹਾਡੇ ਸਾਹਮਣੇ ਪੂਰਾ ਅਸੀਂ PMI ਸਿਸਟਮ ਲਗਾ ਦਿੱਤਾ ਕਿ ਹਰ ਕੈਦੀ ਦਾ ਡਾਟਾ ਜਿਹੜਾ ਸਾਡੇ ਕੋਲ ਮੌਜੂਦ ਹੈ, ਅਸੀਂ ਪੂਰੇ ਸਟਾਫ ਦਾ ਡਾਟਾ ਜਿਹੜਾ ਉਹ ਫੀਡ ਕਰਤਾ ਹੈ ਕਿ ਪੂਰੇ ਸਟਾਫ ਦਾ ਡਾਟਾ ਮੌਜੂਦ ਹੈ, ਫਿਰ ਪੰਜਾਬ ਭਰ ਦੀਆਂ ਜੇਲ੍ਹਾਂ ਵਿੱਚ ਕੈਮਰੇ ਲਗਾ ਦਿੱਤੇ ਨੇ, ਸੈਂਟਰਲਾਈਜ਼ ਕੰਟਰੋਲ ਸਿਸਟਮ ਬਣਾ ਦਿੱਤਾ ਹੈ, ਸੈਂਟਰਲਾਈਜ਼ ਕੰਪਲੇਂਟ ਮੈਕਾਨਿਜ਼ਮ ਬਣਾ ਦਿੱਤਾ ਹੈ, PCO ਬਣਾ ਦਿੱਤੇ ਨੇ, ਫਿਰ ਕੈਸ਼ ਮੈਨੇਜਮੈਂਟ ਵਾਲੇ ਅਸੀਂ ਜਾ ਰਹੇ ਹਾਂ, ਫਿਰ LCDs ਮੈਂ ਦੱਸਣਾ ਭੁੱਲ ਗਿਆ ਸੀ ਕਿ ਹਰ ਜੇਲ੍ਹ ਵਿੱਚ ਅਸੀਂ LCDs ਦਿੱਤੀਆਂ ਨੇ ਔਰ ਚੈਨਲ ਦਿੱਤੇ ਨੇ ਵਿਸ਼ਵਾਸ ਕੇ ਲੋਕੀ ਇਸ ਵਿੱਚ ਚੈਨਲ ਬਾਅਦ ਜਗ੍ਹਾ ਤੇ ਪੂਰੇ ਬਾਅਦ ਜਗ੍ਹਾ ਤੇ ਫਿਲਟਰ, ਔਰ ਉਹਦੇ ਸਪੋਰਟਸ ਚੈਨਲ ਵੀ ਹੈ ਨੇ, ਨਿਊਜ਼ ਚੈਨਲ ਨੇ, ਐਂਟਰਟੇਨਮੈਂਟ ਚੈਨਲ ਨੇ, ਔਰ ਫਿਰ ਅਸੀਂ USP ਦੇ ਨਾਲ ਸੈਂਟਰਲਾਈਜ਼ਡ ਅਗਰ ਕੋਈ ਡਿਮਾਂਡ ਕਰੇ ਕਦੀ, ਯਾਨੀ ਓਵਰਆਲ ਡਿਮਾਂਡ ਆ ਜਾਂਦੀ ਹੈ ਜੀ ਸਾਨੂੰ ਫਿਰ ਫਲਾਂ ਚੈਨਲ ਸਾਨੂੰ ਦੇਖਣਾ ਹੈ, ਸਾਨੂੰ ਨਹੀਂ ਫਲਾਂ ਫਿਲਮ ਦੇਖਣੀ ਹੈ, ਉਹ ਵੀ ਅਸੀਂ ਬਾਅਦ ਜੇਲ੍ਹਾਂ ਦੇ ਉੱਤੇ ਇੰਤਜ਼ਾਮ, ਜ਼ਬਰਦਸਤ, ਤੇ ਲਿਹਾਜ਼ਾ ਤੁਸੀਂ ਦੇਖਿਆ ਹੋਏਗਾ ਅਰਸੇ ਦਰਾਜ਼ ਤੋਂ ਕਿ ਜੇਲ੍ਹਾਂ ਦੇ ਵਿੱਚੋਂ ਵਾਇਲੇਸ਼ਨ ਦੀਆਂ ਖਬਰਾਂ ਨਹੀਂ ਆ ਰਹੀਆਂ, ਲੜਾਈ ਝਗੜੇ ਦੀ ਖਬਰ ਨਹੀਂ ਆ ਰਹੀ, ਇਹ ਵਾਕਈ ਮੈਂ ਵੀ ਹੈਰਾਨ ਸੀ ਕਿ ਇਹ ਕਿਉਂ ਇਹ ਰੁਕਿਆ ਹੋਇਆ, ਤੇ ਤਕੀਆਂ ਦੀ ਅਸੀਂ ਇਜਾਜ਼ਤ ਦਿੱਤੀ ਹੈ,
میٹرس رکھا دی جا اسی اجازت دیتی ہے ٹھیک ہے بے شمار اسی فیسلٹی دیتی ہیں نے تے لہذا قیدیوں نو چونکہ پرابلم کوئی نہیں ہے تے لہذا پرابلم واقعی ختم کرتے نے تسی سارے پرابلم ختم کرتے ہو نے لہذا تسی دیکھ دیو کہ وائلیشن بھی کوئی نہیں قیدیوں نے بڑا اچھا رسپونڈ کیتا ہے تے جیلاں دی صورتحال اج اسی بڑے خوبصورت انداز ڈسکس کر لی سانو اے پتہ چل گیا کہ جیلاں دے وچ قیدی جڑے کیوں نہیں لڑدے انہاں نو کیونکہ مرضی دیاں فلماں دیکھن نو ملدیاں نے مرضی دے گانے سننے نو ملدے نے تے کیبل دیکھدے نے اچھا سر جڑا تسی کیبل دا اوتے ٹی وی لگایا او خاص جگہ تے لگایا جی ہر بیرک دے وچ لگا دتا ٹی وی تقریباً ہر بیرک اور پہلے 21 انچ تو زیادہ ٹی وی نہیں سی الاؤڈ ٹھیک ہے ہن اسی 55 انچ دیاں ایل سی ڈیز لگاتے ہیں اچھا تے موجاں ہو گئی سر اوتھے جیل چوں کنے باہر آلا تسی دسو انیاں سہولتاں دے رہے ساؤنڈ سسٹم لگاتے ہیں اور ہر جیل وچ نہیں لگے بعض جیلاں ساڈیاں مکمل ہو گئی نے بعض علی مکمل ہو رہی ہیں کیونکہ لمبا کام ہے اور بہت قیمتی کام ہے اسی کیبل نیٹ ورک ہر جیل وچ پہنچاتا ہے ہن ایل سی جیڑیاں نے وہ لگ رہی ہیں بعض جیلاں مکمل ہو گئی نے جس طرح ساڈی کوٹ لکھپت جیل ہے یا جیڑی کیمپ جیل ہے یا بہاول پور جیل ہے اس طرح کافی جیلاں نے جیڑیاں مکمل ہو چکی ہیں اور بعض نے جتھے علی کام ہو رہا ہے ٹھیک ہے تو میں سمجھتا ہوں بڑا اچھا کام ہے جیلوں کے وچ تسی انیاں جو سہولتاں دے دتیاں تو واقعی اتھوں کسے دا آن نوں دل نہیں کردا تو پہلے مینوں اس طرح بندے ملدے نے جڑے کہندے نے کہ اسی جیل چ گئے ہاں اتھے سانوں روٹی پانی سارا کچھ ملدا تو ہن جدوں فلماں وی دیکھن نوں ملن گیاں تو فری دے وچ تے سارا کچھ اتھے رہنا انہاں نے اے سر بڑا اچھا ویسے تہاڈی کاوش میں سمجھدا کہ بہت اچھے کام نے جڑے تسی کیتے نے خاص کر پانی والے ہے اس تو بعد کیبل والا کام اس تو بعد قیدیاں دی جڑی او ملاقات انہاں دے خاندان دے نال اس تو بعد تسی جڑا سب تو بڑا جڑا کام کیتا وہ اپنے ملازماں دا جڑا او سٹیٹس جڑا نا او عام پولیس دے برابر کر دیتا جیہدی او اسا دراز تو خواہش مند سی تے انہاں دے بڑے وڈے مطالبیاں جو اے ایک وڈا مطالبہ سی جی الحمدللہ 70 سال دے بعد اے مطالبہ جڑا نا ہاں جی او میں کہندا کہ سب تو وڈا تے پرانا مطالبہ سی کریڈٹ گوز ٹو دا گورنمنٹ آف پنجاب میں شکر گزار ہاں گورنمنٹ آف پنجاب دا کہ جنہوں نے ملازمین دی اس تکلیف نو فیل کیتا اور پھر انہوں نے انہاں دے مسائل بس ایدے واسطے تسی سمری بنا کے بھیجی تو انہوں نے سارا کچھ کیتا دے علاوہ جیل ریفارم کمیٹی سی جی جی ادے علاوہ سی ایم صاحب نے ایک اور بڑی مہربانی کیتی ہے کہ ساڈی خواتین جڑے افیسر سن اور ملازمین سن انہاں دے ایک علیحدہ کیڈر منظور کیتا انہوں نے اچھا جیہدے وچ ہن ساڈی جڑی فیمیل سٹاف ہے وارڈرز وہ جلدی پروموٹ ہو جانی ہے ہیڈ وارڈرز جلدی پروموٹ ہونی ہے چیف وارڈرز جلدی پروموٹ ہونی ہے ایون ڈی اے جی تک بھی پوسٹ جڑی ہے پروموٹ ہو گئی ہے خاتون ڈی اے جی بن سکدی تھوڑی یس خواتین واسطے بڑی بیٹر اپرچونیٹیز ہو گئی ہے اچھا سر جیل ریفارم کمیٹی ایک بنائی ہے تسی بھی میں ہیڈ ہو وہ کی کیتا انہوں نے اج تک ہن تک جڑیاں تھوڑیاں میٹنگاں بھی کافی ہو چکیاں نے جیل ریفارم کمیٹیز بیسیکلی دو نے جی سی ایم صاحب نے بنائی نے ایک لیگل ریفارم نو دیکھ رہی ہے کہ وقت گزرن دے نال نال قانون دے وچ کی امپرومنٹ ریکوائرڈ ہے ٹھیک ہے اور دوسرے پاسے قیدیوں دے مسائل نو دیکھ رہی ہے بالکل صحیح کہ جیلاں دے وچ کیڑے کیڑے ایشوز نے اور سٹاف دے کیڑے کیڑے ایشوز نے جنہاں نوں حل کیتا جا سکے اور جڑیاں میں جڑے اقدامات میں تھوڑے دسے نے انہاں وچ بیشتر جڑے نے جیل ریفارم کمیٹی دی ہی ریکمنڈیشن سی اور پھر ਇਹਦਾ ਮਤਲਬ ਬੜੀ ਤੇਜ਼ੀ ਨਾਲ ਤੁਸੀਂ ਕੰਮ ਕੀਤਾ ਹੁੰਦਾ ਸੀ ਜਿਹੜੇ ਜੇਲਾਂ ਦੇ ਵਿੱਚ ਕੂੜਾ ਕਰਕਟ ਇਕੱਠਾ ਹੁੰਦਾ ਸੀ ਹੁਣ ਲਾਹੌਰ ਵੇਸਟ ਮੈਨੇਜਮੈਂਟ ਜਿਹੜੀ ਹੈ ਉਹ ਜਿਹੜਾ ਤੋਂ ਕਾਰ ਜਿਹੜੀ ਹੈ ਉਹ ਕੂੜਾ ਇਕੱਠਾ ਕਰ ਰਹੀ ਹੈ ਉਹ ਡੇਲੀ ਦੋ ਦਫ਼ਾ ਇਕੱਠਾ ਕਰ ਰਹੀ ਹੈ ਪੂਰੇ ਪੰਜਾਬ ਵਿੱਚ ਜਿਹੜੇ ਨੇ ਜੇਲਾਂ ਚੋਂ ਕਾਰਪੋਰੇਸ਼ਨ ਕੂੜਾ ਇਕੱਠਾ ਕਰ ਰਹੇ ਨੇ ਉਹ ਡੇਲੀ ਲੈ ਕੇ ਜਾ ਰਹੇ ਨੇ ਪੰਜਾਬ ਦੀ ਜਿਹੜੀ ਮਰਜ਼ੀ ਜੇਲ੍ਹ ਦੇ ਵਿੱਚ ਚਲੇ ਜਾਓ ਉਹਦੀ ਕਾਲੋਨੀ 'ਚ ਜਾਓ ਜਾਂ ਉਹਦੇ ਅੰਦਰ ਚਲੇ ਜਾਓ ਤੁਹਾਨੂੰ ਕਿਸੇ ਜਗ੍ਹਾ ਕੋਈ ਗੰਦ ਨਜ਼ਰ ਨਹੀਂ ਆਏਗਾ گدا گاڑی ہر جگہ تو گاڑی ختم ہو گئی لیکن جیل جو ختم نہیں ہوئی ہوں سی ایم صاحب نے جڑے باقاعدہ لوڈ رکشا کی منظوری دیتی ہے کہ جتنا قیدیوں کا سامان ہے وہ لوڈ رکشے دے وچ اندر جائے اور باہر آئے ایسے طریقے نال جتنا جیل دا سامان ہے وہ بھی لوڈر وچ چلے اندر جائے اور باہر آئے تے لہذا میں سمجھا کہ گورنمنٹ نے بڑے آسان اقدامات اٹھائے نے جڑے ایک وقت دی ضرورت صحیح اچھا سر مزید جیلاں دی ضرورت ہے پنجاب دے وچ ہاں جی ہے ایسے اضلاع وچ ضرورت ہے جڑے نئے اضلاع بنے نے اوتھے جیلاں موجود نہیں ہیں مثلا چکوال ہے اوتھے جیل موجود نہیں ہے خوشاب وچ موجود نہیں ہے چنیوڑ وچ موجود نہیں ہے تے ایسا چند ایک اضلاع رہ گئے نے جتھے علی ٹھیک ہے کہ جیلوں تو ضلع تو بعد
ਤਹਿਸੀਲ ਤੇ ਵੀ ਕੋਈ ਛੋਟੀ ਮੋਟੀ ਕੋਈ ਜੇਲ੍ਹ ਹੋਣੀ ਚਾਹੀਦੀ ਕਿਉਂਕਿ ਕੈਦੀਆਂ ਲਿਜਾਣਾ ਲਿਆਉਣਾ ਇਹ ਵੀ ਤੇ ਇੱਕ ਮਸਲਾ ਮਿਸਾਇਲ ਹੁੰਦਾ ਨਾ ਉਹਦੇ ਤਾਰੀਖਾਂ ਤੇ ਆਉਣਾ ਜਾਣਾ ਜੀ ਜੀ ਇਹਦੇ ਵਿੱਚ ਗੌਰਮੈਂਟ ਨੇ ਤਕਰੀਬਨ 45 ਜੁਡੀਸ਼ੀਅਲ ਇਲਾਕਾ ਮਨਜ਼ੂਰ ਕੀਤਾ ਨਾ ਠੀਕ ਹੈ ਤਾਂ ਕਿ ਉਹ ਤਹਿਸੀਲਾਂ ਜਿਹੜੀਆਂ ਵੱਡੀਆਂ ਨੇ ਔਰ ਉੱਥੋਂ ਡੇਲੀ ਲੈ ਕੇ ਆਉਣਾ ਔਰ ਜਾਣਾ ਪੈਂਦਾ ਹੈ ਹਵਾਲਾਤੀਆਂ ਔਰ ਕੈਦੀਆਂ ਠੀਕ ਹੈ ਉਹ ਸਿਲਸਿਲਾ ਬੰਦ ਕੀਤਾ ਜਾਏ ਜਿਹੜੇ ਪੈਟੀ ਫੈਂਸਿਸ ਵਾਲੇ ਨੇ ਉਹ ਉੱਥੇ ਰਹਿਣ ਔਰ ਉੱਥੋਂ ਹੀ ਕੋਰਟਾਂ ਵਿੱਚ ਪੇਸ਼ ਕੀਤਾ ਜਾਣ ਅਤੇ ਇਸ ਵਕਤ ਦੋ ਜਿਹੜੀਆਂ ਨੇ ਹਾਫਸਾਬਾਦ ਔਰ ਸਮੁੰਦਰੀ ਇਹ ਤਕਰੀਬਨ ਤਿਆਰ ਹੋਣ ਦੇ ਮਰਾਹਲ ਵਿੱਚ ਇਸ ਤਰ੍ਹਾਂ 45 ਜੁਡੀਸ਼ੀਅਲ ਇਲਾਕਾ ਬਣਨਗੇ ਜਿਹਦੇ ਵਿੱਚ ਕੈਦੀ ਰੱਖੇ ਜਾਣਗੇ ਔਰ ਫਿਰ ਡਿਪਾਰਟਮੈਂਟ ਐਕਸਪੈਂਡ ਹੋਏਗਾ ਔਰ ਕੈਦੀਆਂ ਨੂੰ ਔਰ ਲਵਾਇਤੀ ਨੂੰ ਵੀ ਸਹੂਲਤ ਹੋਵੇ ਅੱਛਾ ਸਰ ਤੁਸੀਂ ਬੜਾ ਲੰਬਾ ਅਰਸਾ ਜੇਲ੍ਹਾਂ ਦੇ ਵਿੱਚ ਗੁਜ਼ਾਰਿਆ ਕੈਸਾ ਰਿਹਾ ਐਕਸਪੀਰੀਅੰਸ ਜੇਲ੍ਹਾਂ ਦਾ ਅੱਛਾ ਐਕਸਪੀਰੀਅੰਸ ਰਿਹਾ ਅਫਸੋਸ ਰਿਹਾ ਹੈ ਕਿ ਲੋਕਾਂ ਦੀ ਤੰਜ਼ ਦਾ ਸਾਹਮਣਾ ਕਰਨਾ ਪੈਂਦਾ ਇਸ ਮਹਿਕਮੇ ਨੂੰ ਔਰ ਉਹ ਚੀਜ਼ਾਂ ਜਿਹੜੀਆਂ ਕੋਤਾਹੀਆਂ ਕਮੀਆਂ ਜਿਹੜੀਆਂ ਕਿ ਇਸ ਮਹਿਕਮੇ ਵਿੱਚ ਨਹੀਂ ਨੇ ਲੇਕਿਨ ਲੋਕ ਜਿਹੜੇ ਨੇ ਉਹ ਸਮਝਦੇ ਨੇ ਕਿ ਇਹਦੇ ਵਿੱਚ ਹੈ ਨੇ ਔਰ ਇਹਦੀ ਖੂਬੀਆਂ ਵੱਲ ਨਜ਼ਰ ਨਹੀਂ ਜਾਂਦੀ ਇਹਦੇ ਕੰਟਰੀਬਿਊਸ਼ਨ ਵੱਲ ਨਜ਼ਰ ਨਹੀਂ ਜਾਂਦੀ ਔਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਕਿ ਕਦੀ ਵੀ ਇਹ ਹੋ ਨਹੀਂ ਸਕਦਾ ਕਿ ਉਹ ਤਮਾਮ ਹਵਾਲਾਤੀ ਕੈਦੀ ਜਿਹੜੇ ਜੇਲ੍ਹਾਂ ਵਿੱਚ ਨੇ ਉਹ ਜੇਲ੍ਹ ਹੁਕਾਮ ਦੀ ਤਾਰੀਫ ਕਰਨ ਸਿਆਦ ਔਰ ਕੈਦੀ ਕਾ ਰਿਸ਼ਤਾ ਕਦੀ ਆਈਡੀਅਲ ਹੋ ਹੀ ਨਹੀਂ ਸਕਦਾ ਅਗਰ ਆਈਡੀਅਲ ਹੋ ਜਾਏ ਤਾਂ ਇਹ ਜੇਲ੍ਹਾਂ ਬਣਾਉਣ ਦੀ ਜ਼ਰੂਰਤ ਨਹੀਂ ਵਾਕਈ ਸਹੀ ਗੱਲ ਹੈ ਬੜੀ ਅੱਛੀ ਗੱਲ ਹੈ ਤੁਹਾਡੀ ਕਿ ਅਗਰ ਉਹ ਰਿਸ਼ਤਾ ਐਡਾ ਮਜ਼ਬੂਤ ਪਾਇਦਾਰ ਹੋ ਜਾਵੇ ਫਿਰ ਜੇਲ੍ਹਾਂ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਵੈਸੇ ਤੇ ਸਾਡਾ ਇਮਾਨ ਹੈ ਕਿ ਇੱਕ ਦਫ਼ਾ ਜੋ ਜ਼ਿੰਦਗੀ ਮੁੱਕ ਜਾਂਦੀ ਹੈ ਦੁਬਾਰਾ ਇਨਸਾਨ ਫਿਰ ਦੁਬਾਰਾ ਜ਼ਿੰਦਗੀ ਨਹੀਂ ਉਹਨੂੰ ਮਿਲਦੀ ਫਿਰ ਉਹ ਅਗਲੇ ਜਾਣ ਚਲਾ ਜਾਂਦਾ ਅਗਰ ਤੁਹਾਨੂੰ ਦੁਬਾਰਾ ਇਸ ਦੁਨੀਆਂ ਤੇ ਆਉਣ ਦਾ ਮੌਕਾ ਮਿਲੇ ਤੇ ਕਿਹੜਾ ਸ਼ੋਭਾ ਇਖਤਿਆਰ ਕਰੋਗੇ ਦਿਲ ਕਿਹੜਾ ਕਰਦਾ ਹੈ ਮੇਰਾ ਖਿਆਲ ਹੈ ਕਿ ਮੈਂ ਬਿਜ਼ਨਸ ਕਰਨਾ ਪਸੰਦ ਕਰਾਂਗਾ ਔਰ ਕੋਈ ਸਰਵਿਸ ਨਹੀਂ ਕਰਨਾ ਪਸੰਦ ਕਰਾਂਗਾ ਸਰਵਿਸ ਦਾ ਤਜਰਬਾ ਕੋਈ ਏਡਾ ਅੱਛਾ ਨਹੀਂ ਸਰਵਿਸ ਨੂੰ ਇੰਗਲਿਸ਼ ਵਿੱਚ ਪਾਬੰਦੀਆਂ ਨਹੀਂ ਲੋਣੋ ਇੰਗਲਿਸ਼ ਵਿੱਚ ਬਹੁਤ ਅੱਛਾ ਵਰਡ ਹੈ ਸਰਵਿਸ ਸਰਵਿਸ ਠੀਕ ਹੈ ਇਹਨੂੰ ਜ਼ਰਾ ਹੋਰ ਤਰੀਕੇ ਨਾਲ ਦੇਖ ਲਓ ਤੇ ਨੌਕਰੀ ਨੌਕਰੀ ਠੀਕ ਹੈ ਸਹੀ ਤੇ ਨੌਕਰੀ ਵਿੱਚ ਤੇ ਆਪਣੇ ਕੰਮ ਵਿੱਚ ਫਰਕ ਹੈ ਵਾਕਈ ਬੜਾ ਫਰਕ ਹੈ ਨੌਕਰ ਨੌਕਰ ਤੁਹਾਡੀ ਸਰ ਰਿਟਾਇਰਮੈਂਟ ਵੀ ਕਰੀਬ ਕਰੀਬ ਆ ਰਹੀ ਹੈ ਤੇ ਰਿਟਾਇਰਮੈਂਟ ਤੋਂ ਬਾਅਦ ਕੀ ਸੋਚਿਆ ਕੀ ਕਰਨਾ ਹੈ ਆਰਾਮ ਕਰਨਾ ਸਕੂਨ ਕਰਨਾ ਜ਼ਿੰਦਗੀ ਨੂੰ ਜਾਂ ਇੰਜੋਏ ਕਰਨਾ ਘੁੰਮ ਫਿਰ ਕੇ ਦੁਨੀਆ ਦੇਖਣੀ ਫਿਲਹਾਲ ਤੇ ਇੰਜੋਏ ਕਰਨ ਦਾ ਪ੍ਰੋਗਰਾਮ ਹੈ ਸੈਰ ਦਾ ਪ੍ਰੋਗਰਾਮ ਹੈ ਅੱਗੇ ਅੱਲਾ ਬਿਹਤਰ ਜਾਣਦੇ ਕਿਤਨਾ ਮੌਕਾ ਮਿਲੇਗਾ ਇੰਜੋਏ ਕਰਨ ਦਾ ਸੈਰ ਕਰਨ ਦਾ ਤੇ ਲੇਕਿਨ ਮੇਰਾ ਇਰਾਦਾ ਇਹੋ ਹੀ ਹੈ ਕਿ ਰਿਟਾਇਰਮੈਂਟ ਦੇ ਫੌਰਨ ਬਾਅਦ ਸ਼ਮਾਲੀ ਇਲਾਕਾ ਜਾਤ ਜਾਵਾਂ ਔਰ ਸੈਰ ਕਰਾਂ ਉਹ ਮੇਰੇ ਇੱਕ ਦੋਸਤ ਨੇ ਬਲਕਿ ਪਿਛਲੇ ਪ੍ਰੋਗਰਾਮ 'ਚ ਮੇਰੇ ਨਾਲ ਸੀ ਉਹ ਆਈ ਜੀ ਰਿਟਾਇਰ ਹੋਏ ਨੇ ਪੰਜਾਬ ਪੁਲਿਸ 'ਚੋਂ ਤਾਹਰ ਅਨਵਾਰ ਪਾਸ਼ਾ ਸਾਹਿਬ ਉਹ ਰਿਟਾਇਰਮੈਂਟ ਤੋਂ ਬਾਅਦ ਤੇ ਉਹਨਾਂ ਨੇ ਪਾਕਿਸਤਾਨ 'ਚ ਕਦਮ ਹੀ ਨਹੀਂ ਰੱਖਿਆ ਉਹਨਾਂ ਨੇ ਆਪਣੀ ਬੇਗਮ ਨੂੰ ਫੜਿਆ ਤੇ ਕਦੇ ਰੂਸ ਨਿਕਲ ਗਏ ਨੇ ਕਦੇ ਯੂਕਰੇਨ ਨਿਕਲ ਗਏ ਨੇ ਇਸ ਟਾਈਮ ਉਹਨਾਂ ਦਾ ਬੇਟਾ ਤੁਰਕੀ ਸਫੀਰ ਹੈ ਪਾਕਿਸਤਾਨ ਦਾ ਤੇ ਉਹ ਤੁਰਕੀ ਨਿਕਲ ਗਏ ਨੇ ਉੱਥੇ ਉਹ ਤੁਰਕੀ ਦੀ ਜਿਹੜੀ ਉਹ ਪਾਸ਼ਾ ਦੀ ਜਿਹੜੀ ਹੈ ਸੀ ਉਹਨਾਂ ਨੇ ਉਹ ਜ਼ਿਰਾ ਬਖਤਰ ਉਹ ਸਾਰੀ ਉਹਨਾਂ ਨੇ ਪਾ ਕੇ ਤਸਵੀਰਾਂ ਬਣਾਈਆਂ ਤੇ ਮੈਂ ਸਮਝਦਾ ਵਾਕਈ ਬੰਦੇ ਨੂੰ ਰਿਟਾਇਰਮੈਂਟ ਤੋਂ ਬਾਅਦ ਇੰਜੋਏ ਕਰਨਾ ਚਾਹੀਦਾ ਹੈ ਘੁੰਮਣਾ ਫਿਰਨਾ ਚਾਹੀਦਾ ਦੁਨੀਆਂ ਦੇਖਣੀ ਚਾਹੀਦੀ ਹੈ ਤੇ ਖਾਸ ਕਰ ਸਾਡਾ ਪਾਕਿਸਤਾਨ ਬੜਾ ਖੂਬਸੂਰਤ ਸ਼ਮਾਲੀ ਇਲਾਕਾ ਆ ਜਿਵੇਂ ਤੁਸੀਂ ਕਿਹਾ ਉਹ ਤੇ ਲਾਜ਼ਮੀ ਦੇਖਣਾ ਚਾਹੀਦਾ ਸਰ ਉੱਥੇ ਜਾ ਕੇ ਵਾਕਈ ਇੰਝ ਲੱਗਦਾ ਅਸੀਂ ਜੰਨਤ 'ਚ ਆ ਗਏ ਤੇ ਕੋਈ ਐਸੀ ਖਵਾਹਿਸ਼ ਤੁਹਾਡੀ ਰਹਿ ਗਈ ਹੋਵੇ ਕਿ ਜਿਹੜੀ ਤੁਸੀਂ ਚਾਹੁੰਦੇ ਹੋਵੋ ਉਹਦੇ ਬਾਵਜੂਦ ਪੂਰੀ ਨਾ ਹੋ ਸਕੀ ਹੋਵੇ ਅਲਹਮਦੁਲਿਲਾ ਤਮਾਮ ਖਵਾਹਿਸ਼ਾਂ ਪੂਰੀਆਂ ਹੋਈਆਂ ਅੱਲਾਹ ਤਾਲਾ ਨੇ ਬੜਾ ਕਰਮ ਕੀਤਾ ਮੇਰੀ ਮਾਂ ਔਰ ਬਾਪ ਦੀਆਂ ਦੁਆਵਾਂ ਸਨ ਉਹਨਾਂ ਦੀ ਕਾਫੀਆਂ ਸਨ ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇੱਥੇ ਪਹੁੰਚ ਸਕਿਆ ਤੇ ਦਿਲ ਵਿੱਚ ਕੋਈ ਐਸੀ ਖਵਾਹਿਸ਼ ਨਹੀਂ ਹੈ ਜਿਹੜੀ ਪੂਰੀ ਨਾ ਤੇ ਜ਼ਿਆਦਾ ਰਗਬਤ ਤੁਹਾਡੀ ਜ਼ਿਆਦਾ ਪਿਆਰ ਵਾਲਦਾ ਨਾਲ ਸੀ ਜਾਂ ਵਾਲਦ ਨਾਲ ਦੋਨੋਂ ਨੂੰ ਮੈਂ ਮਿਸ ਕਰਨਾ ਵਾਲਦਾ ਪਿਆਰ ਵੀ ਬੜੇ ਕਰਦੇ ਸੀ ਔਰ ਸਖ਼ਤ ਤਬੀਅਤ ਵੀ ਸਨ ਵਾਲਦ ਸਾਹਿਬ ਕੋਲ ਉਂਝ ਹੀ ਅਸੀਂ ਡਰਦੇ ਸਨ ਤੇ ਲੇਕਿਨ ਵਾਲਦ ਸਾਹਿਬ ਨੇ ਕਦੀ ਮਾਰਿਆ ਤੇ ਨਹੀਂ ਅੱਛਾ ਆਖਰੀ ਸਵਾਲ ਸਰ ਜਾਂਦੇ ਜਾਂਦੇ ਕਿ ਟਾਈਮ ਸਾਡਾ ਪੂਰਾ ਹੋ ਗਿਆ ਅਸੀਂ ਜਦੋਂ ਬੱਚੇ ਸੀ ਵਾਕਈ ਵਾਲਦਿਆਂ ਕੋਲ ਡਰਦੇ ਸੀ ਤੇ ਅੱਜ ਦੇ ਬੱਚੇ ਸਾਡੇ ਕੋਲ ਡਰਦੇ ਨੇ ਉਹ ਸਾਨੂੰ ਵਾਲਦਿਆਂ ਨੂੰ ਨਹੀਂ ਸਮਝਦੇ ਮੈਨੂੰ ਲੱਗਦਾ ਉਹ ਬੜਾ ਦੋਸਤਾਨਾ ਮਾਹੌਲ ਹੈਗਾ ਮੇਰਾ ਖਿਆਲ ਹੈ ਕਿ ਹੁਣ ਨੀਡ ਆਫ ਦਾ ਡੇ ਹੈ ਕਿ ਤੁਹਾਨੂੰ ਤੁਹਾਡੇ ਵਾਸਤੇ ਜ਼ਰੂਰੀ ਹੈ ਕਿ ਤੁਸੀਂ ਬੱਚਿਆਂ ਦੇ ਦੋਸਤ ਬਣੋ ਔਰ ਬੱਚਿਆਂ ਵਾਸਤੇ ਜ਼ਰੂਰੀ ਹੈ ਕਿ ਉਹ ਤੁਹਾਡੇ ਦੋਸਤ ਬਣੋ ਕਿਉਂਕਿ ਮਾਸ਼ਰੇ ਦੇ ਵਿੱਚ ਇਤਨੀਆਂ ਬੁਰਾਈਆਂ ਨੇ ਔਰ ਇਤਨੀ ਗਹਿਰਾਈ ਆ ਗਈ ਹੈ ਕਿ ਜਿੰਨੀ ਦੇਰ ਤੱਕ ਬੱਚੇ ਐਕਸਪ੍ਰੈਸਿਵ ਨਹੀਂ ਹੋਣਗੇ ਔਰ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਨਗੇ ਤੁਸੀਂ ਉਹਨਾਂ ਨੂੰ ਸਹੀ ਗਾਈਡ ਨਹੀਂ ਕਰ ਸਕੋਗੇ ਔਰ ਦੂਸਰੇ ਪਾਸੇ ਤੁਹਾਡਾ ਰਵੱਈਆ ਅਗਰ ਫਰੈਂਡਲੀ ਨਹੀਂ ਹੋਏਗਾ ਤਾਂ ਸਹੀ ਗਾਈਡ ਨਹੀਂ ਕਰ ਸਕੋਗੇ ਨਾ ਉਹ ਪੁੱਛ ਸਕਣਗੇ ਨਾ ਤੁਸੀਂ ਦੱਸ ਸਕੋਗੇ ਅਲਟੀਮੇਟਲੀ ਉਹ ਟ੍ਰੈਪ ਬਿਲਕੁਲ ਜੀ ਇਹ ਅੱਜ ਦੀ ਬੜੀ ਖੂਬਸੂਰਤ ਪਿਆਰੀ ਗੱਲ ਹੈ ਕਿ ਬੱਚਿਆਂ ਦੇ ਨਾਲ ਦੋਸਤਾਂ ਨਾਲ ਰਵੱਈਆ ਰੱਖੋ ਤਾਂ ਕਿ ਉਹ ਬਾਹਰ ਉਹ ਦੋਸਤੀਆਂ ਬਣਾਉਣ ਦਾ ਉਹਨਾਂ ਨੂੰ ਮੌਕਾ ਨਾ ਮਿਲੇ
ਕਿਉਂਕਿ ਜੋ ਦੋਸਤੀ ਦੇ ਵਿੱਚ ਵਾਲਦੈਨ ਉਹਨਾਂ ਦੀ ਮਦਦ ਕਰ ਸਕਦੇ ਨੇ, ਬਾਹਰ ਵਾਲੇ ਦੋਸਤ ਜਿਹੜੇ ਨੇ ਉਹ ਕਦੇ ਵੀ ਉਹਨਾਂ ਦੀ ਮਦਦ ਨਹੀਂ ਕਰਨਗੇ। ਤੇ ਇਹਦੇ ਨਾਲ ਹੀ ਸਾਡੇ ਅੱਜ ਦਾ ਪ੍ਰੋਗਰਾਮ ਦਾ ਵੇਲਾ ਗਿਆ ਜੇ ਮੁੱਕ, ਤੇ ਇਨਸ਼ਾਅੱਲਾ ਅਗਲੇ ਜਿਵੇਂ ਅਗਲੇ ਪ੍ਰੋਗਰਾਮ ਫਿਰ ਮੁਲਾਕਾਤ ਹੋਏਗੀ ਉਦੋਂ ਤੱਕ ਇਜਾਜ਼ਤ ਦਿਓ। ਅੱਲਾ ਸੋਹਣੇ ਦੇ ਹਵਾਲੇ, ਪਾਕਿਸਤਾਨ ਜ਼ਿੰਦਾਬਾਦ।